अप्रैल महीने पांच जी के इस वे समय 11:15 हो चुका है। टैंपरेचर इस वेले 6 डिग्री, कल 9 एतवार 11 डिग्री। तुम जानते हो कि 8 अप्रैल दिन सोमवार को स्कूल थोड़े अंटारियो सूबे में बंद रहेंगे, बिजनेस जोड़े ने ठप होकर जा रहे क्योंकि सूरज ग्रहण सोलर एक्लिप्स जोड़ा लगन जा रहा है। ये टाइम 2:00 तो लैके 4 बजे के आस पास है। साड़ी बेनती है कि तुसी किसी भी हालत में बच्चों को बाहर ना जान दो और घर दियाँ विंडोज कार्टून जोड़े ने बंद रखो। तेज करना अफेक्ट कर सकती ने थोड़िया अखां नूं, थोड़ी नज़र नूं। बी सेफ। बख तरह के बख बख कम्यूनिटी के लोगों में बख बख राय। कुछ समा होंदा सी जदों साइंस ने तरक्की इन्नी नहीं सी कीती जो कि साडे ते हावी सी। अजकल सोशल मीडिया होण करके बख तरह की राय अडवाइस तुहानूं गाइडलाइन दी जा रही ने, बट मेक श्योर के जो तुहानूं डॉक्टर गाइडलाइन दिंदा है उस नूं तुसीं फॉलो करो। हर व्यक्ति डॉक्टर बनिया फिरदा है और नुस्खे जड़ा है पा लेंदा है, सो इज नॉट एक्सेप्टेबल। थोड़ी सेफ्टी साड़ी सेफ्टी है, असं वैसे अपडेट करते जावे। कल शनिवार है और असी गर्मी की रुत शुरू हो रही है, टैंपरेचर बढ़ रहा डे बाय डे। कुछ इलाकों में स्टॉर्म भी अज क्यूबिक के एरिए आएंगे, ठंडिया हवावें भी चल रही, स्नो भी होगी डिगेगी। पर असी ये जानकारी देनी चाहेंगे कि रौली पॉली काओ ना की आइसक्रीम खाओ, कदे केक मंगाओ। असी मिस्टर काला जी ने विशेष गलबात करेंगे, साडा सैगमेंट जिहड़ा स्पॉन्स किया जाएगा। इस समय 11:17:49 हो चुका है। नवे बिजनेस असं इंट्रोड्यूस जाना कर रहे हैं, साढ़े पास 15 से 18 नवे बिजनेस आए हैं जेडे कि असी टर्न बाय टर्न जिहड़ा इंट्रोड्यूस करेंगे। अज असी 2 बिजनेस इंट्रोड्यूस कर जा रहे हैं। हरेक स्टेट के 2 ऐसे नवे नाम आए ने, एक दा नाम है संजय सचदेवा और दूजा 18 मैंबर ने बल्ला दसांझ। बल्ला दसांझ अते संजय सचदेवा रियल स्टेट दे विच अपना कल्ला ना ही नहीं प्रमोट करन आ रहे, सगों कि यह पहला मौका है लंबे समय तो बाद कि थानू कंडोस अपार्टमेंट जिहड़ी है 2,79,000 नूं बेचन जा रहे हैं। ये सिर्फ 5 अपार्टमेंटा ने एक फ्लोर से, बाकी के फ्लोर बैगिंग ने। तुसीं बड़े लकी हो, 2,79,000 दे विच कंडोमीनियम अपार्टमेंट बुक कराने चाहते हो। सर तुसीं $2,000 दे के ये अपार्टमेंट ब्रांड न्यू बुक कराओ। इनफॉर्मेशन वास्ते नंबर घुमाओ 416-219-3705। मैं स्क्रीन का नंबर दे रहा। हरी स्टेट के बल्ला दसांझ ते संजय सचदेवा जी आए ने जिन्होंने कोल एक फ्लोर के उपर 5 अपार्टमेंटा ने। सो ये अपार्टमेंट की कीमत जी है 2,79,000। 2,79,000 है, तुम $2,000 देना डिपॉजिट, सो तुम होल्ड कर सकते हो। सो तुम नंबर नोट कर लो 416-219-3705। 416-219-3705 ते कॉल कर लो। ये 5 मिनटां दे विच विच 5 अपार्टमेंटा बिक जाणियां, लोकां खरीद लैणियां। सो इन्हां दे साथी संजय सचदेवा दा नंबर है 647-308-4877 6473084877। तुसी कॉल कर सकते हो। मेरे लाइन ते इस वेले आ चुके ने फ्रीडम मोबाइल तो। फ्रीडम मोबाइल क्या करो कि प्लीज थोड़ा जा एडजस्ट कर अपने फ्रीडम मोबाइल। रबी जी गो अहेड प्लीज। जी थैंक यू जी, सत श्री अकाल जी सारिया नू। सो फ्रीडम मोबाइल ते स्पेशल ऑफर आई ने आज दे लई 15 प्रो ते प्रो मैक्स दे उपर। आज फिर प्राइस ड्रॉप होए ने, 15 प्रो मंथली $70 ते प्रो मैक्स $80। ये दोनों फोन जीरो डाउन ते 75 GB डेटा नाल मिल रहे ने। इस दे विच तुहानू कैनेडा ते US रोमिंग ते कॉलिंग भी प्रोवाइड की जा रही है, ते नाल दी नाल इंडिया कॉलिंग लई भी 1,000 मिनट हर महीने फ्री मिल रहे ने। जेकर तुसीं सैमसंग दा फोन लेना चाहुंदे हो तां सैमसंग S23 ते बेस्ट प्राइस आया, उस दे विच तुसीं सिर्फ मंथ दे $45 ही पे करने ने फोन ते प्लान दोनों दे मिला के। फोन जीरो डाउन ते ही होएगा ते इस दे विच भी तुहानू सेम डेटा प्लान मिलेगा। जेकर तुहाडे कोल फोन अपना कली सिम लेना चाहुंदे हो ਤਾਂ $34 ਦੇ ਵਿੱਚ 50 GB ਤੇ $40 ਦੇ ਵਿੱਚ 75 GB ਡੇਟਾ ਪਲਾਨਸ ਨੇ ਜੋ ਕਿ ਕੈਨੇਡਾ ਤੇ US ਲਈ ਨੇ, ਤੇ ਇਹਨਾਂ ਦੇ ਵਿੱਚ ਵੀ ਇੰਡੀਆ ਕਾਲਿੰਗ ਲਈ 1,000 ਮਿੰਟ ਹਰ ਮਹੀਨੇ ਫ੍ਰੀ ਮਿਲਣਗੇ। ਸਾਰੀਆਂ ਪ੍ਰਮੋਸ਼ਨਸ ਅੱਜ ਲਈ ਅਵੇਲੇਬਲ ਨੇ। ਲੋਕੇਸ਼ਨ ਹੈ ਜੀ 60 Cotterell Boulevard, ਮੇਨ ਇੰਟਰਸੈਕਸ਼ਨ ਏਅਰਪੋਰਟ ਐਂਡ ਕੋਟਰਲ, ਟਰਟਲ ਜੈਕਸ ਪਲਾਜ਼ਾ। ਸਟੋਰ ਦਾ ਫੋਨ ਨੰਬਰ 905
216-9464-905-216-9494 ਤੇ ਟਾਈਮਿੰਗ ਹੈ ਜੀ 10 ਤੋਂ 8 ਥੈਂਕ ਯੂ ਜੀ ਹੁਣ ਅਸੀਂ ਗੱਲਬਾਤ ਕਰਨਾ ਚਾਹਾਂਗੇ ਬ੍ਰੈਂਪਟਨ ਸ਼ਹਿਰ ਦੀ ਤੁਹਾਡੇ ਸ਼ਹਿਰ ਜਿਹੜੇ ਕਿ ਬੜਾ ਹੀ ਬਦਨਾਮ ਇਹ ਸ਼ਹਿਰ ਹੋ ਚੁੱਕਾ ਹੈ ਜਾਂ ਫਿਰ ਲੋਕਾਂ ਨੇ ਕਰਾ ਦਿੱਤਾ ਹੈ ਜਾਂ ਫਿਰ ਇਹ ਬ੍ਰੈਂਪਟਨ ਸ਼ਹਿਰ ਨੂੰ ਪਤਾ ਨਹੀਂ ਕਿਹੜੀ ਅਸੀਂ ਚੰਦਰੀ ਨਜ਼ਰ ਲੱਗੀ ਹੈ ਕਿ ਡੇ ਬਾਏ ਡੇ ਆਏ ਦਿਨ ਸਵੇਰੇ ਸ਼ਾਮ ਦਿਨੇ ਰਾਤੀ ਅਰਲੀ ਮਾਰਨਿੰਗ ਚੋਰੀਆਂ ਦਾ ਪਰਮਾਰ ਹੈ ਤੇ ਚੋਰ ਜਿਹੜੇ ਨੇ ਪਤਾ ਨਹੀਂ ਕਿੱਥੋਂ ਆ ਰਹੇ ਨੇ ਇਹ ਚੋਰ ਜਿਹੜੇ ਨੇ ਕਿ ਬਾਹਰਲੇ ਦੇਸ਼ਾਂ ਵਿੱਚੋਂ ਨਹੀਂ ਇਹ ਚੋਰ ਤੁਹਾਡੇ ਹੀ ਸ਼ਹਿਰ ਦੇ ਚੋਰ ਨੇ ਅਤੇ ਬਹੁਤ ਸਾਰੇ ਲੋਕ ਐਕਸਟੋਰਸ਼ਨ ਦੇ ਵਿੱਚ ਪਿਛਲੇ ਦਿਨੀਂ ਮੈਂ ਪੰਜਾਬ ਸੀ ਚਾਰਜ ਵੀ ਕੀਤੇ ਜਿਹਦੇ ਵਿੱਚ ਸਾਡੇ ਪੰਜਾਬੀ ਲੜਕੇ ਅਤੇ ਲੜਕੀਆਂ ਦੀ ਗਿਣਤੀ ਦੱਸੀ ਗਈ ਹੈ ਅੱਜ ਅਸੀਂ ਸਟੂਡੀਓ ਵਿੱਚ ਸਾਡੇ ਮਹਿਮਾਨ ਨੇ ਵਿਨੇ ਸੈਨੀ ਜੀ ਜਿਹੜੇ ਕਿ ਆਪਣਾ ਦੁੱਖ ਦੱਸਣਗੇ ਅਤੇ ਲੋਕਾਂ ਨੂੰ ਅਲਰਟ ਕਰਨਗੇ ਅਸੀਂ ਅਵੇਅਰਨੈਸ ਤੌਰ 'ਤੇ ਵੀ ਇਹ ਪ੍ਰੋਗਰਾਮ ਪੇਸ਼ ਕਰਨ ਜਾ ਰਹੇ ਹਾਂ ਤਾਂ ਕਿ ਤੁਸੀਂ ਆਪਣੇ ਆਪ ਨੂੰ ਬਚਾਓ ਵਾਲੀ ਨੀਤੀ ਨੂੰ ਅਪਣਾਓ ਸਵਾਰੀ ਸਵਾਨ ਦੀ ਜ਼ਿੰਮੇਵਾਰ ਜਿਹੜੀ ਹੈ ਉਹ ਜ਼ਰੂਰ ਬਣੇਗੀ ਅਤੇ ਬਣਨਾ ਪਵੇਗਾ ਕਿਉਂਕਿ ਇੱਥੇ ਸਰਕਾਰ ਜਿਹੜੀ ਹੈ ਉਹ ਇਹਦੇ ਵੱਲ ਧਿਆਨ ਨਹੀਂ ਦੇ ਰਹੀ ਕਿਉਂਕਿ ਇੰਨੇ ਸਾਲਾਂ ਤੋਂ ਹੋ ਰਹੀਆਂ ਚੋਰੀਆਂ ਕ੍ਰਾਈਮ ਦਿਨੇ ਡਾਕੇ ਜਿਹਨੂੰ ਛਾਪਣ ਚੋਰੀ ਕਰ ਲੈਣਾ ਮਰਡਰ ਕਿੰਨੇ ਹੋ ਰਹੇ ਨੇ ਗੋਲੀਆਂ ਦਿਨੇ ਚੱਲ ਰਹੀਆਂ ਨੇ ਸ਼ੀਸ਼ੇ ਇੱਕ ਦੂਜੇ ਦੇ ਭੰਨੇ ਜਾ ਰਹੇ ਨੇ ਦੁਕਾਨਾਂ ਭੰਨੀਆਂ ਜਾ ਰਹੀਆਂ ਨੇ ਰੌਲਾ ਕਿੰਨਾ ਪਿਆ ਜਾ ਰਿਹਾ ਹੈ ਦੁਕਾਨ ਤੋਂ ਸਮਾਨ ਚੋਰੀ ਕਰਕੇ ਭੱਜ ਰਹੇ ਨੇ ਕੋਈ ਡਿਸਿਪਲਿਨ ਵਿੱਚ ਨਹੀਂ ਹੈ ਟ੍ਰੈਫਿਕ ਦੇ ਨਿਯਮ ਜਿਹੜੇ ਨੇ ਉਹਨਾਂ ਧੱਜੀਆਂ ਉਡਾਈਆਂ ਜਾ ਰਹੀਆਂ ਕਿਸੇ ਨੇ ਰਾਈਟ ਲੈਫਟ ਟਰਨ ਕਰਨੀ ਹੈ ਕੋਈ ਸਿਗਨਲ ਨਹੀਂ ਦੇ ਰਿਹਾ ਜਿਵੇਂ ਕਿ ਸਿਗਨਲ ਸ਼ਾਇਦ ਕੰਪਨੀ ਨੇ ਡਿਸਕਨੈਕਟ ਕਰ ਦਿੱਤੇ ਹੋਣ ਕਿ ਲੋਕ ਸਿਗਨਲ ਦੀ ਵਰਤੋਂ ਨਹੀਂ ਕਰਦੇ ਕੀ ਲੋੜ ਹੈ ਸਿਗਨਲ ਜਿਹੜਾ ਹੈ ਉਹ ਇੰਸਟਾਲ ਕੀਤਾ ਜਾਵੇ ਸਿਸਟਮ ਇਹਨਾਂ ਵਹੀਕਲ ਦੇ ਵਿੱਚ ਖੈਰ ਹੁਣ ਅਸੀਂ ਗੱਲਬਾਤ ਕਰਦੇ ਹਾਂ ਤੁਹਾਨੂੰ ਯਾਦ ਹੋਵੇਗਾ ਮੈਂ ਕਿਹਾ ਸੀ ਕਿ ਬ੍ਰੈਂਪਟਨ ਸ਼ਹਿਰ ਇੱਕ ਐਸਾ ਸ਼ਹਿਰ ਬਣ ਜਾਵੇਗਾ ਜੇ ਤੁਸੀਂ ਆਉਣਾ ਹੋਵੇ ਸ਼ਹਿਰ ਵਿਜਿਟ ਕਰਨਾ ਹੋਵੇ ਤੁਹਾਨੂੰ ਹੈਲਮਟ ਅਤੇ ਤੁਹਾਨੂੰ ਬੁਲਟ ਪਰੂਫ ਜੈਕਟ ਰੈਡੀ ਪਹਿਨਣੀ ਪਵੇਗੀ ਇੱਕ ਸਾਬਤ ਹੋ ਚੁੱਕਾ ਹੈ ਅਤੇ ਅੱਜ ਦੇ ਪ੍ਰੋਗਰਾਮ ਵਿੱਚ ਇਹ ਸਾਡੀ ਇੰਟਰਵਿਊ ਸਾਬਤ ਕਰੇਗੀ ਇੱਕ ਸੱਚ ਹੈ ਵਿਨੇ ਸਤਪਾਲ ਵੈਲਕਮ ਟੂ ਸ਼ੋ ਥੈਂਕ ਯੂ ਸਰ ਅਪਰੀਸ਼ੀਏਟ ਯੂ ਟੇਕਿੰਗ ਮੀ ਤੁਸੀਂ ਕੋਸ਼ਿਸ਼ ਕਰੋਗੇ ਪੰਜਾਬੀ ਵਿੱਚ ਤਾਂ ਕਿ ਸਾਡੇ ਬਜ਼ੁਰਗ ਜਿਹੜੇ ਨੇ ਉਹਨੂੰ ਪਤਾ ਲੱਗ ਸਕੇ ਕਿ ਸਾਡੇ ਬ੍ਰੈਂਪਟਨ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਪੂਰੀ ਕੋਸ਼ਿਸ਼ ਕਰਾਂਗੇ ਸਰ ਤੁਸੀਂ ਬ੍ਰੌਟਅਪ ਜਾਣਕਾਰੀ ਦਿਓਗੇ ਕਿੱਥੋਂ ਦੇ ਹੋ ਮੈਂ ਤਨਜ਼ਾਨੀਆ ਈਸਟ ਅਫਰੀਕਾ ਤੋਂ ਹਾਂ ਮੈਂ 2009 ਪਹਿਲਾਂ ਮੈਂ 2001 ਵਿੱਚ ਯੂ ਐਸ ਗਿਆ ਸੀਗਾ ਪੜ੍ਹਨ 2009 ਵਿੱਚ ਮੈਂ ਕੈਨੇਡਾ ਮੂਵ ਹੋਇਆ ਤੇ ਉਦੋਂ ਦਾ ਮੈਂ ਇੱਥੇ ਕੈਨੇਡਾ ਵਿੱਚ ਹਾਂ ਮੇਰੀ ਫੈਮਿਲੀ ਹਜੇ ਵੀ ਪਿੱਛੇ ਤਨਜ਼ਾਨੀਆ ਵਿੱਚ ਹੈ ਓ ਆਈ ਸੀ ਸੋ ਤੁਸੀਂ ਕੰਪੈਰੀਜ਼ਨ ਕਰੋ ਆਪਣੀ ਬੋਰਨ ਕੰਟਰੀ ਨੂੰ ਤੇ ਕੈਨੇਡਾ ਕੰਟਰੀ ਨੂੰ ਖਾਸ ਕਰ ਬ੍ਰੈਂਪਟਨ ਨੂੰ ਹਾਂਜੀ ਕੀ ਡਿਫਰੈਂਸ ਲੱਗਦਾ ਤੁਹਾਨੂੰ ਦੇਖੋ ਪਹਿਲਾਂ ਤੇ ਅਸੀਂ ਆਪਣਾ ਮੁਲਕ ਅਫਰੀਕਾ ਛੱਡ ਕੇ ਆਏ ਕਿ ਸਾਨੂੰ ਉੱਥੇ ਡਰ ਸੀਗਾ ਆਪਣੀ ਸੇਫਟੀ ਦਾ ਉੱਥੇ ਚੋਰੀਆਂ ਬਹੁਤ ਹੁੰਦੀਆਂ ਸੀਗੀਆਂ ਪਰ ਹੁਣ ਜਿਹੜਾ ਕੰਮ ਇੱਥੇ ਹੋ ਰਿਹਾ ਜੀ ਲੱਗਦਾ ਕਿ ਸਾਰਾ ਕੁਝ ਵੇਚ ਬੂਚ ਕੇ ਵਾਪਸ ਪੈਕ ਕਰੋ ਆਪਣੇ ਦੇਸ਼ ਵਾਪਸ ਜਾਓ ਓ ਮਾਈ ਗੋਡ ਸੋ ਯੂ ਸਟਿਲ ਥਿੰਕਿੰਗ ਇਨ ਦ ਮਾਈਂਡ 100% ਆਈ ਐਮ ਸਿੰਸ ਵੈਨ ਸਿੰਸ ਦੈਨ ਹੈਪਨ 100% ਲਾਸਟ ਵੀਕ ਹਾਂਜੀ ਪਹਿਲਾਂ ਤੇ ਆਪਾਂ ਤੁਹਾਡੇ ਨਿਊਜ਼ ਤੇ ਡਿਫਰੈਂਟ ਚੈਨਲਸ ਤੇ ਟਿਕਟੌਕ ਤੇ ਆਪਾਂ ਸੁਣਦੇ ਸੀਗੇ ਕਿਹੜਾ ਚੋਰੀ ਹੁੰਦੀ ਆ ਜਿੱਦਾਂ ਤੁਸੀਂ ਕਿਹਾ ਹੈਲਮਟ ਤੁਹਾਡਾ ਤੇ ਮਜ਼ਾਕ ਵੀ ਅਸੀਂ ਕੀਤਾ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਵੈਸਟ ਪਾਓ ਹੈਲਮਟ ਪਾ ਕੇ ਬਟ ਇਟਸ ਟਰੂ ਦਿਸ ਇਜ਼ ਆ ਇਦਾਂ ਦਾ ਮੁਲਕ ਬਣ ਗਿਆ ਕਿ ਇੱਥੇ ਆਪਾਂ ਆਪਣੀ ਬਚਾਅ ਵਾਸਤੇ ਆ ਚੀਜ਼ਾਂ ਕਰਨੀਆਂ ਪੈਣੀਆਂ ਸਾਨੂੰ ਤੁਸੀਂ ਬਿਲਕੁਲ ਮਜ਼ਾਕ ਸਮਝਦੇ ਸੀ ਜਿਹੜੇ ਮੈਂ ਟਿਕਟੌਕ ਬਣਾਇਆ ਤੁਸੀਂ ਕਹਿੰਦੇ ਕਿ ਐਜ਼ ਅ ਜੋਕ ਲੋਕੀ ਲੈ ਰਹੇ ਬਿਲਕੁਲ ਬਿਲਕੁਲ ਜਿੰਨੀ ਦੇਰ ਤੱਕ ਤੁਹਾਡੇ ਤੇ ਬੀਤਦੀ ਨਹੀਂ ਆ ਉਨੀ ਦੇਰ ਤੱਕ ਤੁਹਾਨੂੰ ਸਮਝ ਨਹੀਂ ਆਉਂਦੀ ਹੈਗਾ ਪਰ ਜੋ ਤੁਸੀਂ ਕਿਹਾ ਤੇ ਤੁਸੀਂ ਹੁਣ ਨਹੀਂ ਕਿਹਾ ਤੁਸੀਂ ਸਾਲ ਪਹਿਲਾਂ ਕਿਹਾ ਸੀਗਾ 2 ਸਾਲ ਪਹਿਲਾਂ ਐਂਡ ਇਟ ਇਜ਼ ਅ ਵੈਰੀ ਟਰੂ ਸਟੇਟਮੈਂਟ ਵਾਟ ਯੂ ਗੇਵ ਆਈ ਸ਼ੁਡ ਪ੍ਰਾਊਡ ਮਾਈ ਸੈਲਫ ਕਿ ਮਾਈ ਸਟੇਟਮੈਂਟ ਇਟ ਵਾਸ ਰਾਈਟ ਅੱਛਾ ਬਨੇ ਜੀ ਕਿੰਨੀ ਉਮਰ ਦੇ ਹੋ ਗਏ ਆਪ ਜੀ 42 ਓਕੇ ਕਿੰਨੇ ਬੱਚਿਆਂ ਦੇ ਬਾਪ ਹੋ ਮੇਰੇ ਦੋ ਨਿਆਣੇ ਨੇ ਇੱਕ 5 ਸਾਲ ਦਾ ਆ ਮੁੰਡਾ ਤੇ 16 ਮਹੀਨਿਆਂ ਦੀ ਮੇਰੀ ਕੁੜੀ ਹੈ ਵੈਰੀ ਗੁੱਡ ਅੱਛਾ ਵਿਨੇ ਜੀ ਮੈਂ ਜਾਨਣਾ ਚਾਹੁੰਦਾ ਕਿ ਤੁਸੀਂ ਬ੍ਰੈਂਪਟਨ ਸ਼ਹਿਰ ਦੇ ਵਸਨੀਕ ਹੋ ਮੈਂ ਪੁੱਛਾਂਗਾ ਕਿਹੜੀ ਸਟਰੀਟ ਤੇ ਰਹਿੰਦੇ ਹੋ ਠੀਕ ਹੈ ਨਾ ਹਾਂਜੀ ਫਾਰ ਸੇਫਟੀ ਰੀਜ਼ਨ ਥੈਂਕ ਯੂ ਤੁਹਾਡੇ ਘਰ ਦੇ ਵਿੱਚ ਜਿਹੜੇ ਚੋਰ ਆਏ ਚੋਰ ਅੰਦਰ ਆ ਗਏ ਤੇ ਚੋਰ ਬਾਹਰ ਤੱਕ ਹੀ ਰਹੇ ਤੁਹਾਡੇ ਡਰਾਈਵੇ ਤੱਕ ਸੀਮਤ ਰਹੇ ਨਹੀਂ ਸਰ ਡਰਾਈਵੇ ਤੱਕ ਰਹਿੰਦੇ ਤੇ ਇੰਨੀ ਨੌਬਤ ਆਣੀ ਨਹੀਂ ਸੀਗੀ ਹਾਂ ਬੈਡਰੂਮ ਤੱਕ ਆ ਗਏ ਓ ਮਾਈ ਗੋਡ ਕਮ ਔਨ ਬੀਬੀ ਬੈਡਰੂਮ ਵਿੱਚ ਪ੍ਰਵੇਸ਼ ਕਰ ਗਏ ਬਿਲਕੁਲ ਸਰ ਵੈਰੀ ਸੈਡ ਪਾਰਟ ਹਾਂਜੀ ਕਿੰਨੇ ਵਜੇ ਇਹ ਚੋਰ ਬੈਡਰੂਮ ਵਿੱਚ ਵੜ ਗਿਆ ਦੇਖੋ ਅਸੀਂ ਸੁੱਤੇ ਪਏ ਸੀਗੇ ਐਸ ਪਰ ਦ ਕੈਮਰਾਜ਼ 3:26 ਸੀਗੇ ਆਈ ਕੈਨ ਰਾਈਟ ਡਾਊਨ ਰਾਈਟ ਪਲੀਜ਼ ਪਲੀਜ਼ ਓਕੇ 3:26 ਤੇ ਤੁਹਾਡੇ ਬੈਡਰੂਮ ਦੇ ਵਿੱਚ ਐਂਟਰ ਹੋ ਜਾਂਦੇ ਤੁਸੀਂ ਕਿਵੇਂ ਵੇਖਿਆ ਉਹਨਾਂ ਨੂੰ ਹਾਂਜੀ ਮੈਂ ਤੁਹਾਨੂੰ ਪੂਰੀ ਸਟੋਰੀ ਦੱਸਦਾ ਇੱਕ ਰੇਂਜਰ ਓਵਰ ਆਉਂਦੀ ਹੈ ਇੱਕ ਤਿੰਨ ਜਣੇ 1 ਡਰਾਈਵਰ 2 ਪੈਸੇਂਜਰ ਜਿਹੜਾ ਪਿਛਲਾ ਪੈਸੇਂਜਰ ਆ ਉਹ ਪਹਿਲਾਂ ਨਿਕਲਦਾ ਆਪਣੀ ਗੱਡੀ ਚੋਂ ਹੀ ਕਮਸ ਆਊਟ ਮੇਰੀ ਗੱਡੀ ਤੱਕ ਪਹੁੰਚਦਾ ਕੁਝ ਗੱਡੀ ਦੇ ਅੰਦਰ ਦੇਖਦਾ ਆਮ ਨੋਟ ਸ਼ੋਰ ਕੀ ਲੱਭ ਰਿਹਾ ਸੀਗਾ ਜੀ ਦੈਨ ਹੀ ਗੋਜ਼ ਬੈਕ ਐਂਡ ਗੱਡੀ 'ਚ ਵਾਪਸ ਜਾ ਕੇ ਬਹਿੰਦਾ ਆ 8 ਸੈਕਿੰਡ ਬਾਅਦ ਗੱਡੀ 'ਚੋਂ ਬਾਹਰ ਨਿਕਲਦਾ ਇੱਕ ਉਹਦੇ ਹੱਥ 'ਚ ਬ੍ਰੇਕ ਆ
ਸੋ ਬੇਸਿਕਲੀ ਬ੍ਰੇਕ ਨਾਲ ਲੈ ਕੇ ਆਏ ਆ ਤੇ ਅਗਲਾ ਪੈਸੇਂਜਰ ਵੀ ਉਤਰਦਾ ਡਰਾਈਵਰ ਸਟੇਜ ਇਨ ਦ ਕਾਰ ਮੇਰੇ ਅਗਲੇ ਦਰਵਾਜ਼ੇ ਤੱਕ ਆਉਂਦੇ ਆ ਸੋ ਮਾਈ ਪਹਿਲਾ ਮੇਰਾ ਦਰਵਾਜ਼ਾ ਵਾਜ਼ ਅ ਬਿਊਟੀਫੁਲ ਡੋਰ ਗਲਾਸ ਇਨਸਰਟਸ ਆਈ ਲਾਈਕ ਲਾਇਨਸ ਸੋ ਸ਼ੇਰ ਦਾ ਫੇਸ ਬਣਿਆ ਜਿਹੜੇ ਸ਼ੇਰ ਦੇ ਬਾਲ ਆ ਇਟ ਵਾਜ਼ ਲਾਈਕ ਮੋਰ ਲਾਈਕ ਐਨ ਐਕਸਟਰਾ ਸਿਕਿਉਰਿਟੀ ਪਰ ਉਹਨਾਂ ਨੇ ਬ੍ਰਿਕ ਦੇ ਨਾਲ ਕੱਚ ਪੰਨਿਆ ਤੇ ਉਹਦੇ ਬਾਅਦ ਲੱਤ ਮਾਰ ਕੇ ਮੇਰਾ ਸ਼ੇਰ ਦਾ ਇਨਸਰਟ ਸਾਰਾ ਅੰਦਰ ਸਿੱਟਤਾ ਅਸੀਂ ਸੁੱਤੇ ਪਏ ਸੀਗੇ ਐਂਡ ਖੜਾਕਾ ਵਗੈਰਾ ਜਦੋਂ ਆਹ ਖੜਾਕਾ ਜਦੋਂ ਸਾਡਾ ਇਨਸਰਟ ਗਿਰਿਆ ਉਹਦਾ ਖੜਾਕਾ ਹੋਇਆ ਤੇ ਅਸੀਂ ਉੱਠੇ ਤੇ ਜਦੋਂ ਬੰਦਾ ਸੁੱਤਾ ਹੁੰਦਾ ਅੱਧਾ ਤੇ ਯੂ ਨੋ ਯੂ ਕੀਪ ਥਿੰਕਿੰਗ ਤੁਸੀਂ ਡ੍ਰੀਮ ਕਰ ਰਹੇ ਹੋ ਵਾਟਸ ਹੈਪਨਿੰਗ ਐਂਡ ਇੱਕਦਮ ਉੱਠੇ ਤੇ ਮਾਈ ਮੇਰਾ 5 ਸਾਲ ਦਾ ਮੁੰਡਾ ਮੇਰੀ 16 ਮਹੀਨਿਆਂ ਦੀ ਕੁੜੀ ਐਂਡ ਮਾਈ ਵਾਈਫ ਵੀ ਵਰ ਇਨ ਦਾ ਸੇਮ ਰੂਮ ਤੇ ਜਦੋਂ ਉੱਠੇ ਤੇ ਇੱਕਦਮ ਉੱਠ ਗਏ ਅਸੀਂ ਖੜਾਕੇ ਦੇ ਨਾਲ ਤੇ ਬਾਅਦ ਚ ਜਿਹੜੀ ਆ ਵੀਡੀਓਜ਼ ਦੇਖ ਰਹੇ ਹਾਂ ਤੁਹਾਡੀ ਵੀਡੀਓਜ਼ ਟਿਕਟੋਕ ਵੀਡੀਓਜ਼ ਆਹ ਸਾਰੀਆਂ ਸਾਡੇ ਸਾਹਮਣੇ ਆ ਗਈਆਂ ਤੇ ਇੱਕਦਮ ਆਇਆ ਜੋ ਅਸੀਂ ਦੇਖਦੇ ਹਾਂ ਨਿਊਜ਼ ਵਿੱਚ ਜਾਂ ਟਿਕਟੋਕ ਉਹ ਸਾਡੇ ਨਾਲ ਹੋ ਰਿਹਾ ਇਸ ਟਾਈਮ ਪ੍ਰੈਕਟੀਕਲੀ ਹੋਇਆ ਪ੍ਰੈਕਟੀਕਲੀ ਹੋਇਆ ਤੇ ਮੈਂ ਬੈੱਡਰੂਮ ਤੋਂ ਜਿੱਦਾਂ ਸਾਡੀ ਰੇਲਿੰਗ ਹੈ ਉੱਥੇ ਪਹੁੰਚਿਆ ਤੇ ਮੈਂ ਕਿਹਾ ਜੋ ਤੀ ਨਾ ਜਿੰਨੀ ਵੀ ਹਿੰਮਤ ਸੀਗੀ ਕੀਤੀ ਮੈਂ ਕਿਹਾ ਗੈਟ ਦਾ ਐਫ ਆਊਟ ਆਫ ਮਾਈ ਹਾਊਸ ਸੌਰੀ ਮੈਂ ਕਹਿ ਨਹੀਂ ਸਕਦਾ ਬਟ ਸਰ ਯੂ ਕੈਨ ਗੋ ਹੈਡ ਇਹ ਅਰਲੀ ਮਾਰਨਿੰਗ 3:26 ਮਿੰਟ ਦੀ ਗੱਲ ਹੈ ਬਿਲਕੁਲ ਪਿਛਲੇ ਟਿਊਜ਼ਡੇ ਹਾਂਜੀ 26 ਮਾਰਚ ਹਾਂਜੀ 26 ਮਾਰਚ 26 ਮਾਰਚ ਅਰਲੀ ਮਾਰਨਿੰਗ ਤਕਰੀਬਨ 3:26 ਦੇ ਆਸ ਪਾਸ ਕੈਮਰੇ ਦੇ ਉੱਪਰ ਜਿਹੜਾ ਆ ਉਹ ਕਲੋਕ ਦਾ ਇਹ ਟਾਈਮ ਜਿਹੜਾ ਆ ਸ਼ੋ ਕਰ ਰਿਹਾ ਤਾਂ ਉਸ ਵੇਲੇ ਇਹ ਅੱਧ ਸੁੱਤੇ ਸੀਗੇ ਤੇ ਇਹਨਾਂ ਨੇ ਸੋਚਿਆ ਕਿ ਕੀ ਹੋਇਆ ਸਡਨ ਸੁੱਤੇ ਪਏ ਬੰਦੇ ਨੂੰ ਕਿਸੇ ਖੜਾਕ ਹੋਇਆ ਤੇ ਜਗਾ ਦੇਣਾ ਤੇ ਬੰਦਾ ਹੋਸ਼ ਵਿੱਚ ਮੈਨੂੰ ਹੁੰਦਾ ਨਾ ਜੋਸ਼ ਵਿੱਚ ਹੁੰਦਾ ਹਾਂਜੀ ਤੇ ਮੈਂ ਉਹਨਾਂ ਨੂੰ ਕਿਹਾ ਗੈਟ ਦ ਐਫ ਆਊਟ ਆਫ ਮਾਈ ਹਾਊਸ ਤੇ ਡਿਮਾਂਡ ਕਰ ਰਹੇ ਸੀ ਮੈਂ ਬੇਸਿਕਲੀ 3 ਹਫ਼ਤੇ ਪਹਿਲਾਂ ਆਪਣੀ ਵਾਈਫ ਵਾਸਤੇ ਨਵੀਂ ਗੱਡੀ ਕਢਾਈ ਸੀਗੀ ਕਿਹੜੀ ਗੱਡੀ ਲਈ ਸੀ ਇਟ ਵਾਜ਼ BMW X7 ਤੇ ਚਲੋ ਗਲਤੀ ਕਰ ਲਈ ਲੈ ਕੇ ਆਈ ਥਿੰਕ ਬਟ ਐਨੀਵੇਜ਼ ਦੇ ਸੈਡ ਗਿਵ ਅਸ ਅ ਕੀਸ ਦੇ ਵਰ ਡਿਮਾਂਡਿੰਗ ਗੱਡੀ ਦੀ ਚਾਬੀਆਂ ਮੰਗ ਰਹੇ ਸੀਗੇ ਉਹ ਜਦ ਚਾਬੀ ਮੰਗ ਰਹੇ ਸੀਗੇ ਉਹਨਾਂ ਦੀ ਪੋਜੀਸ਼ਨ ਇਸ ਵੇਲੇ ਕੀ ਸੀਗੀ ਇਨਸਾਈਡ ਦੀ ਰੂਮ ਔਰ ਆਊਟਸਾਈਡ ਦੀ ਰੂਮ ਦੋ ਜਣੇ ਸੀਗੇ ਇੱਕ ਜਣਾ ਸਾਡੇ ਸਾਰਾ ਸਮਾਨ ਵਿਖੇਰ ਰਿਹਾ ਸੀਗਾ ਸੋ ਆਈ ਥਿੰਕ ਗੱਡੀ ਚਾਬੀ ਲੱਭ ਰਿਹਾ ਸੀਗਾ ਤੇ ਦੂਜਾ ਬੰਦਾ ਉਹ ਮੇਰੇ ਵੱਲ ਥੱਲੇ ਦੇਖ ਕੇ ਕਹਿੰਦਾ ਵੀ ਹੈਵ ਗਨਸ ਤੇ ਕਹਿੰਦਾ ਆਈ ਵਿਲ ਸ਼ੋ ਯੂ ਸੋ ਸਿੱਧਾ ਉੱਪਰ ਤੱਕ ਆ ਗਿਆ ਬੈੱਡਰੂਮ ਦੀ ਬੈੱਡਰੂਮ ਤੱਕ ਬੇਸਿਕਲੀ ਮੇਰੀ ਲਾਸਟ ਪੌੜੀ ਹੈ ਤੇ ਬੈੱਡਰੂਮ ਦਾ ਡਿਸਟੈਂਸ ਇਜ਼ ਬੇਸਿਕਲੀ ਜਿੱਥੇ ਤੁਸੀਂ ਬੈਠੇ ਖੜੇ ਹੋ ਤੇ ਮੈਂ ਆ ਇੰਨਾ ਡਿਸਟੈਂਸ ਆ ਤੋ ਹੀ ਸਟੈਂਡਿੰਗ ਰਾਈਟ ਇਨ ਫਰੰਟ ਆਫ ਮੀ ਓਕੇ ਐਂਡ ਬੇਸਿਕਲੀ ਉਹਨੇ ਕਾਲੀ ਸ਼ਰਟ ਪਾਈ ਸੀਗੀ ਹੁੱਡੀ ਉਹਦੀ ਉੱਪਰ ਸੀਗੀ ਤੇ ਮਾਸਕ ਵੀ ਪਾਇਆ ਹੋਇਆ ਸੀਗਾ ਸੋ ਸਾਡੀ ਡੋਰ ਦੀ ਜਿਹੜੀ ਤੁਹਾਡਾ ਆਪਣਾ ਮਾਸਟਰ ਬੈੱਡਰੂਮ ਦੀ ਡੋਰ ਓਪਨ ਸੀ ਬਿਲਕੁਲ ਓਕੇ ਹਾਂਜੀ ਤੇ ਬਸ ਤੁਹਾਡਾ ਡਿਸਟੈਂਸ ਤੇ ਮੇਰਾ ਡਿਸਟੈਂਸ ਇੰਨੇ ਡਿਸਟੈਂਸ ਸੀਗਾ 16-17 ਸਾਲ ਦਾ ਨਿਆਣਾ ਹੋਣਾ ਐਂਡ ਦੋ ਜਣੇ ਸੀਗੇ ਇੱਕ ਉੱਤੇ ਨਹੀਂ ਆਇਆ ਕੱਲਾ ਇੱਕ ਜਣਾ ਉੱਤੇ ਆਇਆ ਸੀਗਾ ਬਾਕੀ ਥੱਲੇ ਸੀਗੇ ਬਾਕੀ ਇੱਕ ਥੱਲੇ ਸੀਗਾ ਹਾਂਜੀ ਇਨਸਾਈਡ ਦੀ ਹਾਊਸ ਔਰ ਆਊਟਸਾਈਡ ਦੀ ਹਾਊਸ ਇਨਸਾਈਡ ਸਰ ਬੈੱਡਰੂਮ ਔਰ ਸਾਰੇ ਇਨਸਾਈਡ ਦੀ ਹਾਊਸ ਸਾਰੇ ਦੋਨੋਂ ਜਣੇ ਇਨਸਾਈਡ ਦਾ ਹਾਊਸ ਸੀਗੇ ਇੱਕ ਡਰਾਈਵਰ ਸੀਗਾ ਜਿਹੜਾ ਬਾਹਰ ਰੇਂਜ ਰੋਵਰ ਚ ਬਾਹਰ ਹੀ ਸੀਗਾ ਓ ਆਈ ਸੀ ਹੀ ਰੈਡੀ ਟੂ ਆਈ ਥਿੰਕ ਸੋ ਲਾਈਕ ਆਲਰੇਡੀ ਪੋਜੀਸ਼ਨ ਜਿਹੜੀ ਗੱਡੀ ਦੀ ਜਿਹੜੀ ਸੀਗੀ ਉਹ ਮਤਲਬ ਡਾਇਰੈਕਸ਼ਨ ਜਿਹੜੀ ਸੀ ਉਹਨਾਂ ਨੇ ਫੋਲੋ ਕੀਤੀ ਸੀ ਕਿ ਨੱਠਣ ਵਾਸਤੇ ਬਿਲਕੁਲ ਹਾਂਜੀ ਬੈਕਅਪ ਕੀਤੀ ਉਸ ਗੱਡੀ ਨਹੀਂ ਇਟ ਵਾਸ ਸਟ੍ਰੇਟ ਔਨ ਦ ਰੋਡ ਓਕੇ ਇਟ ਵਾਸ ਸਟ੍ਰੇਟ ਔਨ ਇਟ ਵਾਸ ਔਨ ਦ ਰੋਡ ਹਾਂਜੀ ਡਰਾਈਵ ਵਿੱਚ ਨਹੀਂ ਸੀਗੀ ਡਰਾਈਵ ਵਿੱਚ ਨਹੀਂ ਸੀਗੀ ਇਹ ਜਿਹੜਾ ਰੇਂਜ ਰੋਵਰ ਸੀ ਉਹਨਾਂ ਦੇ ਕੋਲ ਇਹ ਕਿਹੜੇ ਰੰਗ ਦਾ ਸੀ ਚਿੱਟੇ ਰੰਗ ਦਾ ਸੀਗਾ ਐਸ ਪਰ ਪੁਲਿਸ ਸਨ ਨੰਬਰ ਲਾਇਸੈਂਸ ਪਲੇਟ ਨਹੀਂ ਲੱਭਿਆ ਬਟ ਜਿੱਦਾਂ ਪੁਲਿਸ ਕਹਿੰਦੀ ਆ ਕਿ ਚੋਰੀ ਦਾ ਹੀ ਸ਼ਾਇਦ ਹੋਵੇ ਬਟ ਤੁਸੀਂ ਪੁਲਿਸ ਨੂੰ ਫੇਰ ਜਦੋਂ ਤੁਹਾਡੇ ਕੋਲ ਮੰਗ ਰਹੇ ਸੀ ਕੀ ਹਾਂਜੀ ਸੋ ਉਸ ਵੇਲੇ ਤੁਹਾਡਾ 5 ਸਾਲ ਦਾ ਨੰਨਾ ਮੰਨਾ ਬੱਚਾ ਹਾਂਜੀ ਉਹ ਜਾਗ ਵਿੱਚ ਸੀ ਦੇਖੋ ਜਦੋਂ ਇਦਾਂ ਹੋਇਆ ਜਿੱਦਾਂ ਸ਼ੋਰ ਸ਼ੁਰੂ ਹੋਇਆ ਮੁੰਡਾ ਮੇਰਾ ਵੀ ਉੱਠ ਗਿਆ ਪਹਿਲਾਂ ਤੇ ਥੋੜਾ ਜਿਹਾ ਰੋਇਆ ਬਟ ਉਸ ਖੜ ਕੇ ਮੇਰੇ ਨਾਲ ਖੜ ਗਿਆ ਸਰ ਲਾਈਕ ਬੰਦਾ ਬੰਦੂਕ ਲੈ ਕੇ ਖੜਾ ਮੇਰੇ ਸਾਹਮਣੇ ਮੈਂ ਖੜਾ ਤੇ ਮੇਰੇ 5 ਸਾਲ ਦਾ ਮੁੰਡਾ ਮੇਰੇ ਨਾਲ ਖੜਾ ਹੋਇਆ ਬੰਦੂਕ ਪੂਰੀ ਨਹੀਂ ਦੇਖੀ ਉਹਨੇ ਨਾ ਫੈਨੀ ਪੈਕ ਪਾਇਆ ਸੀਗਾ ਤੇ ਫੈਨੀ ਪੈਕ ਦੇ ਅੰਦਰ ਇਹਦਾ ਹੱਥ ਸੀਗਾ ਤੇ ਆਈ ਥਿੰਕ ਆਈ ਸੋ ਅ ਲਿਟਲ ਬਿਟ ਆਫ ਇਟ ਓਕੇ ਦੇ ਸ਼ੋ ਯੂ ਲਾਈਕ ਦਿਸ ਓਕੇ ਹਾਂਜੀ ਅੱਛਾ ਉਸ ਵੇਲੇ ਫਿਰ ਉਹਨਾਂ ਨੇ ਡਿਮਾਂਡ ਸੀਗੀ ਕਿ ਤੁਸੀਂ ਉਹ ਮਤਲਬ ਭਾਸ਼ਾ ਪੰਜਾਬੀ ਬੋਲੀ ਸੀ ਜਾਂ ਫਿਰ ਦੂਜੀ ਭਾਸ਼ਾ ਬੋਲੀ ਨਹੀਂ ਇਟ ਵਾਸ ਇੰਗਲਿਸ਼ ਇੰਗਲਿਸ਼ ਬੋਲੀ ਸੀਗੀ ਹਾਂਜੀ ਓਕੇ ਫਾਈਨ ਉਹਨਾਂ ਦੀ ਹਾਈਟ ਕਿੰਨੀ ਸੀ ਆਈ ਥਿੰਕ ਆਲਮੋਸਟ 6 ਫੁੱਟ ਨਾਰਮਲ ਓਕੇ ਹਾਂਜੀ ਫੈਟੀ ਸੀ ਨੋ ਪ੍ਰੋਪਰ ਬਿਲਟ ਓਕੇ ਯਾ ਆਈ ਥਿੰਕ ਜਿਮ ਜਾਣ ਵਾਲਾ ਮੁੰਡਾ ਹੋਣਾ ਤੁਹਾਡੇ ਕੋਲ ਚਾਬੀ ਜਿਹੜੀ ਆ ਤੁਹਾਡੇ ਕੋਲ ਇੱਕ ਗੱਡੀ BMW ਤੇ ਇੱਕ ਹੋਰ ਗੱਡੀ ਕਿਹੜੀ ਤੁਹਾਡੀ ਆਈ ਵੁੱਡ ਲਾਈਕ ਨਾਟ ਟੂ ਸੇ ਜਿੰਨੀਆਂ ਗੱਡੀ ਹਾਂਜੀ ਹਾਂਜੀ ਓਕੇ ਨੋ ਯੂ ਕੈਨ ਸੇ ਨੋ ਕਮੈਂਟ ਨੋ ਕਮੈਂਟ ਸਰ ਬਿਕੋਜ਼ ਆਈ ਹੈਵ ਟੂ ਬੀ ਆਸਕ ਆਫ ਕੋਰਸ ਹਾਂਜੀ
ਸੋ ਤੁਹਾਡੇ ਕੋਲ ਜਦੋਂ ਡਿਮਾਂਡ ਕੀਤੀ ਗੱਡੀ ਦੀ ਚਾਬੀ ਦੀ ਫਿਰ ਤੁਸੀਂ ਕੀ ਐਕਸ਼ਨ ਲਿਆ ਕੁਛ ਨਹੀਂ ਥੋੜੀ ਮੇਰੀ ਵਾਈਫ ਰਾਈਟ ਅਵੇ ਜਦੋਂ ਪਹਿਲਾਂ ਖੜਕਾ ਹੋਇਆ ਮੇਰੀ ਵਾਈਫ 911 ਮੇਰੀ ਵਾਈਫ ਨੇ ਨਾਲ ਹੀ ਫੋਨ ਕਰ ਲਿਆ ਸੀਗਾ ਸੈਡ ਥਿੰਗ ਇਜ਼ 911 ਨੇ ਮੇਰੀ ਵਾਈਫ ਨੂੰ ਹੋਲਡ ਤੇ ਰੱਖਤਾ ਦੇਰ ਵਾਸ ਨਾਟ ਇਵਨ ਐਨੀ ਕਿਸੇ ਨੇ ਪਿੱਕ ਵੀ ਨਹੀਂ ਕੀਤਾ ਫੋਨ ਇਟ ਵਾਸ ਬੇਸਿਕਲੀ ਅੱਗੇ ਸਾਨੂੰ ਆ ਰਹੀ ਹੈ ਮੈਸੇਜ ਆ ਰਿਹਾ ਯੂ ਕਾਲਿੰਗ ਐਮਰਜੈਂਸੀ ਲਾਈਨ ਪਲੀਜ਼ ਹੋਲਡ ਯੂ ਕਾਲਿੰਗ ਐਮਰਜੈਂਸੀ ਲਾਈਨ ਰਿਕਾਰਡਡ ਮੈਸੇਜ ਆ ਰਿਹਾ ਸੀ ਬਿਲਕੁਲ 3 ਤੋਂ 4 ਮਿੰਟ ਉਹਨਾਂ ਨੇ ਸਾਨੂੰ ਉੱਥੇ ਪੌਜ਼ ਰੱਖਿਆ ਵਾਈਲ ਮੀ ਐਂਡ ਮਾਈ ਸਨ ਆਪਾਂ ਇੰਟਰੂਡਰ ਦੇ ਨਾਲ ਅਸੀਂ ਬੇਸਿਕਲੀ ਚਿੱਲਾ ਰਹੇ ਹਾਂ ਮੈਂ ਸਮਝ ਗਿਆ ਹਾਂਜੀ ਓਕੇ ਫਿਰ 3-4 ਮਿੰਟ ਦੇ ਵਿੱਚ ਵਿੱਚ ਉਹ ਬੈਕ ਐਂਡ ਫੋਰਥ ਤੁਹਾਡੇ ਨਾਲ ਮਤਲਬ ਮਸ਼ੀਨ ਜਿਹੜੀ ਹੈ ਉਹ ਤੁਹਾਡਾ ਸਾਥ ਦੇ ਰਹੀ ਹੈ ਹਾਂਜੀ ਪਲੀਜ਼ ਡੋਨਟ ਹੈਗ ਆਨ ਦੀ ਫੋਨ ਪਲੀਜ਼ ਸਟੇ ਆਨ ਦੀ ਫੋਨ ਹਾਂਜੀ ਬਲਾ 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 ਹਾਂਜੀ ਓਕੇ ਕਿੰਨੇ ਮਿੰਟਾਂ ਵਿੱਚ ਪਲੀਜ਼ ਪਹੁੰਚੀ ਜਿਹੜੇ ਇੰਟਰੂਡਰ ਸੀਗੇ ਉਹ ਤੇ ਮੇਰੇ ਘਰ ਦੇ ਅੰਦਰ ਮਿੰਟ 40 ਸੈਕਿੰਡਸ ਵਾਸਤੇ ਸੀਗੇ ਪੁਲਿਸ ਨੇ 3-4 ਮਿੰਟ ਬਾਅਦ ਫੋਨ ਚੱਕਿਆ ਐਂਡ ਜਿਹੜੀ ਪੁਲਿਸ ਆਈ ਉਹ ਆਈ ਆਈ ਥਿੰਕ 15-16 ਮਿੰਟਾਂ 'ਚ ਪਰ ਜਿੱਦਾਂ 16 ਮਿੰਟ ਬਾਅਦ ਪੁਲਿਸ ਆਈ ਹਾਂਜੀ ਤੇ ਜਿੱਦਾਂ ਲਾਈਕ ਹਾਂਜੀ ਦੈਟਸ ਟੂ ਲੇਟ ਐਂਡ ਜਿੱਦਾਂ ਪੁਲਿਸ ਆਈ ਵੀ ਉਹ ਤੇ ਮੇਰਾ ਊਬਰ ਡਰਾਈਵਰ ਜਿੱਦਾਂ ਨਹੀਂ ਆਉਂਦਾ ਨੋ ਸਾਇਰਨਸ ਨੋ ਫਲੈਸ਼ਿੰਗ ਲਾਈਟਸ ਬੇਸਿਕਲੀ ਜਿੱਦਾਂ ਕੁਝ ਨਹੀਂ ਹੋਇਆ ਹੁੰਦਾ ਸੋ ਯਾ ਬਟ ਦੇ ਹੈਵ ਟੂ ਟੇਕ ਪ੍ਰੀਕਾਸ਼ਨ ਕਿ ਅਸੀਂ ਕਿਵੇਂ ਕਿਸ ਤਰ੍ਹਾਂ ਨੂੰ ਫੜ ਸਕੀਏ ਜੇ ਸੈਰ ਰਾਉਂਡ ਕਰਾਂਗੇ ਲੇਟ ਆਉਂ ਕਰਾਂਗੇ ਸ਼ਾਇਦ ਭੱਜ ਜਾਣਗੇ ਚਲੋ ਉਹ ਉਹਨਾਂ ਦੀ ਸਾਈਡ ਉਹਨਾਂ ਦੀ ਡਿਬੇਟ ਤੇ ਆਈ ਹੋਣੀ ਆ ਬਟ ਜੇ ਬੰਦਾ ਫਲੈਸ਼ਿੰਗ ਲਾਈਟ ਨਾਲ ਕੁਝ ਆਉਂਦਾ ਤੇ ਐਟਲੀਸਟ ਬੰਦੇ ਘਬਰਾ ਤੇ ਜਾਂਦੇ ਆਂਡ ਗੁਆਂਡ ਵੀ ਤੇ ਇਕੱਠਾ ਹੋ ਜਾਂਦਾ ਉਹਨਾਂ ਨੇ ਦੇਖਣਾ ਹੈ ਕਿ ਮਤਲਬ ਕਿਸ ਐਂਗਲ ਤੋਂ ਉਹਨਾਂ ਨੇ ਮਤਲਬ ਇਨਵੈਸਟੀਗੇਸ਼ਨ ਜਿਹੜੀ ਆ ਮਤਲਬ ਕੰਟੀਨਿਊ ਹੋਵੇਗੀ ਸੋ ਵੀ ਨਾ ਵਾਂਟ ਕੇ ਅਸੀਂ ਉਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਬਿਗਨ ਪਾਸ ਕੀ ਘਬਰਾ ਗਏ ਹੋਵੋਗੇ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਗਨ ਹੈ ਤਾਂ ਤੁਸੀਂ ਫਿਰ ਗਾਂਦੇ ਡਰਦੇ ਆ ਉਹਨਾਂ ਨੂੰ ਚਾਬੀਆਂ ਦੇ ਦਿੱਤੀਆਂ ਕਿਤੇ ਨਹੀਂ ਇਟ ਵਾਸ ਅ ਲਿਟਲ ਫਿਜ਼ੀਕਲੀ ਤਾਂ ਨਹੀਂ ਤੁਸੀਂ ਟੱਚ ਕੀਤਾ ਨਹੀਂ ਨਾਥਿੰਗ ਓਕੇ ਤੁਸੀਂ ਉਤੋਂ ਡਿਸਟੈਂਸ ਰੱਖਿਆ ਆਪਣੇ ਆਪ ਡਿਸਟੈਂਸ ਰੱਖਿਆ ਟੂ ਬੀ ਓਨੈਸਟ ਜੀ ਤੇ ਬੜਾ ਕੀਤਾ ਕਰੀਏ ਪਰ ਉਸ ਟਾਈਮ ਜਿੱਦਾਂ ਮੈਂ ਨਾ ਕਦੀ ਇਹਦਾ ਪਹਿਲਾਂ ਲਾਈਫ 'ਚ ਸੋਚਿਆ ਨਹੀਂ ਸੀਗਾ ਬਟ ਜਿਹਨੇ ਪ੍ਰਿਪੇਅਰ ਫਾਰ ਇਟ ਨਹੀਂ ਨਹੀਂ ਚਲੋ ਨਾ ਹੀ ਕੋਈ ਪ੍ਰਿਪੇਅਰ ਹੋਵੇ ਇਦਾਂ ਦੀ ਚੀਜ਼ ਵਾਸਤੇ ਪਰ ਮੈਂ ਉਦੋਂ ਕੱਲਾ ਆਪਣੀ 16 ਮਹੀਨਿਆਂ ਦੀ ਕੁੜੀ ਬਾਰੇ ਸੋਚ ਰਿਹਾ ਸੀਗਾ ਬੱਚਿਆਂ ਬਾਰੇ ਤੁਹਾਡਾ ਧਿਆਨ ਸੀ ਮੈਂ ਕਦੀ ਇਦਾਂ ਸੋਚਿਆ ਨਹੀਂ ਲਾਈਫ 'ਚ ਪਹਿਲਾਂ ਬੱਚਿਆਂ ਬਾਰੇ ਪਰ ਮੈਂ ਇਦਾਂ ਸੋਚ ਰਿਹਾ ਬਾਸੀ ਸਾਹਿਬ ਕਿ ਮੈਨੂੰ ਜੇ ਅੱਜ ਕੁਝ ਹੋ ਜੇ ਤੇ ਮੇਰੇ ਬੱਚਿਆਂ ਦਾ ਕੱਲ ਕੀ ਆ ਯੂ ਨੋ ਦੈਟ ਆਈ ਨੋ ਦੈਟ ਦੇ ਹੈਵ ਨੋ ਫਿਊਚਰ ਕਿੰਨੀ ਕੁ ਦੇ ਰਿਸ਼ਤੇਦਾਰ ਹੈਲਪ ਕਰ ਲੈਣਗੇ ਵੈਨ ਦੇ ਵੈਨ ਅ ਫੈਮ ਇਟ ਵਾਸ ਅ ਵੈਰੀ ਵੈਰੀ ਸੈਡ ਡਿਵਾਸਟੇਟਿੰਗ ਸਟੋਰੀ ਸੋ ਇਹ ਸਾਰਾ ਕੁਝ ਮੈਂ ਕਹਿ ਸਕਦਾ ਕਿ ਜਿਹੜੀ ਸਰਕਾਰ ਦੀ ਨਲਾਇਕੀ ਕਰਕੇ ਜਿਹੜੀ ਸਰਕਾਰ ਆ ਇਹਨੂੰ ਸੁਝਾਈਦਾ ਕਿ ਇੰਨੇ ਮਹੀਨਿਆਂ ਤੋਂ ਨਹੀਂ ਇੰਨੇ ਸਾਲਾਂ ਤੋਂ ਲੋਕ ਰੋ ਰਹੇ ਨੇ ਪਿਲਪ ਸਿਆਪਾ ਕਰ ਰਹੇ ਕਿ ਸਾਡੀ ਸੇਫਟੀ ਜਿਹੜੀ ਹੈ ਉਹ ਜ਼ੀਰੋ ਹੈ ਔਰ ਸੇਫਟੀ ਵਾਸਤੇ ਤੁਸੀਂ ਪ੍ਰਿਕੋਸ਼ਨ ਲਓ ਅਤੇ ਇੰਪਲੀਮੈਂਟ ਪੁਲਿਸ ਨੇ ਕਰਨਾ ਆ ਲਾਅ ਜਿਹੜਾ ਆ ਉਹ ਗਵਰਨਮੈਂਟ ਨੇ ਬਣਾਉਣਾ ਆ ਪਰ ਲਾਅ ਜਿਹੜੇ ਸਖਤ ਕਿਉਂ ਨਹੀਂ ਬਣਾਏ ਜਾ ਰਹੇ ਅੱਜ ਪੁਲਿਸ ਫੜਦੀ ਹੈ ਔਰ ਪੁਲਿਸ ਅਫਸਰ ਜਿਹੜਾ ਆ ਰਸਤੇ ਵਿੱਚ ਆਉਂਦਾ ਹੁੰਦਾ ਫਾਈਲ ਲੈ ਕੇ ਤਾਂ ਪਹਿਲਾਂ ਹੀ ਉਹਦੀ ਜ਼ਮਾਨਤ ਹੋ ਜਾਂਦੀ ਹੈ ਸੋ ਇਹੋ ਜਿਹੇ ਲਾਅ ਜਿਹੜੇ ਆ ਦੇਸ਼ ਦੇ ਇੰਨੇ ਸਟ੍ਰਿਕਟ ਆ ਤੁਹਾਡੇ ਸਾਹਮਣੇ ਆ ਕਿ ਹੁਣ ਅਰੈਸਟ ਕਰੋ ਤਾਂ ਰਾਈਟ ਪੀਪਲਸ ਜਿਹੜੀ ਹੈ ਉਹਨਾਂ ਨੂੰ ਕੋਰਟ ਜਿਹੜੀ ਰਿਲੀਜ਼ ਕਰ ਦਿੰਦਾ ਇਹ ਪੁਲਿਸ ਦੇ ਵਿੱਚ ਅਸੀਂ ਨਹੀਂ ਕਹਿ ਸਕਦੇ ਕਿਸੇ ਕਿਸਮ ਦੀ ਟੈਲ ਹੈ ਪਟੈਲ ਤਾਂ ਕਾਨੂੰਨ ਜਿਹੜਾ ਹੈ ਉਹ ਬਹੁਤ ਨਰਮ ਹੈ ਔਰ ਕਾਨੂੰਨ ਜਿਹੜਾ ਸਖਤ ਨਹੀਂ ਹੈ ਜਿਸ ਕਰਕੇ ਇਹ ਸਭ ਕੁਝ ਹੋ ਰਿਹਾ ਕੋਈ ਤੁਹਾਨੂੰ ਕਿੰਨਾ ਸਮਾਂ ਅਰਾਊਂਡ ਤੁਹਾਡੇ ਘਰ ਦੇ ਵਿੱਚ ਉਹ ਰਹੇ ਨੇ ਸਰ ਵੀਡੀਓਗ੍ਰਾਫੀ ਹੋਵੇਗੀ ਹੁਣ ਪੁਲਿਸ ਤੁਹਾਡੀ ਵੀਡੀਓ ਲੈ ਗਈ ਹੋਵੇਗੀ ਬਟ ਕੀ ਫਾਇਦਾ ਲੈ ਕੇ ਜਾਣ ਦਾ ਕੁਛ ਕਰਨਾ ਨਹੀਂ ਮੇਰੀ ਇੱਟ ਜਿਹੜੀ ਉਹ ਲੈ ਕੇ ਆਏ ਸੀਗੇ ਉਹਨਾਂ ਨੇ ਉਹਨੂੰ ਟੱਚ ਵੀ ਨਹੀਂ ਕੀਤਾ ਕਹਿੰਦੇ ਫੋਰੈਂਸਿਕਸ ਵਾਲੇ ਆਣਗੇ ਕੋਈ ਨਹੀਂ ਆਇਆ ਹਲਤ ਨਹੀਂ ਆਇਆ ਜਿਹੜਾ ਪੁਲਿਸ ਵਾਲਾ ਉਸ ਦਿਨ ਆਇਆ ਸੀਗਾ ਉਹਦੇ ਨਾਲ ਇੱਕ ਦੂਜਾ ਆ ਗਿਆ ਫਿਰ ਸਰਜੈਂਟ ਆ ਗਿਆ ਮਤਲਬ ਟੂ ਬੀ ਓਨੈਸਟ ਆਈ ਹੈਡ ਲਾਈਕ 5-6 ਕੋਪ ਕਾਰਸ ਆਫਟਰ ਦੀ ਇਵੈਂਟ ਉਹਦੇ ਬਾਅਦ ਉਸੇ ਦਿਨ ਮੈਨੂੰ ਇੱਕ ਦੋ ਜਣਿਆਂ ਦਾ ਪੁਲਿਸ ਵਾਲਿਆਂ ਦਾ ਫੋਨ ਆਇਆ ਇਟਸ ਟਿਲ ਟੂਡੇ ਮੈਨੂੰ ਕੋਈ ਪੁਲਿਸ ਡਿਪਾਰਟਮੈਂਟ ਤੋਂ ਵਾਪਸ ਫੋਲੋ ਅਪ ਫੋਨ ਕਾਲ ਨਹੀਂ ਆਇਆ ਜਿਹੜੀ ਐਟ ਹੈ ਜਿਹੜੀ ਬ੍ਰੇਕ ਉਹ ਲੈ ਕੇ ਆਏ ਸੀ ਹਾਂਜੀ ਹਜੇ ਵੀ ਸੰਭਾਲ ਕੇ ਰੱਖੀ ਹੋਈ ਹੈ ਅੱਛਾ ਜਿਹੜੀ ਬ੍ਰੇਕ ਜਿੱਥੇ ਪਈ ਹੈ ਹਾਂਜੀ ਉੱਥੇ ਪਈ ਹੈ ਨਹੀਂ ਨਹੀਂ ਉਹ ਤਾਂ ਮੈਂ ਫਿਰ ਹੁਣ ਉੱਥੇ ਹੀ ਥੋੜੀ ਰੱਖਣੀ ਸੀ ਬਾਸੀ ਸਾਹਿਬ ਚੱਕ ਕੇ ਸਾਈਡ ਤੇ ਹੁਣ ਸੁਵਨੀਅਰ ਵਾਂਗੂ ਘਰ ਰੱਖੀ ਹੋਈ ਹੈ ਕਿ ਇਹਦੇ ਨਾਲ ਸਾਡਾ ਕੁਝ ਹੋਇਆ ਪੁਲਿਸ ਨੇ ਟੱਚ ਕੀਤਾ ਨੋ ਦੇ ਡਿਡਨਟ ਇਵਨ ਡੂ ਐਨੀਥਿੰਗ ਉਹਨੇ ਟੱਚ ਵੀ ਨਹੀਂ ਕੀਤਾ ਨਹੀਂ ਦਿਸ ਇਜ਼ ਸੈਡ ਪਾਰਟ ਮੈਂ ਹੈਰਾਨ ਹਾਂ ਪੁਲਿਸ ਡਿਪਾਰਟਮੈਂਟ ਤੋਂ ਕਿ ਉਹਨਾਂ ਨੇ ਜਿਹੜੀ ਐਕਟ ਹੈ ਚੋਰ ਦੇ ਹੱਥ ਵਿੱਚ ਸੀਗੀ ਉਹਨੂੰ ਮਤਲਬ ਕੈਰੀ ਕਰਨਾ ਚਾਹੀਦਾ ਸੀਗਾ ਉਹਨੂੰ ਲੈਬ ਵਿੱਚ ਲਿਜਾਣਾ ਚਾਹੀਦਾ ਸੀਗਾ ਔਰ ਫਿੰਗਰਪ੍ਰਿੰਟ ਲੈਣੀ ਚਾਹੀਦੀ ਸੀ ਕਿ ਇਹ ਐਟ ਜਿਹੜੀ ਆ ਜਿਸ ਨੇ ਫੜੀ ਆ ਜਿਹਦੇ ਹੱਥ ਵਿੱਚ ਸੀਗੀ
कि हो सकता कि पहला भी कुछ यहोजे वारदात वापरी होन उस जी उन्होंने एटीट्यूज की हो आई डोंट नो कि पुलिस कड़ी थ्यूरी पर काम कर रही है आई हैव नो एनी आइडिया आई नॉट गिव एनी कॉमेंट बट दिस वेरी सैड एंड बैड पार्ट और तुम पुलिस के चीफ ने गल करने की कोशिश की है नहीं यू राइट यू कैन सेंड लेटर टू सुपरिंटेंडेंट देखो मैं जरा एक दिन पहला तो सॉरी डिवीजन केड़ी है आई थिंक इफ आई एम नॉट मिस्टेकन शायद डिवीजन 21 होवे बट हां जी प्रिंट सिटी सेंटर के कोड आई एम नॉट श्योर आई एम प्रीटी श्योर दैट वन यू शुड कांटेक्ट टू यू आर सपोज्ड टू गो टू पुलिस स्टेशन मैं तो कॉल देम आस्क द पुलिस ऑफिसर जो सीनियर ऑफिसर है उन्होंने पूछो कि व्हाट्स गोइंग ऑन 26 पांच दिन ही आज के पांच 10 दिन हो गए ने सो डिडंट हैपन एनीथिंग नोबडी शो अप एंड इवन ब्रेक जी है इन्वेस्टिगेशन वास्ते लैब भी लग गए व्हाट्स कुकिंग देखो मैं तो राइट ऑफ इनफॉरमेशन एक्ट बियॉन्ड मैं दो दिन पहला पुलिस डिपार्टमेंट को फोन किया कि आई वांट द रिकॉर्डिंग जी 911 रिकॉर्डिंग है फ्रॉम द स्टार्टिंग अंटिल द एंड मैं रिकॉर्डिंग चाहिए है दो दिन हो गए बासी साहब मैं अजे तक फोन नहीं आया वापस This is not right. मेरा अज गोल आया तो आड़े नाल बैक के गाल करन दा क्योंकि मैं different levels of government so you're a Canadian citizen I am a Canadian citizen मैं भी Canadian citizen है बिल्कुल असी हुण कुछ समय लई टेलीफोन लाइन्स ओपन करने चाहेंगे कि इन्होंने अपने बच्चों की सेफ्टी वास्ते सोचा कि कोई मैं ऐसा स्टैप ना लवां जिहदे नाल बच्चों नूं हार पहुंचा सकन ओ जालम लोग जालम जो लोग नेड़े के जुल्म करदे ने और तीन बच्चों का होना 3:26 ते नॉर्मल नहीं हो सकते वो ड्रग विच होणगे नॉर्मल बंदा किसी भी हालत में किसी बंदे टच ही नहीं कर सकता दूजे घर की प्रवेश होना हुण मैं दसो कि तुहाडे विचों बहुत सारे लोग जिन्होंने घर में कई बार आते हैं तो लोग पुलिस को इनफॉर्म नहीं करते हुण असीं टैलीफोन लाइन ओपन करनी चाहते हैं तुहाडे मन में कोई सवाल है किवें किस तरह विनय सैनी जी ने आप अते अपने बच्चों को बचाया अते इस विच इन्हां नूं सफलता इन्नी मिली है कि इन्होंने अपने आप को होश में रखिया जोश में नहीं लग गया जे जोश की वरतों कर दे हो सकता कि कोई नुकसान वो करके चल जाते पर दूजे पासे पुलिस डिपार्टमेंट से उन्होंने ये शिकवाया कि जी एट न इस्तेमाल किया एट न हल तक पुलिस ने टच नहीं किया इन की डिमांड सी और डिमांड जी हल तक इन्वेस्टिगेशन चल रही है और पुलिस को केस ज्यादा आया वी डोंट नो वी कैन गिव एनी कॉमेंट बट आई वुड मेक श्योर कि आज जो कुछ होया ये रोकना किवें जा सकता सो असी कुछ कमर्शियल लै रहे हैं थोड़े मन कोई भी सवाल है तुम कॉल करके पुछो ताकि आने वाले दिनों में थोड़े नाल इस तरह ना बीते अगर जिस तरह बीते तो थानू भी एक्शन रिएक्ट जिहड़ा है किवें करना चाहिए आ किवें अपने आप नूं तुसीं होश में लिया के उन्होंने गल करो क्योंकि इन्होंने लोगों के कोल वैपन हो सकता ये लोग जिहड़े ने ओवरडोज होवोगे कुछ तुसीं कहोगे थोड़े गोली भी चला सकते हैं कुछ भी कर सकते हैं मेरे घर में गोलियां चलियां हाल तक कुछ नहीं पता लगा भी आस्क पुलिस कहते जी सानू कुछ नहीं पता लगा सो पता फिर लगू किनू सो ये मैं पुलिस का कसूर नहीं मानता मैं मानता इतों सिस्टम का जो पोलीटिकल लोग आ जे टैक्स पेयर मनी तुम एम पी शैम्पी संतरी संतरी बनाए आ हाथों में बैग लैके घूमते हैं घूमदियाँ लैपस्टिक ला के ये करते की है आई डो थिंक सो इन्होंने घर के कोई एम पी या एम पी पी गया होगा आई डो थिंक सो लैस आई एम गोइंग टू आस्क क्वेश्चन तुम भी क्वेश्चन करो विनय जी टेल मी ट्रू हाँ जी ये सारा कुछ होया हाँ जी इंग्लिश मीडिया में गई खबर मैं एक्चुअली की किया तुसी एमपी नूं कॉल किया लोकल मैं देखो साडे जिहड़े डेप्यूटी मेयर ने ब्रैम्पटन दे हरकीरत सिंह उन्होंने राइट अवे मैं ईमेल की मैं पैट्रिक मिस्टर पैट्रिक ब्राउन भी ईमेल की एम पी पी एम पी सारे मैं ईमेल की बट टू बी ऑनस्ट बासी जी उन्हां चों मैनू पोलीटिकल आंसर मिल रहे ने मैनू एक बंदा कहंदा इट्स नॉट प्रोविंस इट्स फैडरल आई विल गिव यू एन एग्जाम्पल मैं उन्होंने आ क्वेश्चन किया कि जिहड़े बंदे असीं फड़दे पए आ देयर इज अ I started learning about this. I'm researching about it. There's a bill C-48. So basically, that bill is saying that our judicial system, because our police, let's say, what happened, 911 was delayed, police late came, but there are circumstances, my family, my friends, police department, they are not. They say that we are going to throw them, but our judicial system is like that, कि उन्होंने नाल ही छड़ दिंदा आई हैव मेंशन कीता है कि पुलिस वाले जिहड़े ने वो अपनी ड्यूटी निभाउंदे आ और उन्होंने उस वेले बेल हियरिंग हो जाती है तो हाले पुलिस वाला रास्ते में आना हुंदा फाइल जिहड़ी उन्हें पुलिस स्टेशन लेके रखनी है तो जिहड़े लोग क्राइम करते वो पहले बाहर आ जाते हैं बिल्कुल तो पुलिस करे की नाले पुलिस का कसूर नहीं है कोई मैं तो पुलिस को क्लीन चिट दिंदा एक कसूर पॉलिटिशियन इन्होंने कमियां दा है 100% नाले मैनूं आ भी चीज पता चली ने कि जी जे बासी साहब मैं तुहाडे घर आके तुहाडी गारबेज बिन चोरी करदा हां ते मैं गन लेके तुहाडी गड्डी चोरी करदा इट्स द सेम ऑफेंस दिस इज कैनेडा
ਲੈਟਸ ਸੀ ਕਿ ਸਾਡੇ ਕੁਝ ਕਾਲਰਸ ਨੇ ਉਹ ਤੁਹਾਨੂੰ ਜਵਾਬ ਤੁਹਾਡੇ ਕੋਲ ਸਵਾਲ ਆਓ ਸਾਨੂੰ ਕਾਲ ਕਰੋ ਇਹਨਾਂ ਹੌਸਲਾ ਦਿਓ ਅਤੇ ਪੋਲੀਟੀਸ਼ੀਅਨ ਨੂੰ ਮੈਂ ਹੈਰਾਨ ਹੈ ਕਿ ਪੋਲੀਟੀਸ਼ੀਅਨ ਨੂੰ ਈਮੇਲ ਕੀਤੀ ਤਾਂ ਉਹਨਾਂ ਦਾ ਜਵਾਬ ਜਿਹੜਾ ਗੋਲ ਮੋੜ ਤੋਂ ਪੋਲੀਟੀਸ਼ੀਅਨ ਵੀ ਦਿੰਦੇ ਨੇ ਤਾਂ ਇਹੋ ਜਿਹੇ ਪੋਲੀਟੀਸ਼ੀਅਨ ਤੁਹਾਨੂੰ ਲੋੜ ਹੈ ਹੁਣ ਆਉਣ ਵਾਲਾ ਸਮਾਂ ਹੈ ਜਦੋਂ ਨੈਕਸਟ ਇਲੈਕਸ਼ਨ ਹੋਵੇ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰਨਾ ਧਿਆਨ ਨਾਲ ਕਰਨਾ ਤਾਂ ਕਿ ਇੱਥੇ ਕ੍ਰਾਈਮ ਰੋਕਿਆ ਜਾ ਸਕੇ ਜੇ ਕ੍ਰਾਈਮ ਕੈਨੇਡਾ ਵਿੱਚ ਰੋਕਣਾ ਆ ਡਰੱਗ ਨੂੰ ਰੋਕਣਾ ਆ ਇਹ ਹੱਲੇ ਵੀ ਰੋਕਣੇ ਆ ਤਾਂ ਤੁਹਾਨੂੰ ਕੈਨੇਡਾ ਦੇ ਵਿੱਚ ਚੰਗੇ ਉਹ ਪੋਲੀਟੀਸ਼ੀਅਨ ਲਿਆਉਣੇ ਪੈਣਗੇ ਜਿਹੜੇ ਤੁਹਾਡੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣ ਤੁਸੀਂ ਈਮੇਲ ਕਰੋ ਉਹਨਾਂ ਦਾ ਫਰਜ਼ ਬਣਦਾ ਆ ਅੱਜ ਨਹੀਂ ਕੱਲ੍ਹ ਨੂੰ ਨਹੀਂ ਦੋ ਦਿਨਾਂ ਦੇ ਵਿੱਚ ਆਣ ਕੇ ਪੁੱਛਣ ਬੱਚਿਆਂ ਦਾ ਹਾਲ ਤੁਸੀਂ ਠੀਕ ਹੋ ਸਹਿਮਤ ਨਹੀਂ ਹੋ ਕੋਈ ਤੁਹਾਨੂੰ ਕਿਸੇ ਕਿਸਮ ਦੀ ਦੁੱਖ ਤਕਲੀਫ ਆ ਕਿਉਂ ਨਹੀਂ ਆਏ ਇਹ ਇਹਨਾਂ ਵਿੱਚੋਂ ਜਿੰਨੀ ਈਮੇਲ ਕੀਤੀ ਆ ਐਨੂਅਲ ਸ਼ੋਅ ਸ਼ੋ ਅਪ ਨਹੀਂ ਬਟ ਟੂ ਬੀ ਆਨੈਸਟ ਪੈਟ੍ਰਿਕ ਬਰਾਊਨ ਦਾ ਮੈਨੂੰ ਫੋਨ ਆਇਆ ਸੀਗਾ ਉਹਨਾਂ ਨੇ ਮੈਨੂੰ ਦੱਸਿਆ ਕਿ ਯੂ ਨੋ ਅਸੀਂ ਹੀ ਕਾਲਡ ਯੂ ਹੀ ਕਾਲਡ ਮੀ ਹੀ ਡਿਡ ਐਂਡ ਹਾਊ ਅਬਾਊਟ ਅਦਰ ਆਰ ਐਮ ਪੀ ਪੀ ਹਰਦੀਪ ਗੇਰੇਵਾਲ ਹੀ ਕੇਮ ਟੂ ਮਾਈ ਹਾਊਸ ਦ ਸੇਮ ਡੇ ਆਰ ਕਾਉਂਸਲਰ ਵੈਰੀ ਗੁੱਡ ਐਂਡ ਸਾਡਾ ਕਾਉਂਸਲਰ ਗੁੱਡ ਮਿਸਟਰ ਤੂਰ ਹੀ ਕੇਮ ਟੂ ਮਾਈ ਹਾਊਸ ਐਜ਼ ਵੈਲ ਦੇਖੋ ਸਾਰੇ ਮੇਰੇ ਘਰ ਆਏ ਨੇ ਬਟ ਮੈਨੂੰ ਜਿਹੜਾ ਜਵਾਬ ਦਿਆ MP ਦਾ ਮਿਸਟਰ ਸਿੱਧੂ ਜਿਹੜੇ ਸਾਡੇ ਸਿੱਧੂ ਉਹਨਾਂ ਦਾ ਮੈਨੂੰ ਐਕਚੁਅਲੀ ਪਰਸੋਂ ਹੀ ਫੋਨ ਆਇਆ ਸੀਗਾ ਇਟ ਵਾਸ ਅ ਫੋਨ ਕਨਵਰਸੇਸ਼ਨ ਪਰ ਜਿੰਨੇ ਵੀ ਮੈਨੂੰ ਜਵਾਬ ਆ ਰਹੇ ਨੇ ਉਹ ਮੈਨੂੰ ਇਟਸ ਨੋਟ ਸੈਟਿਸਫਾਈਡ ਮੈਂ ਉਹ ਮੈਨੂੰ ਕਹਿ ਰਹੇ ਨੇ ਕਿ ਅਸੀਂ ਚਾਰ ਹੈਲੀਕਾਪਟਰ ਆਰਡਰ ਕੀਤੇ ਆ ਅਸੀਂ ਪੁਲਿਸ ਫੰਡਿੰਗ ਇਨਕਰੀਜ਼ ਕਰਤੀ ਆ ਬਸ ਇਹ ਸਭ ਮੈਂ ਉਹਨਾਂ ਨੂੰ ਕਿਹਾ ਸੀਗਾ ਮੈਨੂੰ ਇੱਕ ਪੁਲਿਸ ਕਾਰ ਮੇਰੇ ਘਰ ਦੇ ਬਾਹਰ ਥੋੜ੍ਹੇ ਦਿਨ ਮਿਲ ਸਕਦੀ ਹੈ ਕਹਿੰਦੇ ਨੋ ਵੀ ਕਾਂਟ ਡੂ ਦੈਟ ਵੀ ਡੋਨਟ ਹੈਵ ਰਿਸੋਰਸਿਸ ਮੈਂ ਕਿਹਾ ਐਟਲੀਸਟ ਮੈਨੂੰ ਸਰਵੇਲੈਂਸ ਵਾਸਤੇ ਥੋੜ੍ਹੀ ਜਿਹੀ ਦਿਨਾਂ ਦੀ ਸਾਡੀ ਏਰੀਆ ਸਰਵੇਲੈਂਸ ਹੋਵੇ ਕਹਿੰਦੇ ਵੀ ਵਿਲ ਟਰਾਈ ਮੇਰੀ ਵਾਈਫ ਟਰਾਮਾਟਾਈਜ਼ਡ ਆ ਸ਼ੀ ਇਜ਼ ਨੋਟ ਸਲੀਪਿੰਗ ਰਾਤੀ ਸੌਂਦੀ ਨਹੀਂ ਪਈ ਐਂਡ ਲੈਜਿਟ ਸਪੀਕਿੰਗ ਸ਼ੀ ਇਜ਼ ਔਨ ਦ ਕੈਮਰਾ ਲੈਟਸ ਸੀ ਟੇਕਿੰਗ ਸਮ ਕਾਲਸ ਯੈਸ ਪਲੀਜ਼ ਓਕੇ ਫਸਟ ਕਾਲ ਪਲੀਜ਼ ਟੇਕਿੰਗ ਐਕਸ਼ਨ ਲੈਟ ਪੁੱਟ ਦਿਸ ਔਨ ਐਂਡ ਨੰਬਰ 1 ਹਾਂਜੀ ਪਲੀਜ਼ ਸੈਗ ਸਤਿ ਸ਼੍ਰੀ ਅਕਾਲ ਜਸਵਿੰਦਰ ਲਾਈਨ ਤੇ ਹੋ ਹਾਂਜੀ ਵਾਸੀ ਜੀ ਜੀ ਕੀ ਸਵਾਲ ਕੀ ਤੁਹਾਡਾ ਸਵਾਲ ਨਹੀਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਕੰਮ ਹੋ ਰਿਹਾ ਨਾ ਇਹ ਪੰਜਾਬ ਚ ਵੀ ਨਹੀਂ ਇੱਦਾਂ ਹੁੰਦਾ ਸੀ ਜਿੱਦਾਂ ਇੱਥੇ ਹੋ ਰਿਹਾ ਕਿਉਂਕਿ ਇੱਥੇ ਜਿਹੜਾ ਕਾਨੂੰਨ ਹੈਗਾ ਥੋੜਾ ਸੌਫਟ ਆ ਜ਼ਿਆਦਾ ਸੌਫਟ ਹੈ ਜ਼ਿਆਦਾ ਹਾਂਜੀ ਤੇ ਉਹਨਾਂ ਨੂੰ ਪਤਾ ਅਸੀਂ ਚੋਰੀ ਕਰ ਲਈ ਜਾਂ ਕਰ ਲਿਆ ਕੁਛ ਵੀ ਹਾਂ ਮੁੜ ਕੇ ਅਸੀਂ ਕੱਲ ਨੂੰ ਫਿਰ ਬਾਹਰ ਆ ਜਾਣਾ ਪੰਗਾ ਇਹ ਆ ਹੁਣ ਇਹਨਾਂ ਨੇ ਇੱਕ 5 ਸਾਲ ਦਾ ਬੱਚਾ ਆ 16 ਮਹੀਨੇ ਦੀ ਲੜਕੀ ਆ ਜੇ ਕੁਛ ਉਹਨਾਂ ਨੂੰ ਹੋ ਜਾਂਦਾ ਜੇ ਮਾੜਾ ਮੋਟਾ ਹੱਲਾ ਗੁੱਲਾ ਕਰਦਾ ਜੇ ਥੋੜੀ ਹਾਈਪਰ ਹੋ ਜਾਂਦਾ ਹੋਸ਼ ਵਿੱਚ ਰਿਹਾ ਜੀ ਜੋਸ਼ ਵਿੱਚ ਆ ਜਾਂਦਾ ਇਹ ਆਪਣੇ ਬੱਚੇ ਗਵਾ ਲੈਂਦਾ ਇਹਨਾਂ ਗੱਲ ਸੱਚੀ ਹੈ ਤੇ ਮੁੜ ਕੇ ਲੁੱਕਾ ਪਰ ਕੌਣ ਕਰਦਾ ਕੋਈ ਨਹੀਂ ਕਰਦਾ ਕਿਸੇ ਬੱਚੇ ਦੇਖਭਾਲ ਸਾਰੇ ਛੱਡ ਜਾਂਦੇ ਨੇ ਦੁੱਖ ਵਿੱਚ ਹਾਂਜੀ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦਾ ਚਲੋ ਪੁਲਿਸ ਲੇਟ ਆਈ ਉਹ ਵੱਖਰੀ ਆ ਪਰ ਤੁਸੀਂ ਇੱਕ ਮੇਰੀ ਗੱਲ ਦੱਸੋ ਜੇ ਕੋਈ ਲੇਡੀ ਫੋਨ ਕਰਦੀ ਹੈ ਨਾ ਵੀ ਹਾਂ ਮੇਰੇ ਹਸਬੈਂਡ ਨੇ ਮੈਨੂੰ ਚਪੇੜ ਮਾਰੀ ਹੈ ਜਾਂ ਇਹ 1 ਮਿੰਟ ਦੇ ਵਿੱਚ ਪਹੁੰਚਦੀ ਉੱਥੇ 1 ਮਿੰਟ ਦੇ ਵਿੱਚ ਇਹਦੇ ਵਿੱਚ ਵੀ ਅਮੈਂਡਮੈਂਟ ਚਾਹੀਦੀ ਹੈ ਇਹਦੇ ਨਾਲ ਵੀ ਘਰ ਬਰਬਾਦ ਹੋਏ ਆ ਇਹ ਗਵਰਨਮੈਂਟ ਨੂੰ ਚੇਂਜ ਕਰਨਾ ਚਾਹੀਦਾ ਹੈ ਮਰਜੀ ਗੱਲ ਪਰ ਫਟਾਫਟ ਮਿੰਟ ਦੇ ਵਿੱਚ ਪਹੁੰਚ ਗਿਆ ਤੇ ਪਹੁੰਚ ਕੇ ਉਹ ਲੇਡੀ ਨੂੰ ਕਹਿੰਦੇ ਹਾਂ ਕੋਈ ਗੱਲ ਨਹੀਂ ਤੂੰ ਚੱਲ ਸਾਡੇ ਨਾਲ ਇਸੇ ਨੂੰ ਉੱਥੇ ਛੱਡ ਦਿੰਦੇ ਆ ਉਹ ਕੀ ਉਹ ਪਤਾ ਨਹੀਂ ਕਿਹੜਾ ਹੋਮ ਹੁੰਦਾ ਮੈਨੂੰ ਭੁੱਲ ਗਿਆ ਹਾਂਜੀ ਤੇ ਉਹ ਸ਼ੈਲਟਰ ਛੱਡ ਹਾਂਜੀ ਸ਼ੈਲਟਰ ਸ਼ੈਲਟਰ ਛੱਡ ਦਿੰਦੇ ਹਾਂ ਕੋਈ ਗੱਲ ਨਹੀਂ ਤੂੰ ਚੱਲ ਸਾਡੇ ਨਾਲ ਤੇ ਇਹ ਘਰ ਬਰਬਾਦ ਕਰਨ ਦੇ ਵਿੱਚ ਇਹ ਵੀ ਇਹਨਾਂ ਦਾ ਬਹੁਤ ਵੱਡਾ ਹੱਥ ਹੈ ਜੀ ਇਹ ਪੁਲਿਸ ਦਾ ਨਹੀਂ ਹੈ ਇਹ ਹੈ ਪੋਲੀਟੀਸ਼ੀਅਨ ਦਾ ਅਗਲੀ ਗੱਲ ਜਾਂਦੇ ਨੈਕਸਟ ਕਾਲ ਪੀਸ ਨੰਬਰ 3 4 ਕਾਲਰ ਨੰਬਰ 4 ਕਾਲਰ ਪੀਸ ਬਾਕੀ ਮੈਂ ਕਹਿਣਾ ਚਾਹਾਂਗਾ ਜੀ ਪਹਿਲਾਂ ਤਾਂ ਵਧਾਈ ਨਾ ਸਾਰੇ ਐਮਪੀਪੀ ਐਮਪੀਪੀ ਦੀ ਜਿਹੜੀ ਤਨਖਾਹਾਂ ਵਧ ਗਈਆਂ ਛੱਪੜ ਸਾਰ ਕੈਨੇਡਾ ਦੇ ਐਮਪੀਪੀ ਨੇ ਇੰਨਾ ਮਤਲਬ ਜ਼ਬਰਦਸਤ ਕੰਮ ਕੀਤਾ ਤੇ ਉਹਨਾਂ ਦੀ ਤਨਖਾਹ ਵਧੀ ਉਹਨਾਂ ਨੂੰ ਵਧਾਈ ਤੇ ਜਿਹੜੇ ਐਮਪੀ ਤੋਂ ਤੁਹਾਨੂੰ ਕਿਹਾ ਨਾ ਵੀ 4 ਹੈਲੀਕਾਪਟਰ ਲਾਤੇ ਆ ਤੇ ਚੋਰੀਆਂ ਤੇ ਇਹ ਚੀਜ਼ਾਂ ਫੜਨ ਲਈ ਉਹਨੂੰ ਕਹੋ ਵੀ 10 ਬੰਦੇ ਸਿਰਫ ਮੌਂਟਰੀਅਲ ਪੋਰਟ ਤੇ ਖੜਾ ਦੇ ਕਾਰਾਂ ਦੀ ਚੋਰੀ ਕਰਨੀ ਆ ਐਡੀ ਕੰਟਰੀ ਹੋ ਗਈ ਤੁਸੀਂ ਅਗਰ ਪਾਣੀ ਦੀ ਬੋਤਲ ਲੈਣੀ ਆ 에ਅਰਪੋਰਟ ਤੋਂ ਉਹ ਨਹੀਂ ਆ ਸਕਦੀ ਸੋਨਾ ਚੋਰੀ ਹੋ ਸਕਦਾ ਤੁਸੀਂ ਪਾਣੀ ਦੀ ਬੋਤਲ ਲੈਣੀ ਆ ਉਹ ਨਹੀਂ ਜਾ ਸਕਦੀ ਗੱਡੀ ਜਾ ਸਕਦੀ ਹੈ ਕੈਨੇਡਾ ਤੋਂ ਬਾਹਰ ਚੋਰੀ ਹੋ ਕੇ ਸਾਊਥ ਅਫਰੀਕਾ ਜਿੱਥੇ ਮਿਲ ਜਾਂਦੀ ਆ ਇਹਨੇ ਹੈਲੀਕਾਪਟਰ ਕੀ ਕਰਨੇ ਆ ਜੀ ਜਾਂ ਉੱਪਰੋਂ ਗੱਡੀਆਂ ਉੱਪਰੋਂ ਹੈਲੀਕਾਪਟਰ ਚੱਕ ਲਿਆ ਕਰੂਗਾ ਸੜਕ ਤੇ ਚੱਲਦੀਆਂ ਚੋਰਾਂ ਦੀਆਂ ਤੇ 4 ਹੈਲੀਕਾਪਟਰ ਦੀ ਜਗ੍ਹਾ ਉਹਨੂੰ ਕਹਾਂ ਵੀ 4 ਬੰਦੇ ਰੱਖ ਕੇ ਨਾ ਮੌਂਟਰੀਅਲ ਪੋਰਟ ਤੇ ਮੈਂ $50-50 ਘੰਟੇ ਦੇ ਮੈਂ ਕਹਿੰਦਾ 10-50-100 ਬੰਦਾ ਜਿੰਨਾ ਮਰਜ਼ੀ ਹਾਇਰ ਕਰ ਲਓ ਪੜ੍ਹਿਆ ਲਿਖਿਆ ਬੰਦਾ ਵੀ ਡਾਕਟਰ ਉਹਨੇ ਉਬਰਾਂ ਚਲਾ ਰਿਹਾ ਕੋਈ ਸਮਝਦਾਰ ਬੰਦੇ ਵੀ ਤੁਹਾਨੂੰ ਉਬਰਾਂ ਚਲਾਉਂਦੇ ਮਿਲ ਜਾਣਗੇ ਉਹਨਾਂ ਨੂੰ ਚੱਕੋ $40-50 ਘੰਟੇ ਦੇ ਲਾਓ 10-10 ਘੰਟੇ ਵੀ ਲੋਕ ਕਰਨ ਨੂੰ ਤਿਆਰ ਹੈ ਤੁਸੀਂ ਲਾਓ ਮੌਂਟਰੀਅਲ ਪੋਰਟਾਂ ਦੇ ਡਿਊਟੀਆਂ ਲਾਓ ਤੁਸੀਂ ਪੁਲਿਸ ਉੱਥੇ ਹਾਇਰ ਕਰੋ ਕਿਉਂ ਇਹ ਚੋਰੀਆਂ ਨਹੀਂ ਕਰਨ ਜਾ ਰਹੇ ਇਹ ਐਮਪੀਪੀਆਂ ਨੂੰ ਤਾਂ ਮੈਂ ਕਹਿੰਦਾ ਲਾਂਤਾ ਪਾਓ ਤੇ ਆਪਣੀ ਐਮਪੀਪੀ ਦੇ ਮੇਰੀ ਮਿਹਰਬਾਨੀ ਹੋਊਗੀ ਵੀ ਇਹਨਾਂ ਨੂੰ ਕੱਢੋ ਇਹ ਪਾਰਲੀਮੈਂਟਾਂ ਤੋਂ ਬਾਹਰ ਆਪਣੇ ਜਿਹੜੇ ਇਹ ਦੇਸੀ ਬੈਠੇ ਜੰਮਗੇ ਭਾਜੀ ਜਿਹੜੀ ਤੁਸੀਂ ਗੱਲ ਕੀਤੀ ਨਾ ਜਗਮੀਤ ਨੂੰ ਪੁੱਛ ਲਓ ਉਹ ਕਹਿੰਦਾ ਮੈਂ ਤਾਂ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਹੈਗਾ ਟਰੂਡੋ ਗਲਤ ਕਰ ਰਿਹਾ ਜੀ ਹੋਰ ਰੋਲਾ ਪਾਈ ਜਾਂਦਾ ਵੀ
काम ठीक नहीं हो रहा, ठीक नहीं हो रहा, जो उन्होंने कहो पिछे अपना सपोर्ट ले ला वापस, फिर कोई तीन पांच बैन दे कोई जवाब है नहीं। क्यों? क्योंकि वो वेट कर रहा है भी मेरी कमी अपनी पेंशन पक्की हो गए, सब खान पीन दे बैठे हैं जी, कोई कुछ नहीं सोचता, लोगों को अपना आप ही सोचना पैना है। पुलिस गार्ड तो इन्होंने देखे भी पुलिस वाले ओवर टाइम लगा रहे हैं, जेडे वे वे मॉलों के जेडे इन्होंने सिक्योरिटी गार्ड पार्ट टाइम हायर किए हैं, पुलिस उत्थे सिक्योरिटी दे रही है पार्ट टाइम, मैं नहीं कहता भी पुलिस पार्ट टाइम दे रही है, क्यों दे रही है गलत है, उही पुलिस ओवर टाइम जे लोगों की मॉलों के चोरिया रोक रही है, वो मोन्ट्रियल के पोर्टा से क्यों नहीं लग सकती, जे पुलिस वाले ओवर टाइम लेके रिटायर पुलिस ऑफिसर उधर ला रहे हैं तो रिटायर जे बंदे इधर ही लाया जा सकता। साउथ अफ्रीका जानी है, मैं तो एक छोटा जा एग्जाम्पल दसदा, जिदा टंजानिया ईस्ट अफ्रीका च पैंदा है, ते साडियां गड्डियां जिन्नियां भी ईस्ट अफ्रीके दियां, मेरे डैड दुबई तो गड्डी मंगांदे हुंदे सीगे, जदों दुबई तो डैड ने गड्डी खरीदनी, गड्डी डीलरशिप तो लेंदे सीगे, ते असी पोर्ट ते जांदे सीगे, पोर्ट च बॉन्डेड वेयरहाउस च गड्डी जांदी है, बॉन्डेड वेयरहाउस विच ओ गड्डी दे विन नंबर इंटरपोल नाल रन करदे आ कि आ गड्डी चोरी दी है कि नहीं, उहदे बाद बॉन्डेड वेयरहाउस चो गड्डी कंटेनर च जांदी है, ते कंटेनर चो शिप विच, जदों ओ शिप टंजानिया पहुंचदा आ, शिप चो कंटेनर निकलदा ते सीधा बॉन्डेड वेयरहाउस जांदा, बॉन्डेड वेयरहाउस विच अगेन विन नंबर वापस रन हुंदे ने, फिर असी जाके उदी जड़ी ड्यूटी हुंदी है, असी ड्यूटी पे करदे हां क्योंकि बाहरों गड्डी आई है, उदी ड्यूटी पे करनी जी जी, सारा कुछ क्लीयरेंस दे बाद असानू गड्डी मिलदी है, इत्थे दे सारे कही जांदे गड्डी अफ्रीका जांदी है, इहदा आम मतलब थोड़ी है कि शिप लगदा ते गड्डी बाहर आ जांदी है, इट्स अ बिग प्रोपोगेंडा, वी नीड एन आंसर फॉर दैट। Yeah. You cannot say कि गड्डी अफ्रीका जा रही है, गड्डी इदा नहीं कि अफ्रीका भी पाजी कि बोट सिस्टम है, देयर इज अ सिस्टम इन प्लेस 100%। ओके, टेक योर नेक्स्ट कॉल प्लीज, आज सामने कॉल करो बात बात है कि चोरी और जिम्मेवार कौन है, चोरियां हो रही हैं, क्राइम हो रहे, शराबा बिक रही है, इत्थे घर दे विच ड्रग बिक रही है, जिम्मेवार कौन है, सरकार है जां असी हां, कॉल करो प्लीज, नंबर 3 कॉलर, गो अहेड प्रोसीड करो जी। बसी साहब मैं जी इत्थे, जस्ट यू आर ऑन द एयर प्लीज, ਤੁਹਾਨੂੰ ਮੋਸਟ ਵੈਲਕਮ ਜੀ, ਤੁਸੀਂ ਆ ਕੇ ਚਾਰਜ ਲਾ ਦੇ ਜੀ ਆਪਣੇ, ਤੁਹਾਨੂੰ ਬੜਾ ਚਿੱਤੇ ਕਰਦੇ ਸੀ, ਕਹਿਰ ਕੀ ਤੋਂ ਬੈਠੇ ਚਿੱਤੇ ਕਰਦੇ ਹੋ ਤੁਹਾਨੂੰ, ਪਰ ਤੁਹਾਨੂੰ ਲੰਬੀ ਉਮਰ ਵਾਸਤੇ ਪ੍ਰਮਾਤਮਾ ਸਿੱਧੂ ਸਾਹਿਬ ਨਾਲ ਗੱਲ ਹੁੰਦੀ ਰਹਿੰਦੀ ਸੀਗੀ, ਬਹੁਤ ਹੀ ਆਪਣਾ ਜਿਵੇਂ ਕਹਿੰਦੇ ਤੁਹਾਡਾ ਥੈਂਕ ਯੂ ਵਾਸਤਾ, ਤੁਸੀਂ ਆਪਣੇ ਤੰਦਰੁਸਤੀ ਬਖਸ਼ੇ ਪ੍ਰਮਾਤਮਾ, ਬਾਕੀ ਸਟੋਰੀ ਮੈਂ ਸੁਣਦਾ ਸੀਗਾ ਇਸ ਕਰਕੇ ਨਾ ਥੋੜਾ ਜਿਹਾ ਪ੍ਰੀਸ ਦੇ ਨਾਲ ਨਾ ਥੋੜੀ ਤੁਸੀਂ ਗੱਲਬਾਤ ਕਰ ਸਕਦੇ ਹੋ, ਚੋਰਾਂ ਦੇ ਹੌਸਲੇ ਬਹੁਤ ਵਧਣਗੇ ਜੇ ਕੋਈ ਅੰਦਰ ਜਾ ਕੇ ਵਾਰਦਾਤ ਹੋ ਜਾਂਦੀ, ਬੱਚੇ ਇਹਦੇ ਡਰਦੇ ਰਹੇ ਆਪ ਵੀ, ਆਪਾਂ ਨੂੰ ਵੀ ਪਤਾ ਜੇ ਹੱਥ ਚੱਕਦੇ ਕਰਦੇ ਫਿਰ ਆਪਣੇ ਦੇ ਐਕਸ਼ਨ ਹੋ ਜਾਂਦਾ, ਤੇ ਇਸ ਕਰਕੇ ਨਾ ਬਹੁਤ ਉਹਨਾਂ ਦੇ ਹੌਸਲੇ ਇਦੋਂ ਵੀ ਵਧਣਗੇ, ਕਿਉਂਕਿ 15-16 ਮਿੰਟ ਭਾਈ ਸਾਹਿਬ ਨੇ ਕਿਹਾ ਵੀ ਪੁਲਿਸ ਜੋ ਮਗਰੋਂ ਆਈ ਆ ਤੇ ਹੁਣ ਵੀ ਸੁਣਾਈ ਨਹੀਂ ਹੋ ਰਹੀ, ਮਿਹਰਬਾਨੀ ਕਰਕੇ ਕਿਸੇ ਵੱਡੇ ਵਾਲੇ ਨੂੰ ਕਰਕੇ ਨਾ ਆਫਿਸਰ ਦੇ ਨਾਲ ਗੱਲਬਾਤ ਕਰੋ ਵੀ ਇੰਨਾ ਟਾਈਮ ਨਾ ਲਾਇਆ ਕਰੋ, ਇੰਨਾ ਕਹਿੰਦਾ ਬਹੁਤ ਥੈਂਕ ਯੂ, ਜਿਉਂਦੇ ਵਸਦੇ ਰਹੋ ਜੀ, ਸਾਰੀ ਟੀਮ ਨੂੰ ਸਤਿ ਸ੍ਰੀ ਅਕਾਲ ਜੀ। ਕੀ ਕਮੈਂਟ ਤੁਹਾਡੇ? ਦੇਖੋ ਮੈਂ ਤੇ ਆਹ ਕਹਿੰਦਾ ਕਿ ਸਾਡੀ ਪੁਲਿਸ ਫੋਰਸ ਕੰਮ ਕਰਦੀ ਹੈ, ਅਗੇਨ ਇਟਸ ਦ ਜੁਡੀਸ਼ੀਅਲ ਸਿਸਟਮ, ਤੇ ਜਿੱਦਾਂ ਅਸੀਂ ਜੇ ਕਾਉਂਸਲਰ ਨਾਲ ਗੱਲ ਕਰੀਏ, MP ਨਾਲ ਗੱਲ ਕਰੀਏ, MPP ਨਾਲ ਗੱਲ ਕਰੀਏ, ਜਿੱਦਾਂ ਮੇਰੀ ਹੋਈ एज पर मेरी अंडरस्टैंडिंग आ हुई है कि एक दूजे नूं असीं पॉइंट आउट कर रहे हैं कि आ मेरी नहीं आ, आ उन्हां दी प्रॉब्लम है, मिस्टर वर्ल्ड कहंदे आ कि अंटारियो दी है, दूजे कहंदे उहना नहीं है, ते मैं उन्हां नूं सिर्फ नो वन टेक रिस्पांसिबिलिटी, नो वन इज, ते उन्हां नूं मैं एक गल कही है, एंड दिस आई एम टेलिंग एवरीवन, आई लिव इन ब्रैम्पटन व्हिच इज इन ओंटारियो व्हिच इज अ पार्ट ऑफ कैनेडा, मी बीइंग अ कैनेडियन सिटीजन, मैं अपने घर ही सेफ नहीं है, साडे ट्रूडो साहब ने, मिस्टर ट्रूडो, ही इज वेल, you know, ਸਾਰਿਆਂ ਨੂੰ ਪਤਾ ਕਿ ਹੀ ਗੋਜ਼ ਵਰਲਡ ਵਾਈਡ, ਦੂਜੇ ਕੰਟਰੀਆਂ 'ਚ ਜਾਂਦੇ ਆ ਜਿੱਥੇ ਪ੍ਰੋਬਲਮਸ ਹੁੰਦੀਆਂ, ਅਤੇ ਮਿਸਟਰ ਟਰੂਡੋ ਉਹਨਾਂ ਨੂੰ ਕਹਿੰਦੇ ਆ ਕਿ ਯੂ ਨੋ ਵਟ, ਲੀਵ ਯੋਰ ਕੰਟਰੀ, ਯੂ ਕੈਨ ਕਮ ਟੂ ਕੈਨੇਡਾ ਐਂਡ ਯੂਲ ਬੀ ਸੇਫ ਇਨ ਕੈਨੇਡਾ, ਬਟ ਮੀ ਬੀਇੰਗ ਅ ਕੈਨੇਡੀਅਨ ਸਿਟੀਜ਼ਨ, ਆਮ ਨੋਟ ਸੇਫ ਇਨ ਮਾਈ ਓਨ ਹੋਮ, ਆਈ ਟੈਲ ਦਿਸ ਲਾਈਵ ਔਨ ਟੀਵੀ, ਆਮ ਨੋਟ ਸੇਫ ਇਨ ਕੈਨੇਡਾ, ਟਰੂਡੋ ਸਾਹਿਬ ਨੂੰ, ਟਰੂਡੋ ਸਾਹਿਬ ਤਾਂ ਨਹੀਂ ਸੁਣਦੇ ਹੋਣਗੇ, ਪਰ ਟਰੂਡੋ ਸਾਹਿਬ ਦੇ ਜਿਹੜੇ ਮੰਤਰੀ ਨੇ, ਸੰਤਰੀ ਨੇ, ਔਰ ਇਹ ਦੱਸਣ ਟਰੂਡੋ ਸਾਹਿਬ ਨੂੰ ਕਿ ਲੋਕ ਇੰਨੇ ਦੁਖੀ ਨੇ, ਟਰੂਡੋ ਸਾਹਿਬ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਨਰਲ ਸਕ੍ਰੀਨਿੰਗ ਹੋਵੇ, ਉਹਦੇ ਘਰ ਦੀ ਗੋਲੀਆਂ ਚੱਲੀਆਂ ਹੋਣ, ਹਾਲ ਤੱਕ ਤੁਹਾਡੇ ਵੱਲੋਂ ਲੈਟਰ ਨਾ ਆਈ ਹੋਵੇ, ਆਈ ਸੈਂਡ ਲੈਟਰ ਕਿ ਇਹ ਜਿਹੜਾ ਗੁਰਪਤ ਪੰਨੂ ਆ, ਇਹ ਥ੍ਰੈਟ ਕਰਦੇ ਲੋਕਾਂ ਨੂੰ ਮਾਰਨ ਤੱਕ ਵਿੰਦਰ ਜਹਾਜ਼ ਚੜੋਗੇ, ਤੇ ਟਰੂਡੋ ਸਾਹਿਬ ਸੁੱਤੇ ਪਏ ਨੇ, ਇਹ ਕੈਨੇਡੀਅਨ ਲੋਕਾਂ ਦੀ ਸੇਫਟੀ ਚਾਹੁੰਦੇ, ਟਰੂਡੋ ਸਾਹਿਬ ਚਾਹੇ ਚੁੱਕੇ ਅੰਦਰ ਦੇ ਵੀ ਗੁਰਪਤ ਪੰਨੂ ਨੂੰ, ਇਹ ਥ੍ਰੈਟ ਕਰਦਾ ਆ, ਸੋ ਟਰੂਡੋ ਸਾਹਿਬ ਜੀ ਆਪ ਜੀ ਇੱਕਦਮ ਚੈਲੰਜ ਕਰਦੇ ਹੋ, ਇੱਕਦਮ ਤੁਸੀਂ ਸਟੇਟਮੈਂਟ ਦਿੰਦੇ ਹੋ ਕਿ ਆਹ ਬੰਦੇ ਨੂੰ ਮਾਰਨ ਵਾਲਾ ਇੰਡੀਆ ਗਵਰਨਮੈਂਟ ਦਾ ਹੱਥ ਹੈ, ਤਾਂ ਤੁਹਾਨੂੰ ਇਹ ਨਹੀਂ ਪਤਾ ਕੈਨੇਡਾ ਦੇ ਵਿੱਚ ਜਿਹੜਾ ਡਾਇਰੈਕਟ ਕੈਨੇਡੀਅਨ ਜਰਨਲਿਸਟ ਹੈ ਜਿਹੜਾ, ਜਿਹਦੇ ਉੱਪਰ ਕੋਈ ਵੀ ਕ੍ਰਾਈਮ ਨਹੀਂ ਕੀਤਾ ਹੋਇਆ, ਤਾਂ ਉਹਦੇ ਵਾਸਤੇ ਤੁਹਾਡੀ ਜਿਹੜੀ ਹੈ, ਤੁਹਾਡੀ ਚੁੱਪ ਜਿਹੜੀ ਹੈ, ਵਾਈ ਇਜ਼ ਦੈਟ, ਤੁਸੀਂ ਸਾਡੇ ਰਿਸਪੈਕਟਡ ਹੋ, ਯੂ ਰਿਸਪੋਂਸਿਬਲ ਫਾਰ ਦੈਟ।
ਤੁਸੀਂ ਦੂਜੇ ਦੇਸ਼ ਦੇ ਉੱਪਰ ਇੱਕਦਮ ਐਲੀਗੇਸ਼ਨ ਲਾ ਦਿੰਦੇ ਹੋ ਤੁਹਾਨੂੰ ਇਹ ਨਹੀਂ ਪਤਾ ਤੁਹਾਡਾ ਕੈਨੇਡੀਅਨ ਸਿਟੀਜ਼ਨ ਆ ਤੁਹਾਡੇ ਦੇਸ਼ ਵਿੱਚ ਰਹਿ ਰਿਹਾ ਟੈਕਸ ਦੀ ਮਨੀ ਪੇ ਕਰ ਰਿਹਾ ਕਮਿਊਨਿਟੀ ਵਾਸਤੇ ਕੰਮ ਕਰ ਰਿਹਾ ਉਹਦੀ ਪ੍ਰੋਟੈਕਸ਼ਨ ਵਾਸਤੇ ਤੁਸੀਂ ਕੀ ਕਰ ਰਹੇ ਹੋ ਨਥਿੰਗ ਤਾਂ ਸਿਰਫ ਵੋਟਾਂ ਚਾਹੀਦੀਆਂ ਨੇ ਤੁਸੀਂ ਹੱਸ ਲਿਆ ਤਾਂ ਦੇਸ਼ ਦੇ ਦੂਜਿਆਂ ਤੇ ਤੁਸੀਂ ਵੇਖਿਆ ਜਾਵੇ ਕਿ ਕਿੰਨੇ ਦੇਸ਼ਾਂ ਦੇ ਨਾਲ ਤੁਸੀਂ ਕੜਤਨ ਕੜੀ ਕੀਤੀ ਹੋਈ ਹੈ ਕਿੰਨੇ ਦੇਸ਼ਾਂ ਨਾਲ ਤੁਹਾਡਾ ਪੰਗਾ ਪਾਇਆ ਹੋਇਆ ਹੈ ਤੁਸੀਂ ਹੁਣ ਨੈਕਸਟ ਇਲੈਕਸ਼ਨ ਦੇ ਵਿੱਚ ਲੋਕ ਜਿਹੜੇ ਨੇ ਤੁਹਾਨੂੰ ਪੂਰੀ ਰਿਸਪੈਕਟ ਦੇਣਗੇ ਜਿਹੜੇ ਰਿਸਪੈਕਟ ਲੈਣਗੇ ਸੋ ਜਿਹੜੇ ਵਿਅਕਤੀ ਦੇਸ਼ ਦੇ ਵਿੱਚ ਵਸਦੇ ਲੋਕਾਂ ਦੀ ਰੱਖਿਆ ਨਹੀਂ ਕਰ ਸਕਦੇ ਤੇ ਦੂਜੇ ਦੇਸ਼ਾਂ ਵਾਲੋਂ ਚਿੰਤਾ ਕੀ ਹੈ ਤੁਹਾਨੂੰ ਚਿੰਤਾ ਕਾਹਦੀ ਟੂਡੋ ਸਾਹਿਬ ਜੀ ਤੁਸੀਂ ਆਪਣੇ ਦੇਸ਼ ਦਾ ਫਿਕਰ ਕਰੋ ਕੈਨੇਡੀਅਨ ਲੋਕਾਂ ਦਾ ਦੇਖੋ ਦੇਖੋ ਤੁਸੀਂ ਹਾਲ ਤੱਕ ਮੇਰਾ ਫਿਕਰ ਨਹੀਂ ਕੀਤਾ ਮੇਰੇ ਗੋਲੀ ਚਲੇ ਕੁਛ ਨਹੀਂ ਕੀਤਾ ਜ਼ੀਰੋ ਰਿਸਪੋਂਸਿਬਿਲਟੀ ਤੁਸੀਂ ਬਿਲਕੁਲ ਜ਼ੀਰੋ ਰਿਸਪੋਂਸਿਬਿਲਟੀ ਲੈ ਰਹੇ ਹੋ ਇਟਸ ਨਾਟ ਅਸੈਪਟੇਬਲ ਤੁਸੀਂ ਪ੍ਰਾਈਮ ਮਿਨਿਸਟਰ ਹੋ ਵੀ ਰਿਸਪੈਕਟ ਯੂ ਪਰ ਦੂਜੇ ਪਾਸੇ ਤੁਹਾਡੀ ਜ਼ਿੰਮੇਵਾਰੀ ਜਿਹੜੀ ਕੌਣ ਨਿਭਾਊਗਾ ਆਪ ਜੀ ਦੀ ਰਿਸਪੋਂਸਿਬਿਲਟੀ ਹੈ ਟੁੱਡੋ ਸਾਹਿਬ ਜੀ ਤੁਸੀਂ ਇੱਕਦਮ ਦੇਸ਼ ਤੇ ਦੂਜਿਆਂ ਤੇ ਤੁਹਾਡਾ ਕੰਮ ਜਿਹੜਾ ਹੈ ਦੇਸ਼ ਦੇ ਵਾਸਤੇ ਚੰਗੇ ਕਾਨੂੰਨ ਬਣਾਉਣਾ ਤੁਹਾਡਾ ਕੰਮ ਇਹ ਨਹੀਂ ਹੈ ਕਿ ਤੁਸੀਂ ਪ੍ਰੈਸ ਰਿਲੀਜ਼ ਕਰਨੀ ਜਿਹੜੀ ਪੁਲਿਸ ਦਾ ਕੰਮ ਹੈ ਪ੍ਰੈਸ ਰਿਲੀਜ਼ ਜਿਹੜੀ ਹੈ ਪੁਲਿਸ ਨੇ ਕਰਨੀ ਹੈ ਇਨਵੈਸਟੀਗੇਸ਼ਨ ਕਰਕੇ ਇਨਵੈਸਟੀਗੇਸ਼ਨ ਹੁੰਦੀ ਕੋਈ ਹੈ ਉਹ ਡਿਪਾਰਟਮੈਂਟ ਜਿਹੜਾ ਪ੍ਰੈਸ ਰਿਲੀਜ਼ ਕਰਦਾ ਹੈ ਨਾ ਕਿ ਪ੍ਰਾਈਮ ਮਿਨਿਸਟਰ ਦਾ ਕੰਮ ਹੈ ਬਿਲਕੁਲ ਹਾਂਜੀ ਤੁਸੀਂ ਦੇਸ਼ ਦੇ ਝਟ ਇਲਜ਼ਾਮ ਲਾ ਦਿੰਦੇ ਹੋ ਤੁਹਾਡੇ ਕੁਝ ਲੋਕ ਜਿਹੜੇ ਤੁਹਾਡੇ ਨਾਲ ਜਿਹੜੇ ਨੇ ਤੁਹਾਡੇ ਹਾਂ ਵਿੱਚ ਹਾਂ ਭਰਦੇ ਨੇ ਮੈਂ ਤੁਹਾਡੀ ਰਿਸਪੈਕਟ ਕਰਦਾ ਕਿ ਤੁਸੀਂ ਪ੍ਰਾਈਮ ਮਿਨਿਸਟਰ ਹੋ ਆਪ ਜੀ ਪਰ ਦੂਜੇ ਪਾਸੇ ਅਸੀਂ ਆਪਣੀ ਸੇਫਟੀ ਚਾਹੁੰਦੇ ਹਾਂ ਇਹ ਸੇਫਟੀ ਚਾਹੁੰਦੇ ਨੇ ਹੋਰ ਸੇਫਟੀ ਚਾਹੁੰਦੇ ਨੇ ਪਰ ਤੁਸੀਂ ਸਾਨੂੰ ਸੇਫਟੀ ਦੇਣ ਦੀ ਬਜਾਏ ਤੁਸੀਂ ਕਹਿੰਦੇ ਜੀ ਇੰਡੀਆ ਗਵਰਨਮੈਂਟ ਆਹ ਕਰ ਰਹੀ ਹੈ ਆਹ ਕਰ ਰਹੀ ਹੈ ਤੁਹਾਡੇ ਕੋਲ ਦਿਖਾ ਲਓ ਕਿਹੜਾ ਪਰੂਫ ਹੈ ਜਿਹੜਾ ਕੀਤਾ ਮੈਨੂੰ ਦਿਖਾ ਲਓ ਮੈਂ ਟੈਲੀਕਾਸਟ ਕਰਾਂਗਾ ਮੈਂ ਕਹਾਂਗਾ ਕਿ ਟੁੱਡੋ ਸਾਹਿਬ ਜੀ ਕੋਲ ਆਹ ਆਇਆ ਜਿਸ ਕਰਕੇ ਇੰਡੀਆ ਤੇ ਬਲੇਮ ਲਾਇਆ ਟੁੱਡੋ ਸਾਹਿਬ ਜੀ ਕੋਰਾ ਕਾਗਜ਼ ਆ ਹਾਲ ਤੱਕ ਜਿਹੜਾ ਬਲੇਮ ਤੁਸੀਂ ਲਾਇਆ ਪਾਰਲੀਮੈਂਟ ਦੇ ਵਿੱਚ ਉਹਦੀ ਸਟੇਟਮੈਂਟ ਕਿਉਂ ਨਹੀਂ ਛਾਪੀ ਗਈ ਜੇ ਛਾਪੀ ਗਈ ਆ ਮੇਰੇ ਕੋਲ ਨਹੀਂ ਪੜੀ ਗਈ ਤਾਂ ਤੁਸੀਂ ਤੁਹਾਡਾ ਡਿਪਾਰਟਮੈਂਟ ਜਿਹੜੇ ਤੁਹਾਡੇ ਮੰਤਰੀ ਸੰਤਰੀ ਨੇ ਉਹਨਾਂ ਨੂੰ ਕਹੋ ਮੈਨੂੰ ਗੱਲਬਾਤ ਕਰਨ ਉਹਨਾਂ ਡਿਊਟੀ ਬਣਦੀ ਆ ਸੋ ਦਿਸ ਇਜ਼ ਨਾਟ ਰਾਈਟ ਇਹ ਉਹ ਦੋਸ਼ ਨਹੀਂ ਰਿਹਾ ਦੇਖੋ ਆਮ ਸੌਰੀ ਆਮ ਟੇਕਿੰਗ ਨੈਕਸਟ ਕਾਲ ਪਲੀਜ਼ ਨੈਕਸਟ ਕਾਲ ਲਈਏ ਲੈ ਲਓ ਜੀ ਹਾਂਜੀ ਨੰਬਰ 1 ਕਾਲਰ ਜਗਜੀਤ ਲਾਈਨ ਤੇ ਲੰਬੇ ਸਮੇਂ ਬਾਅਦ ਆਏ ਵੈਲਕਮ ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਜੀ ਹਰੀ ਠੀਕ ਹੈ ਜੀ ਤੁਸੀਂ ਦੇਖ ਲਓ ਕੀ ਹੋ ਰਿਹਾ ਦੇਸ਼ ਦਾ ਹਾਂਜੀ ਮੈਂ ਭਾਜੀ ਇਹੀ ਕਹਿਣਾ ਕਿ ਜਿਹੜਾ ਜਿੱਦਾਂ ਇਹ ਕਹਿੰਦੇ ਆ ਨਾ ਉਹ ਤਾਂ ਭਲਾ ਚਾਬੀ ਹੱਥ 'ਚ ਫੜਾ ਦਿਓ ਗੱਡੀ ਦਾ ਤੁਸੀਂ ਚੋਰੀ ਕਰਕੇ ਲਿਜਾ ਸਕਦੇ ਹੋ ਜੇ ਮੈਂ ਕਹਿੰਦਾ ਜੇ ਪੁਲਿਸ ਇੱਥੇ ਦੀ ਜਾਂ ਟਰੂਡੋ ਸਾਹਿਬ ਨਹੀਂ ਕੁਛ ਕਰ ਸਕਦੇ ਤਾਂ ਸਾਨੂੰ ਪਰਮਿਸ਼ਨ ਦੇਣ ਨਾ ਵੀ ਤੁਹਾਡੀ ਪ੍ਰਾਈਵੇਟ ਪ੍ਰੋਪਰਟੀ ਵਿੱਚ ਬੰਦਾ ਉਹ ਐਂਟਰ ਹੁੰਦਾ ਉਹ ਸੁੱਕਾ ਜਾਣਾ ਨਹੀਂ ਚਾਹੀਦਾ ਕਿਉਂਕਿ ਇੱਕ ਕ੍ਰਿਮੀਨਲ ਨੂੰ ਤਾਂ ਹੋਰ ਬੜਾਵਾ ਦੇ ਜਾਂਦੇ ਅੱਜ ਤਾਂ ਗੱਡੀ ਦੀਆਂ ਚਾਬੀਆਂ ਕਹਿੰਦੇ ਕੱਲ ਨੂੰ ਭਾਜੀ ਸਾਡੇ ਬੱਚੇ ਵੀ ਸੇਫ ਨਹੀਂ ਹੈ ਨਾ ਸਾਡੀਆਂ ਬੇਟੀਆਂ ਸੇਫ ਨਹੀਂ ਹਾਂ ਉਹ ਤਾਂ ਕਹਿੰਦਾ ਤੁਹਾਨੂੰ ਬੱਚਾ ਦੇ ਦੋ ਦੇ ਕੇ ਆਸਕ ਯੂ ਕਿ ਇਹ ਬੱਚੇ ਮੈਨੂੰ ਫੜਾ ਦੋ ਦੇ ਜਨ ਸੇਫ ਤੇ ਕ੍ਰਾਈਮ ਸੇਫ ਦਾ ਕੋਈ ਵੀ ਡਿਮਾਂਡ ਕਰ ਸਕਦੇ ਹੋ ਦੇਖੋ ਭਾਜੀ ਮੈਂ ਤੁਹਾਨੂੰ ਕੋਈ ਵੀ ਚੀਜ਼ ਹੱਥ 'ਚ ਲੈਣ ਦੀ ਯੂ ਨੋ ਆਈ ਕੈਨ ਨਾਟ ਟੈਲ ਯੂ ਟੂ ਡੂ ਦੈਟ ਕੋਈ ਵੀ ਡਿਮਾਂਡ ਲੈ ਕੇ ਅਸੀਂ ਵੀ ਚਾਹੁੰਦੇ ਕਿ ਤੁਸੀਂ ਕੋਈ ਕ੍ਰਾਈਮ ਕਰੋ ਕ੍ਰਾਈਮ ਨਹੀਂ ਕਰਨਾ ਆਪਾਂ ਦੇਖੋ ਬਾਸੀ ਸਾਹਿਬ ਮੇਰਾ ਅੱਜ ਤੁਹਾਡੇ ਕੋਲ ਆਉਣ ਦਾ ਇੱਕ ਮਕਸਦ ਆ ਆਈ ਜਸਟ ਨੀਡ ਐਨ ਆਨਸਰ ਮੈਨੂੰ ਕੱਲਾ ਆ ਆਨਸਰ ਚਾਹੀਦਾ ਕਿ ਮੈਂ ਆਪਣੇ ਘਰ 'ਚ ਕਿੱਦਾਂ ਸੇਫ ਆ ਮੇਰੀ ਵਾਈਫ ਪੀਸਫੁਲੀ ਕਿੱਦਾਂ ਸੋ ਸਕਦੀ ਆ ਮੇਰਾ ਨਿਆਣਾ ਮੈਨੂੰ ਕੱਲ ਕੁਐਸਚਨ ਪੁੱਛ ਰਿਹਾ ਕਿ ਡੈਡ ਤੁਹਾਡੀ ਜਿਹੜੀ ਵਾਈਫ ਹੈ ਅੰਡਰ ਸਟ੍ਰੈਸ ਵਿੱਚ ਸੌ ਨਹੀਂ ਰਹੀ ਸ਼ੀ ਇਜ਼ ਟ੍ਰੌਮਾਟਾਈਜ਼ਡ ਓ ਮਾਈ ਗੋਡ ਕਮ ਔਨ ਬੇਬੀ ਜੀ ਮੈਂ ਤਾਂ ਇਸ ਗੱਲ ਦੀ ਕਹਿੰਦਾ ਗਾਰੰਟੀ ਦਿੰਦਾ ਵੀ ਸਾਡੇ ਘਰ ਕੋਈ ਦਰ ਆਪ ਚਲੋ ਕੱਲ ਨੂੰ ਆਵੇ ਨਾ ਤੋਂ ਬੜ ਗਿਆ ਆਪਾਂ ਕਰੀ ਸੁੱਕਾ ਜਾਣ ਦਿੰਦੇ ਦੇਖਾਂਗੇ ਬਾਅਦ ਨਹੀਂ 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 ਇਸ ਤਰ੍ਹਾਂ ਨਹੀਂ ਕਰਨਾ ਆਪਾਂ ਭਾਜੀ ਮੈਂ ਵੀ ਇਦਾਂ ਹੀ ਸੋਚਦਾ ਸੀਗਾ ਪਰ ਬੰਦਾ ਸੋਚ ਪਲੀਜ਼ ਇਸ ਤਰ੍ਹਾਂ ਨਹੀਂ ਕਰਨਾ ਕਾਨੂੰਨ ਨੂੰ ਹੱਥ ਵਿੱਚ ਨਹੀਂ ਲੈਣਾ ਸੀ ਇਹ ਪੁਲਿਸ ਜਾਵੇ ਜਾਂ ਪੁਲਿਸ ਕਰੇ ਜਾਂ ਟੂਡੋ ਜੇ ਕਰਨਾ ਟੂਡੋ ਕਰ ਦੇਵੇ ਹਾਲਾਤ ਵਿਗੜਦੇ ਜਾ ਰਹੇ ਨੇ ਇਹਨਾਂ ਨੂੰ ਸੁਧਾਰਨ ਵਿੱਚ ਸਾਡੇ ਜਸਟਿਨ ਟੂਡੋ ਜੀ ਆਨਰੇਬਲ ਜਿਹੜੇ ਨੇ ਉਹਨਾਂ ਦੀ ਰਿਸਪੋਂਸਿਬਿਲਟੀ ਬਣਦੀ ਜਿਹੜੀ ਕਿ ਰਿਸਪੋਂਸਿਬਿਲਟੀ ਨਹੀਂ ਲੈ ਰਹੇ ਦੇਖੋ ਬਾਸੀ ਸਾਹਿਬ ਦੇਰ ਇਜ਼ ਅ ਬਿਲ ਜਿਹੜਾ ਬਿੱਲ ਬਣਨਾ ਆ ਆ ਜਿਹੜਾ ਕੇਸਿਸ ਹੋ ਰਹੇ ਆ ਇਦਾਂ ਨਹੀਂ ਕਿ ਕੱਲ ਸ਼ੁਰੂ ਹੋਏ ਇਟਸ ਬੀਨ ਗੋਇੰਗ ਔਨ ਫੋਰ 3-4 ਇਅਰਸ ਪਹਿਲਾਂ ਸੀਗਾ ਕਿ ਗੱਡੀਆਂ ਦਰਵਾਜ਼ੇ ਤੇ ਆ ਕੇ ਨਾ ਦੇ ਯੂਜ਼ ਟੂ ਬ੍ਰਿੰਗ ਦੈਟ ਵਟਐਵਰ ਗੈਜਟ ਹੁੰਦਾ ਸੀਗਾ ਉਹਦੇ ਨਾਲ ਗੱਡੀ ਦੀ ਚਾਬੀ ਰੈਪਲੀਕੇਟ ਕਰਕੇ ਗੱਡੀ ਖੋਲ ਕੇ ਬਾਹਰੋਂ ਹੀ ਲੈ ਜਾਂਦੇ ਸੀ ਸੀ ਦੈਟ ਵਾਸ ਓਕੇ ਕਿ ਬਾਹਰੋਂ ਬਾਹਰੋਂ ਲੈ ਜਾਓ ਇਟਸ ਫਾਈਨ ਦ ਪ੍ਰੋਬਲਮ ਇਜ਼ ਹੁਣ ਇਦਾਂ ਹੋ ਗਿਆ ਕਿ ਹੁਣ ਘਰ ਦੇ ਅੰਦਰ ਬੈਡਰੂਮ ਤੱਕ ਆ ਗਏ ਬੰਦੂਕਾਂ ਲੈ ਕੇ ਨੈਕਸਟ ਕੀ ਹੈ ਬਾਸੀ ਸਾਹਿਬ ਆਪਾਂ ਜਦੋਂ ਗਰੋਸਰੀ ਸਟੋਰ ਜਾਈਏ ਉੱਥੇ ਸਾਡੇ ਨਾਲ ਇਦਾਂ ਹੋਏਗਾ ਮਾਈ ਕੁਐਸਚਨ ਇਜ਼ ਇਨਫ ਇਜ਼ ਇਨਫ ਕਦੋਂ ਹੋਏਗਾ ਹੀ ਇਜ਼ ਕੈਨੇਡੀਅਨ ਬੋਰਨ ਹੀ ਇਜ਼ ਆਮ ਨਾਟ ਸੌਰੀ ਬਟ ਜੂ ਇਨ ਕੈਨੇਡਾ ਨਾਓ ਯੈਸ ਕੈਨੇਡੀਅਨ ਸਿਟੀਜ਼ਨ ਯੈਸ ਸੋ ਯੂ ਹੈਵ ਫੁਲੀ ਰਾਈਟ ਟੂ ਆਸਕ ਕੁਐਸਚਨ ਟੂ ਦੀ ਪ੍ਰਾਈਮ ਮਿਨਿਸਟਰ ਸੋ ਪ੍ਰਾਈਮ ਮਿਨਿਸਟਰ ਨੇ ਸਿਆਣੇ ਨੇ ਆਈ ਡੋਂਟ ਨੋ ਕਿ ਪ੍ਰਾਈਮ ਮਿਨਿਸਟਰ ਸਾਹਿਬ ਦੇ ਕੋਲ ਸਮਾਂ ਨਹੀਂ ਇਸ ਚੀਜ਼ ਸੋਚਣ ਲਈ ਅਗਲੀ ਕਾਲ ਜਾਂਦੇ ਅਸੀਂ ਜਗਜੀਤ ਅਸੀਂ ਅਗਲੀ ਕਾਲ ਜਾਣ ਦੇ ਅੱਗੇ ਲੈ ਰਹੇ ਹਾਂ
ਨੰਬਰ ਆ ਇੰਦਰਜੀਤ ਰਾਇਨ ਤੇ ਬਾੜ ਸਾਹਿਬ ਹਾਂਜੀ ਸਤਿ ਸ੍ਰੀ ਅਕਾਲ ਬਾਸੀ ਸਾਹਿਬ ਵੈਸੇ ਦੇਖ ਲਓ ਹੁਣ ਜਿੱਦਾਂ ਬਾਈ ਜੀ ਹੁਣੀ ਕਹੀ ਜਾਂਦੇ ਆ ਕਿ ਬਾਹਰੋਂ ਗੱਡੀ ਲੈ ਜਾਂਦੇ ਦੈਟਸ ਫਾਈਨ ਹੁਣ ਉਹ ਇੱਕ ਜੈਨੂਨ ਗੱਲ ਕਰਨ ਲੱਗ ਗਏ ਕਿ ਵੀ ਬਾਹਰੋਂ ਲਿਜਾਣ ਤਾਂ ਦੈਟਸ ਫਾਈਨ ਪਰ ਫਾਈਨ ਨਹੀਂ ਹੈਗਾ ਉਹ ਵੀ ਚਾਹੇ ਬਾਹਰੋਂ ਚਾਹੇ ਅੰਦਰੋਂ ਧੱਕੇ ਨਾਲ ਲਿਜਾਣ ਪਰ ਬਾਸੀ ਸਾਹਿਬ ਚਲੋ ਟੂਡੋ ਨੇ ਤਾਂ ਤੁਹਾਡੇ ਰੇਡੀਓ ਤੇ ਨਹੀਂ ਆਉਣਾ ਤੁਸੀਂ ਘੱਟੋ ਘੱਟ ਸੋਨੀਆ ਸਿੱਧੂ ਜਾਂ ਕਿਸੇ ਹੋਰ ਐਮਪੀ ਨੂੰ ਜਾਂ ਜਗਮੀਤ ਨੂੰ ਤਾਂ ਲਿਆ ਸਕਦੇ ਰੇਡੀਓ ਤੇ ਨਾਲ ਉਹਨਾਂ ਨੂੰ ਵੀ ਲਿਆਓ ਤਾਂ ਕਿ ਇਹਨੂੰ ਇਹ ਬਾਈ ਨੂੰ ਕੁਐਸਚਨ ਪੁੱਛਣ ਨਾਲੋਂ ਆਪਾਂ ਉਹਨਾਂ ਨੂੰ ਪੁੱਛੀਏ ਕਿ ਜਿਨ੍ਹਾਂ ਦੀ ਜੌਬ ਆ ਇਹ ਤਾਂ ਘਰੋਂ ਪੈਟੀ ਸਕਦਾ ਬਾਈ ਦੂਆ ਤਾਂ ਕੁਛ ਨਹੀਂ ਕਰ ਸਕਦਾ ਜੀ ਆਈ ਥਿੰਕ ਬੈਟਰ ਹੈ ਜੇ ਤੁਸੀਂ ਉਹਨਾਂ ਚੋਂ ਕਿਸੇ ਨੂੰ ਫੜੋ ਜਾਂ ਜੇ ਨਹੀਂ ਆਉਂਦੇ ਤਾਂ ਵੀ ਦੱਸੋ ਲੋਕਾਂ ਨੂੰ ਭਾਈ ਉਹ ਆਉਂਦੇ ਨੇ ਆਈ ਕੈਨ ਟੈਲ ਯੂ ਵਨ ਥਿੰਗ ਇਹ ਜਿਹੜੇ ਨੇ ਇਹ ਭੱਜਦੇ ਨੇ ਮੇਰੇ ਤੋਂ ਇਹ ਨਹੀਂ ਆਉਂਦੇ ਰੀਜਨ ਇਹ ਨੂੰ ਪਤਾ ਕਿ ਮੈਂ ਸਟੇਟ ਫਾਰਵਰਡ ਕੁਐਸਚਨ ਕਰਨੇ ਆ ਇਹ ਭੱਜਦੇ ਆ ਇਹ ਆਉਂਦੇ ਨਹੀਂ ਤੁਸੀਂ ਕਿਹੜੇ ਨੂੰ ਕਾਲ ਕੀਤੀ ਦੱਸੋ ਕਿਹੜੇ ਐਮਪੀ ਨੂੰ ਕਾਲ ਕੀਤੀ ਆ ਜੇ ਭੱਜਦੇ ਆ ਮੈਂ ਕਾਲ ਸੋਨੀਆ ਕੀ ਨਾਮ ਕੁੜੀ ਦਾ ਸਿੱਧੂ ਆ ਨਾ ਮੈਂ ਉਹਨੂੰ ਕਾਲ ਕੀਤਾ ਅਮਰਿੰਦਰ ਗਿੱਲ ਨਾਲ ਗੱਲਬਾਤ ਕੀਤੀ ਆ ਉਹ ਆਂਸਰ ਦਿੰਦੇ ਨੇ ਸਭ ਧਾਲੀਵਾਲ ਉਹ ਆਂਸਰ ਦਿੰਦੇ ਨੇ ਕੁਛ ਐਮਪੀ ਦਿੰਦੇ ਉਹਨਾਂ ਨੂੰ ਫਿਰ ਆਉਂਦੀ ਆ ਲੋਕਾਂ ਦੇ ਸਾਹਮਣੇ ਲਿਆਓ ਨਾ ਤੁਸੀਂ ਇਕੱਲੇ ਇਕੱਲੇ ਗੱਲ ਕਰੋ ਉਹ ਕਹਿ ਦਿੰਦੇ ਆ ਕਿ ਭਾਈ ਅਸੀਂ ਲੋਕਾਂ ਨਾਲ ਸਾਡੀਆਂ ਗੱਲਾਂ ਨਾ ਕਰਾਓ ਅਸੀਂ ਨਹੀਂ ਗੱਲਾਂ ਉਹ ਪਹਿਲਾਂ ਹੀ ਦੱਸ ਦਿੰਦੇ ਕਿ ਅਸੀਂ ਪਬਲਿਕ ਦੇ ਨਾਲ ਨਹੀਂ ਗੱਲ ਕਰਨੀ ਬਾਈ ਜੀ ਵੋਟਾਂ ਤਾਂ ਲੋਕਾਂ ਤੋਂ ਲੈਣੀਆਂ ਉਹਨਾਂ ਨੇ ਤੁਹਾਡੇ ਤੋਂ ਥੋੜੀ ਲੈਣੀਆਂ ਮੈਂ ਵੀ ਵੋਟ ਪਾਉਣੀ ਹੈ ਨਾ ਵੋਟ ਤਾਂ ਮੇਰੀ ਵੀ ਹੈਗੀ ਆ ਹੁਣ ਬਰਾੜ ਸਾਹਿਬ ਤੋਂ ਸੁਣੋ ਵੋਟ ਤਾਂ ਮੇਰੀ ਵੀ ਹੈ ਜਦੋਂ ਪਹਿਲਾਂ ਕਹਿੰਦੇ ਕਿ ਭਾਈ ਅਸੀਂ ਤੁਹਾਡਾ ਇੰਟਰਵਿਊ ਕਰਨ ਨੂੰ ਤਿਆਰ ਹਾਂ ਪਰ ਸਾਡੀ ਸ਼ਰਤ ਇਹ ਆ ਕਿ ਆਹ ਸਵਾਲ ਕਰਨੇ ਆ ਤੇ ਆਹ ਅਸੀਂ ਪਬਲਿਕ ਦੇ ਨਾਲ ਡਾਇਰੈਕਟ ਗੱਲਾਂ ਨਹੀਂ ਕਰਨੀ ਤੁਹਾਨੂੰ ਬਸ ਹੀ ਕਿੱਥੇ ਜਾਵੇ ਮੈਂ ਇਹ ਨਹੀਂ ਕਹਿ ਸਕਦਾ ਪਰ ਮੈਂ ਇਹ ਕਹਿ ਸਕਦਾ ਕਿ ਇਹ ਭਾਈ ਰਿਫਿਊਜ਼ ਕਰ ਰਹੇ ਨੇ ਥੈਂਕ ਯੂ ਆਈ ਐਮ ਡੂਇੰਗ ਮਾਈ ਜੌਬ ਅਸੀਂ ਸਰੈਂਡਰ ਨਹੀਂ ਕਰ ਸਕਦੇ ਸੀਆਰਟੀ ਦੇ ਰੂਲ ਦੇ ਮੁਤਾਬਕ ਸਰੈਂਡਰ ਨਹੀਂ ਕਰ ਸਕਦੇ ਅਸੀਂ ਕਹਿ ਸਕਦੇ ਤੁਸੀਂ ਆਓ ਗੱਲਬਾਤ ਕਰੋ ਇੱਕ ਐਮਪੀ ਆ ਉਹਨੂੰ ਡਰਾਉਣੀ ਸੀ ਮੈਨੂੰ ਡਰਾਉਣੀ ਸੀ ਆਹ ਕਰ ਦੂੰ ਉਹ ਕਰ ਦੂੰ ਮੈਂ ਕਿਹਾ ਐਕਸਕਿਊਜ਼ ਮੀ ਤੇਰੇ ਮੈਂ ਰਿਕਾਰਡਿੰਗ ਕਰ ਰਿਹਾ ਤੇ ਮੈਂ ਟਰਾਂਟੋ ਸਨ ਟਰਾਂਟੋ ਸੁਣ ਦੇਵਾਂਗਾ ਫਿਰ ਕਹਿੰਦੇ ਆਈ ਐਮ ਅਪੋਲੋਜਾਈ ਉਹ ਰੋਹ ਇਸ ਤਰ੍ਹਾਂ ਪਾਉਂਦੀ ਸੀ ਉਹਦੇ ਪਰਿਵਾਰ ਦਾ ਮੈਂਬਰ ਆ ਇੱਕ ਇਨਫੋਰਸਮੈਂਟ ਡਿਪਾਰਟਮੈਂਟ ਹੈ ਉਹਦੇ ਨਾਲ ਉਲਝ ਗਿਆ ਉਹਨੇ ਦੱਸਿਆ ਕਿ ਇਸ ਤਰ੍ਹਾਂ ਇਹ ਕਰ ਰਹੀ ਹੈ ਇਹਦੀ ਪਰਿਵਾਰ ਦੀ ਮੈਂਬਰ ਕਿ ਉਹਨੂੰ ਤਾਂ ਛੱਡਦੇ ਇੰਨੇ ਬੰਦੇ ਘਰ 'ਚ ਪਾਇਆ ਉਹ ਕਿ ਮੈਂ ਟਿਕਟ ਦੇਣੀ ਆ ਕਹਿੰਦੇ ਜੀ ਮੈਂ ਉਹਦੀ ਆਹ ਇਸ ਤਰ੍ਹਾਂ ਬੋਲਦੀ ਹਾਂ ਆਈ ਟੋਲਡ ਹਿਮ ਮੈਂ ਰੇਡੀਓ ਬੋਲਿਆ ਆਖਿਰ ਮੈਂ ਆਹ ਬੋਲਦੀ ਐਮ ਪੀ ਬੋਲਦੀ ਮੈਂ ਕਿਹਾ ਆਈ ਡੋਂਟ ਕੇਅਰ ਹੂ ਆਰ ਯੂ ਤੂੰ ਐਮ ਪੀ ਹੋਵੇ ਸ਼ੈਂਪੀ ਹੋਵੇ ਮੇਰੀ ਸਿਹਤ ਤੇ ਕੋਈ ਸਲਾਬਾ ਨਹੀਂ ਹੈ ਆਮ ਤੂੰ ਨਾਗਰਿਕ ਆ ਯੂ ਟਾਕਿੰਗ ਟੂ ਜਰਨਲਿਸਟ ਤੁਸੀਂ ਅੱਜ 3 ਸਾਲ ਲਈ 4 ਸਾਲ ਲਈ ਹੈ ਬਾਅਦ ਵਿੱਚ ਲੋਕਾਂ ਨੂੰ ਤੁਹਾਨੂੰ ਜਿਤਾਉਣਾ ਨਹੀਂ ਹੈ ਔਰ ਜਿਤਾਉਣਾ ਵੀ ਨਹੀਂ ਲੋਕਾਂ ਦੇ ਹੱਥ ਕੀ ਉਹਨਾਂ ਲੋਕਾਂ ਨੂੰ ਸਾਡਾ ਜਰਨਲਿਸਟ ਦਾ ਜਰਨਲਿਸਟ ਦੇ ਵਿੱਚ ਸਾਨੂੰ ਕੀ ਸਿਖਾਇਆ ਜਾਂਦਾ ਸੀ ਕਿਸੇ ਨੂੰ ਸਰੈਂਡਰ ਨਹੀਂ ਕਰ ਸਕਦੇ ਸਵਾਲ ਕਰ ਸਕਦੇ ਆ ਔਰ ਸਵਾਲ ਕੀਤੇ ਆ ਹੁਣ ਦੇਰ ਇਜ਼ ਨੋ ਡਾਊਟ ਮਨਿੰਦਰ ਨੂੰ ਅਸੀਂ ਲਾਈਨ ਤੇ ਲੈ ਗਏ ਮੋਸਟ ਵੈਲਕਮ ਉਹ ਹਮੇਸ਼ਾ ਹੀ ਲਾਈਨ ਤੇ ਆਉਂਦੇ ਨੇ ਗੱਲਬਾਤ ਕਰਦੇ ਨੇ ਸਭ ਤਾਲੀਬਾਨ ਲੈ ਗਏ ਉਹ ਲਿਆਉਣ ਲੈ ਦੇ ਔਰ ਇੱਕ ਦੋ ਐਮ ਪੀ ਨੂੰ ਗੱਲਬਾਤ ਕੀਤੀ ਕਹਿੰਦੇ ਸੀ ਸੋਰੀ ਜੀ ਗੱਲ ਨਹੀਂ ਕਰਨੀ ਔਰ ਇੱਥੋਂ ਤੱਕ ਕਿ ਇੱਕ ਐਮ ਪੀ ਨੇ ਮੇਰਾ ਮੈਂ ਹੁਣ ਇਸ ਇਲੈਕਸ਼ਨ ਦੇ ਵਿੱਚ ਮੇਰੇ ਤੋਂ ਬੜਾ ਦਬਾਅ ਤੋਂ ਪਤਾ ਆਪਣੇ ਸਮਾਜ ਸੇਵਾ ਦਾ ਪਾਉਂਦਾ ਮੇਰੇ ਕੋਲੋਂ ਇਲੈਕਸ਼ਨ ਦੇ ਵਿੱਚ ਚੈੱਕ ਲਿਆ ਸੀ ਆਪਣੇ ਹੈਲਪ ਕਰਦੇ ਹਾਂ ਨੋਮੀਨੇਸ਼ਨ ਦੇ ਵਾਸਤੇ ਔਰ ਉਹ ਚੈੱਕ ਕੈਸ਼ ਕੀਤਾ ਹੋਇਆ ਕਿਵੇਂ ਹੋਇਆ ਉਹ ਚੈੱਕ ਜਿਹੜਾ ਆ ਤੁਸੀਂ ਸਰਪ੍ਰਾਈਜ਼ ਹੋਵੋਗੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਦੇਵਾਂਗਾ ਹੁਣ ਬਈ ਮੈਂ ਵੇਟ ਕਰ ਇਲੈਕਸ਼ਨ ਦੀ ਤੇ ਦੇਖੋ ਕਿੱਦਾਂ ਕਿਸ ਤਰ੍ਹਾਂ ਦੁਨੀਆਂ ਦੇ ਵਿੱਚ ਕਹਿਣਗੇ ਕਿਹੜੇ ਵਾਸੀ ਇਹ ਕੰਮ ਕਰਦਾ ਹੈ ਕੰਮ ਨਹੀਂ ਕਰਦਾ ਮੈਂ ਦੱਸ ਚਾਹੁੰਦਾ ਕਿ ਇੱਦਾਂ ਕਰਦੇ ਨੇ ਚੈੱਕ ਜਿਹੜਾ ਹੈ ਜੇ ਤੁਸੀਂ ਨੋਮੀਨੇਸ਼ਨ ਇਲੈਕਸ਼ਨ ਨੋਮੀਨੇਸ਼ਨ ਜਦੋਂ ਹੁੰਦੀ ਤੁਹਾਡੀ ਤਾਂ ਜਿਹੜਾ ਨੋਮੀਨੇਸ਼ਨ ਜਿਹੜਾ ਤੁਹਾਡਾ ਪ੍ਰਧਾਨ ਹੈ ਐਸੋਸੀਏਸ਼ਨ ਹੈ ਤੁਸੀਂ ਉਹਦੇ ਨਾਲ ਕੱਟਣਾ ਹੁੰਦਾ ਤਾਂ ਉਸ ਬੰਦੇ ਨੇ ਆਪਣੇ ਨਾਂ ਤੇ ਕਾਗਜ਼ ਕਰਾ ਲਿਆ ਉਹ ਮੈਂ ਚੈੱਕ ਨਹੀਂ ਮੈਂ ਰਿਹਾ ਪਰ ਮੈਂ ਬੈਂਕ ਤੋਂ ਲੈ ਲੂੰਗਾ ਸੋ ਫਿਰ ਬਾਹਰ ਵਿੱਚ ਫਰਮੈਸ਼ਾਂ ਪਾਉਂਦੇ ਆ ਸੋ ਬੜਾ ਕੁਛ ਹੋਣਾ ਵੇਟ ਕਰੋ ਡੋਂਟ ਵਰੀ ਤੁਸੀਂ ਜਾਣਦੇ ਹੋ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਕੀਤਾ ਕਾਨੂੰਨ ਦੇ ਮੁਤਾਬਕ ਕੀਤਾ ਅੱਜ ਅਸੀਂ ਪ੍ਰੋਮ ਦੇ ਵਿੱਚ ਮਕਸਦ ਮੇਰਾ ਕਿਸੇ ਪਾਰਟੀ ਨੂੰ ਡੈਮੇਜ ਕਰਨ ਦਾ ਨਹੀਂ ਹੈ ਅੱਜ ਦੇ ਪ੍ਰੋਮ ਵਿੱਚ ਮੇਰਾ ਮਕਸਦ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਦੀ ਅਸੀਂ ਰਿਸਪੈਕਟ ਕਰਦੇ ਹਾਂ ਕਰਦੇ ਰਹਾਂਗੇ ਪਰ ਇਹ ਅਸੀਂ ਡਿਸਰਿਸਪੈਕਟ ਨਹੀਂ ਕਰ ਰਹੇ ਪਰ ਅਸੀਂ ਕਹਿ ਰਹੇ ਕਿ ਆਪਣੀ ਜ਼ਿੰਮੇਵਾਰੀਆਂ ਤੋਂ ਉਹ ਭੱਜ ਰਹੇ ਨੇ ਇਹ ਜ਼ਿੰਮੇਵਾਰੀਆਂ ਜੇ ਅਸੀਂ ਗੱਲ ਕਰੀਏ ਮਿਊਂਸੀਪਲ ਵਾਲਿਆਂ ਨੂੰ ਔਰ ਐਟਲੀਸਟ ਮੇਅਰ ਨੇ ਕਾਲ ਕੀਤਾ ਮੈਂ ਇਹ ਕਹਿ ਸਕਦਾ ਜਿਹੜੇ ਬ੍ਰਮਟਨ ਦੇ ਮੇਅਰ ਨੇ ਉਹ ਕਾਲ ਕਰਦੇ ਨੇ ਉਹਨਾਂ ਨੇ ਖੂਬੀ ਹੈ ਜ਼ਿੰਦਗੀ ਦੀ ਉਹ ਹਮੇਸ਼ਾ ਹੀ ਚਾਹੇ ਵੋਟਰ ਹੈ ਚਾਹੇ ਸਪੋਰਟਰ ਹੈ ਉਹਨਾਂ ਨੂੰ ਕਾਲ ਕਰਦੇ ਨੇ ਇਹ ਬਹੁਤ ਵੱਡੀ ਖੂਬੀ ਹੈ ਇਸ ਤਰ੍ਹਾਂ ਹਰਦੀਪ ਗਰੇਵਾਲ ਆ ਉਹਨੂੰ ਕਾਲ ਕਰੋ ਕਾਲ ਦਾ ਜਵਾਬ ਹੁੰਦਾ ਆ ਇਸ ਤਰ੍ਹਾਂ ਆਪਣੇ ਮਨਿੰਦਰ ਨੇ ਆਪਣੇ ਐਮ ਪੀ ਪੀ ਜਿਹੜੇ ਨੇ ਕੀ ਨਾਮ ਲੈਣਾ ਸਿੱਧੂ ਸੰਧੂ ਸਾਹਿਬ ਉਹ ਸਾਡੇ ਜਵਾਬ ਦਿੰਦੇ ਨੇ ਸਰਕਾਰੀ ਜੀ ਜਵਾਬ ਦਿੰਦੇ ਨੇ ਹਾਂਜੀ ਔਰ ਇੱਕ ਦੋ ਐਮ ਪੀ ਜਿਹੜੇ ਨੇ ਉਹ ਭੱਜਦੇ ਨੇ ਕਿ ਉਹ ਭੱਜਦੇ ਨੇ ਸਾਨੂੰ ਪਤਾ ਆ ਸਾਡੇ ਕੋਲ ਬਹੁਤ ਕੁਛ ਪੁੱਛਣ ਲਈ ਅਸੀਂ ਪੁੱਛਾਂਗੇ ਨਹੀਂ ਵੀ ਆਉਣਗੇ ਤਾਂ ਵੀ ਅਸੀਂ ਇਲੈਕਸ਼ਨ ਵਿੱਚ ਦੱਸਾਂਗੇ ਆਹ ਚੀਜ਼ ਕੀਤੀ ਕਿਉਂਕਿ ਸਾਡੇ ਕੋਲ ਹੱਕ ਨੇ ਰਾਈਟਸ ਨੇ ਉਹਨਾਂ ਹੱਕਾਂ ਦੀ ਅਸੀਂ ਵਰਤੋਂ ਕਰਾਂਗੇ ਜੀ ਬਿਲਕੁਲ ਜੀ ਪਰ ਅਸੀਂ ਥ੍ਰੈਟ ਨਹੀਂ ਕਰ ਰਹੇ ਸਾਡੇ ਫਰਜ਼ ਬਣਦੇ ਨੇ ਨਿਭਾਵਾਂਗੇ
जी बिल्कुल ते आपां प्रोग्राम नूं अग्गे तोरदे होए इस वेले पहुंच चुके हैं जी फ्रेंड्स फर्नीचर ते क्योंकि अवतार जी कहिंदे असी भी जिहड़े साडे कस्टमर ते साडे परिवारां दे हक बणदे ने कि ओह डालर बचा सकन अपने विसाखी सेल ते आके सो अवतार जी किस तरह दे तुसीं साडे कस्टमर ने साडे परिवारां लई किहड़ी डील लैके आए हो बिलकुल महाराजा स्टाइल बेडरूम सेट रियल मार्बल किंग साइज $6,000 नो ओनली फॉर $3,000 $3,000 ਦੇ ਵਿੱਚ ਇਹ ਪੂਰਾ ਬੈਡਰੂਮ ਸੈੱਟ 8 ਪੀਸ ਬੈਡਰੂਮ ਸੈੱਟ ਕਿੰਗ ਸਾਈਜ਼ ਰੀਅਲ ਮਾਰਬਲ ਓਨਲੀ ਫੋਰ $3,000 $3,000 ਦੇ ਵਿੱਚ ਕੰਪਲੀਟ 8 ਪੀਸ ਬੈਡਰੂਮ ਸੈੱਟ ਤੇ ਨਾਲ ਮੈਟਰਸ ਫ੍ਰੀ ਫ੍ਰੀ अवतार जी अवतार जी ए बेड किते हीटर ता नहीं तुसी दोनों जाने टी शर्टा जो फिर दे हीटर बेड सर अंदर हॉट डीला इनियां आ कर भेजी गर्मी बहुत हो गई टेम्परेचर बहुत हॉट हो गया इस करके हाफ स्लीव निर्मल मान जी ऊड़ा डिस्ट्रीब्यूशन के मालिक ने थोड़ा कर्जा माफ कर देने अपना कर्जा माफ कराना चाहते हो निर्मल मान का नंबर है 888-888-9914 ठा करके कर्जा माफ कराना तो निर्मल मान जी कैनेडा अमेरिका लोगों ने कर्जा माफ कर देने कारा वैना एसयूवी लेना चाहते हो कैडलिक दी कारा एसकलेट गड्डियां तुसी ट्रेड कर सकते हो बिना डाउन पेमेंट ब्रांड नूं लै सकते हो कोई साइन करवाउण दी लोड़ नहीं हाइबिटन बवीड दे कोल हुरुना प्लाज दे ओपोजिट फ्रॉस्ट कैडलिक दा नंबर है 9054080126 असीं नैक्सट कॉल ते जा रहे हैं ते इह ने साडे स्टूडियो विच विनय सैनी जी जिन्हां दे घर दे विच 3:26 अर्ली मॉर्निंग 26 मार्च नूं चोरी हुई अते चोरी दे विच 3 लोक सन जिहड़े कि रेंज रोवर विच आए चिट्टा रेंज रोवर सी अते थैंक्स गॉड के नुकसान नहीं हुआ एक बच्चा 5 साल का दूजा बच्ची 16 महीने की और इन डर सी कि मेरी बच्ची है बच्चा सेफ रहन तो जिस करके होश में रहे जोश में नहीं आए आई एम रियली थैंक्स टू जी बिल्कुल जी ते नाल ही प्रोग्राम नूं अगे तोर दिया मैं दस दिया कि अज फ्राइडे है तो लगातार साडी टीम कोशिश कर रही कि टैली टाइम तो सोनू जी नूं लिआंदा जावे पर दस दिए कि थ्रू आउट द वीकएंड जिहड़ा इह टैली टाइम दीआं सारीआं लोकेशनस खुल्लियां रहणगीआं क्योंकि लोकां नूं कन्फ्यूजन है क्या सोलर क्लिप्स करके की बंद है की खुला बस साहब सो बहुत जल्दी सोनू जी लेके आवांगे नंबर 1 कॉल लाइन ते हो हेलो जी कैरी ऑन बस जी मैं ਤੁਹਾਡਾ ਰੇ ਟੀਵੀ ਵੀ ਦੇਖਦਾ ਹੋਰ ਵੀ ਪ੍ਰੋਗਰਾਮ ਸੁਣੇ ਆ ਉਹਨਾਂ ਤੋਂ 3-4 ਪੁਆਇੰਟ ਮੈਨੂੰ ਪਤਾ ਲੱਗੇ ਆ ਜੀ ਇੱਕ ਤੇ ਇਹਨਾਂ ਦੇ ਵਿੱਚ ਜਿਹੜੇ ਫੜ ਲੈਂਦੇ ਆ ਮਿਨੀਮਮ ਸੈਂਟੈਂਸ ਕੋਈ ਨਹੀਂ ਹੈ ਵੀ ਇਹਨਾਂ ਨੂੰ 1 ਦਿਨ ਦੀ ਕੈਦ ਹੋਏਗੀ 1 ਹਫ਼ਤੇ ਜਾਂ ਕੁਝ ਵੀ ਇਸ ਕਰਕੇ ਉਹ ਛੱਡ ਦਿੰਦੇ ਆ ਦੂਸਰਾ ਜਿਹੜੀਆਂ ਇਹਨਾਂ ਦੀਆਂ ਜੇਲਾਂ ਉਹ 120% ਫੁੱਲ ਆ ਇਹਨਾਂ ਨੇ ਨਵੀਂ ਜੇਲ ਕੋਈ ਨਹੀਂ ਬਣਾਈ ਔਰ ਇਹਨਾਂ ਦੇ ਬੱਚਿਆਂ ਦੇ ਵਾਸਤੇ ਹੁੰਦੀ ਹੈ ਬੋਸਟਲ ਜੇਲ ਜੇਲ ਜਿਹਨੂੰ ਆ ਬੂਟ ਕੈਂਪ ਵੀ ਕਹਿੰਦੇ ਆ ਉੱਥੇ ਇਹਨਾਂ ਨੂੰ ਫੜ ਕੇ ਇਹਨਾਂ ਦਾ ਸੁਧਾਰ ਕੀਤਾ ਜਾ ਸਕਦਾ ਉੱਥੇ ਰੱਖ ਕੇ ਥੈਂਕ ਯੂ ਜੀ ਥੈਂਕਸ ਅਗਲੀ ਕਾਲ ਸਰ ਲਾਈਨ ਨੰਬਰ 3 ਜੀ ਜਸਵੀਰ ਜੀ ਜੀ एकदम बंदा अंदर नहीं आ सकता याद रो कोई ना कोई हल कर सकते क्योंकि जिन्या भी वैनकूवर शॉपा है नवी बन रही या नवे घर बनाए हरेक के अगे अपने इन्होंने यही लोहे दे ग्रिला हुण लवाउण लग गए जरूर करके सेफ्टी थोड़ी ज्यादा रह जाती है ਸਾਡੇ ਕਿਉਂਕਿ ਮੈਂ ਵੀ ਸਕਿਉਰਟੀ ਦਾ ਕੰਮ ਕਰਦਾ ਉੱਥੇ ਸਾਡੇ ਅਸੀਂ ਆਮ ਇਹ ਦੇਖਦੇ ਹਾਂ ਐਵੇਂ ਥੋੜੀ ਸੇਫਟੀ ਹੁੰਦੀ ਕਿ ਬੰਦਾ ਇੱਕਦਮ ਅੰਦਰ ਨਹੀਂ ਆਊਗਾ ਜਦ ਨੂੰ ਤੁਸੀਂ ਕੁਛ ਨਾ ਕੁਛ ਕਰ ਸਕਦੇ ਹੈ ਥੈਂਕ ਯੂ ਮੈਂ ਇਹੀ ਕਹਿਣਾ ਸੀਗਾ ਬਾਸੀ ਸਾਹਿਬ ਜੋ ਭਾਜੀ ਕਹਿੰਦੇ ਨੇ ਮੇਰੀ ਵਾਈਫ ਵੀ ਹੁਣ ਉਹੀ ਲਗਵਾ ਰਹੀ ਹੈ ਸੋ ਹੁਣ ਅਸੀਂ ਕੀ ਕਰ ਰਹੇ ਹਾਂ ਜਿੱਦਾਂ ਤਨਜ਼ਾਨੀਆ ਤੇ ਇੰਡੀਆ ਸ਼ਟਰ ਨਹੀਂ ਹੁੰਦੇ ਦੁਕਾਨਾਂ ਦੇ ਬਾਅਦ ਉਹ ਲਗਾ ਰਿਹਾ ਮੈਂ ਘਰ ਆਪਣੇ
इट्स सैड बट मेरी वाइफ हुन चाहती है तो उसकी सेफ्टी उदे यू नो कि हुन ट्रामाटाइज्ड है तो जो चाहती है मैं आई एम डूइंग इट सो शी वॉन्ट्स द शटर सो सैड है कि पर असी लगा रहे हैं नहीं जो लगाओ जरूर पर हर बंदा अफोर्ड नहीं ना कर सकता गल तो यह है नहीं बस यार इतनी महंगी नहीं है जी लोगों से तो संदेह पे ने कि असी मॉर्गेज घर की किवें देनी है आई अंडरस्टैंड सेफ्टी बेस्ट है पर ये नालों ये चीज़ें करने नालों कितना पैसा खर्च होगा लोगों का ट्रूडो साहब जी की चाहिए आ कि अपने लॉ के कानून के सोध लेके आन इन्नी सख्ती वरतन कि कुछ धारा योजना जी सख्त कर कि जिन्होंने लोग जो किसी हालत में उन्होंने जमानत ना मिले कई कई महीने सी बासी साहब मेरा मेरा क्वेश्चन आया कि आप गड्डियां फाड़ते हैं लाइक रीसेंटली 600 गड्डियां फड़ियां इट्स गुड कि गड्डियां रिकवर हो रही हैं मेरा क्वेश्चन आया कि जेड़े बंदे फड़े हैं उन्होंने तुसी बेल क्यों दे रहे हो कितने हाँ। तुसी हाउस अरेस्ट दे रहे हो एक पाजी ने कहा कि इन्हां दियां जेलां फुल है बट दैट्स नॉट माई प्रॉब्लम आई एम पेइंग माई टैक्सेस ऑन टाइम तू ही अपना इंफ्रास्ट्रक्चर तुसी अपना खड़ा करो दैट्स नॉट माई रिस्पॉन्सिबिलिटी गैट द जेल्स तुसी बंदे नु हाउस अरेस्ट दे रहे हो बंदा घर बैठा नैटफ्लिक्स देखता पिया आओ कि आ कोई दैट्स नॉट अ पनिशमेंट क्राइम वधन दा कारण असीं अगली कॉल जांदे आ आओ क्राइम नु रोकणा ते किवें रोकणा ते क्राइम जिहड़ा वध रिहा जिम्मेवार कौन है इह सानू दस्सो तुसीं कि जिम्मेवार घर दा मालक है उहनूं ग्रैल लाउणियां पैणगियां करने अगे जां फिर उहनां नूं कोई ऐसी नवी टेक्नोलॉजी की वायरिंग करनी चाहिए घर के आले दुआले लोगों के मॉर्गेज लोगों ने बिल नहीं पे हो रहा है तो यह वाधू जोड़ा पिया खर्चा आया वह कि पे करेंगे चाहे फिर जो असी बार लोन लिया गवर्नमेंट माफ कर दे लोगों का तो अपना पैसा उधर खर्च लेना कुछ ना कुछ वन वे अदर वे करना पवेगा सो ट्रूडो साहब जोड़े ने इंस्पैक्टर ने प्राइम मिनिस्टर ने और तीजी बारी बने ने और असं चाहते हैं कि ट्रूडो साहब एक चंकी सोच के मालक ने असी रिस्पैक्ट करते हैं पर नाल दी नाल ट्रूडो साहब आप जी जो जिम्मेवारियां है तुम उन्होंने तो ना भजो अपोजिशन भी तुम घेर रही है मैं लीडर नहीं है हो सकता कि मैं लिबरल होव ट्रूडो साहब हो सकता मैं तुम आप जी ने वोट पाई हो जरूरी नहीं आप जी ने मैं थोड़ी पार्टी पाई हो पर जिस पार्टी को वोट पानी है मैं देखना आया कि जो मेरे इलाके कैंडिडेट ही शी है कौन वो कैपेबल है वो परसनैलिटी है उन्हें कुछ किया है चेंज जो तक नहीं होगा अमेंडमेंट नहीं होगी कानून चेंज नहीं हो सकते पार्लीमेंट ने जो चोणा वेले जो भाईचारा इंडियन जो भी है बारे कोई गल नहीं करते क्योंकि पॉलिटिशियनों नूं पता है कि सिखां दी मानसिकता भी 84 दे बारे बहुत माड़ा होया असीं इउं कर देंगे असीं इउं कर देंगे उन्हूं असीं अखां बन के वोटां पा ठीक है वो माड़ी गल घटना हुई जो 84 च होया पर सानूं पंजाब विच भी लोकां ने इस करके वोटां लै जांदे आ इत्थे भी है ना जदों तक असीं अपनी मानसिकता नहीं बदलते है ना 84 जिहड़ी घटना हुई माड़ी हुई अत माड़ी हुई पर उसका इलाज किसी कोल भी हुण कोई नहीं पास्ट समा हो गया उहनूं जिवें मुगलां ने 5 बार दरबार साहब तोड़िया उहनूं असीं बार बार पाकिस्तानियों नाल थोड़ा लड़ी जावांगे ठीक है ना सो सिखां नूं अपनी मानसिकता बदलनी पएगी करेला ला लोगे तो जिन्हां कोल हथियार है वह हथियार लैके जां दूजे जिहड़े वैपन लैके अंदर आ जाणगे भन तोड़ करनगे हथियारियां नाल तो उहदा कोई हल नहीं हल है कॉन्स्टिट्यूशन च अमेंडमेंट चाहिए है जो चोणा होंदियां ने इन्हां ते प्रैशर पाया जाए परंतु अखीर विच की है कि सिख कौम धर्म के मुद्दे ते आके वोटां पा के ते फिर खाली हत्थ पर करदे आपां सारे मेहरबानी अगली कॉल प्लीज नेक्स्ट कॉल जांदे सी आओ सानूं कॉल करो और 26 मार्च नूं 3:26 मिनट ते ब्रह्मटन दे विच चोरी हुंदी चोरी जिस विच घर विच हुंदी आ विनय सैनी जी जिन्होंने दो बच्चे ने एक 16 महीने की लड़की है नन्नी मुन्नी तो एक 5 साल का बच्चा जो कि उठ के डैड के नाल खड़ जाता और इन केस ये लोग होश विच नहीं होंदे ये जोश विच आउंदे ने तां जिहड़े घर दे मालक है जोश विच जे होंदे तां होश विच ना होंदे कोई ऐसी गड़बड़ हो जाती तो बच्चों का भविख या इन्हों का भविख जिहड़ा है ये इन्होंने मद्देनजर रख के कोई ऐसी फिजिकली एक्टिविटी नहीं की सो आई सल्यूट यू थोड़ी थिंकिंग नो आई एम टेकिंग नेक्स्ट कॉल की विचार ने थोड़े नंबर 4 कॉलर लाइन पे आप जी नंबर 4 कॉलर लाइन पे जी हेलो हां जी
आवाज नहीं आ रही थोड़ी मैं गल कर रहा जी बासी जी आवाज जी नहीं आ रही सो सब वेट ना करो सो आओ मेरे पास समा बड़ा घट है सो इन हालात थोड़े सामने असीं अज एक एग्जाम्पल पेश की है आम तौर पर असीं टैलीफोन से गलबात करते हैं कई लोग महसूस करते हैं कि फोटो लाई है पता नहीं कि लाई है कौन है तुम हम सब जानते हो कि फिजिकल तौर पर स्टूडियो अपना समा कड के आए ने लोगों ने दसन आए ने कि भाई ब्रह्मटन के हालात दिनों दिन बढ़ते जा रहे हैं और एक तो इन्होंने साफ स्पष्ट किया कि मैं पॉलिटिशियन चाहे वह म्यूनसिपल चाहे फिर वह फैडरल चाहे फिर वह प्रोविंशियल है उन्होंने कॉल किया पर उन्होंने फिजिकली तौर पर इन्होंने घर के एम पी पी हरदीप गरेवाल आए हैं आई अंडरसटैंड हीज जंग एंड ही अंडरसटैंड हिज विजन तो दूजा मेयर की ड्यूटी बनती है मेयर साहब ने आप इन्होंने कॉल किया तो पूछा बिल्कुल है ना आई थिंक मेयर साहब डिजर्व माई सलूट टू 100% जो एम पी नहीं आए इन एम पी चाहिए निकम्मे नलायक एम पी जे ने और इन्हों फर्ज बनता है कि अपने वोटर्स के दुख सुख बचाउन कोई समा हों पहला अज तो 20-30 साल पहला जो मल्ली साहब डॉक्टर रूबी डाला परम जो एम पी बने आ मल्ली साहब जे किसी डैथ हो कम्यूनिटी बड़ी घट से जानते कि कोई परिवार का मैंबर संस्कार तो नहीं बनाने फ्यूनल से यह आप पुछते लियाओ मैं जी वीजा दवा आप काम कर रहे थे अजक आप जाना पैंता रिक्वेस्ट करनी पैंती तो आदमी वीजे मिलते नहीं बस जो स्टूडेंट आ उन्होंने माँ बाप न बच्चों को वीजा 2 साल स्टडी कर तो उन्होंने माँ बाप न बच्चों वीजे 10 साल दे रहे हैं बट इट इज नॉन सेंस मैं हैरानी वाली गल है अच्छा उन्होंने कोई उन्होंने घर नहीं है रहने वास्ते जगह नहीं है इंश्योरेंस नहीं है टैक्स पेयर मनी नहीं देंगे असं टैक्स पेयर मनी देंगे तुम कोई सद के वेख लो ब्याह शादी से या फिर कोई ऐसा दुख से तो थोड़ा वीजा रिफ्यूज कर देंगे जी मुड़के नहीं आने वापस तो उस मुड़के नहीं आते इतने काम करते हैं सो सारा कुछ ये जो जहालत इस देश में आई है जिम्मेवारी जो पॉलिटिशियन ने फैडरल सिस्टम है इमीग्रेशन सिस्टम फैडरल सिस्टम है जी चोरिया का बदना चोरिया का कटना किसी हल्ते जाना असं ये दोष पुलिस नहीं दे सकते क्योंकि लॉ इतने इदा दे हम पुलिस की करे बेचारी देखो जी बासी साहब तुम उन्होंने गल की जो लीडर ने पैट्रिक ब्राउन उन्होंने मैं फोन आया साढ़े जो डेप्यूटी मेयर ने हरकीरत सिंह ही वॉज इन इटली मैं उन्होंने भी फोन हरदीप गरेवाल मेरे घर उसी दिन आया गुरप्रताप तूर वो भी मेरे घर आए सारे मिस्टर सिद्धू जो एम पी सारे दे फोन से आए बट आई एम नॉट सैटिस्फाइड विद द आंसर्स आई जस्ट नीड टू नो आई डोंट वॉन्ट पॉलिटिशियन आंसर्स मैं आनी चाहिए जी मैं पहला गल की कि साढ़े 4 हैलीकॉप्टर आ असी फंडिंग इंक्रीज करती आई डोंट रियली केयर अबाउट आई मीन आई डू केयर बट राइट नाउ आई डोंट केयर मैं नहीं मिले मैं कला आ जवाब चाहिए आई डोंट नो किनू पूछा कि मैं रात सेफली कि सोव मेरी जनानी का स्ट्रैस कि जाए तो मेरा न्याणा विदा जो ट्रामाटाइज होएगा उन्होंने मैं की जवाब देव मैं आ तीन दो तीन चीज़ों के सवाल है मैं किसी तो भी आ जवाब नहीं मिल रहे बेसिकली मैं अच्छे तो क्यों आया हाँ कि जो मेरे नाल होया बासी साहब किसी जिन्हें भी बंदे सुन रहे ने देख रहे ने किसी के नाल भी हो सकता अप टू दिस पॉइंट बासी साहब जिथे असी रेंदे ने असी आंढ गुआंढ ने कट्ठे होकर बिकॉज आई डिड नॉट गैट द पुलिस जी मैं उन्होंने कहा कि गड्डी चक्कर कड़े वो नहीं हुई असी आंढ गुआंढ ने हूँ प्राइवेट सिक्योरिटी हायर की है बेसिकली मंडे टू संडे रात के 11 बजे तो लैके 6 बजे तक गड्डी ने पेट्रोलिंग करनी है इट इज़ अ कॉस्ट टू मी नॉट जस्ट टू मी आई एम वेरी हैप्पी कि मैं अपने गुआंढी नू एक बारी पूछया 100 कार ऑलमोस्ट रेडी हो जाने ने ते असी हर बंदे ने फैमिली ने महीने का पेमेंट करना ते वह बंदे ने पेट्रोलिंग करनी है बट माई क्वेश्चन इज वाई शुड वी डू दैट डू वी रियली नीड टू डू दैट No, because you're paying tax already. Exactly. You pay tax. So, city will pay. Do. हाँ जी, बिल्कुल. So, provincial tax भी कर दो. बिल्कुल. So, central government नो वाले federal government नो पैसे pay कर दो. बिल्कुल. और जैसे pay कर दो tax दिन जानते हो तो ये फिर पैसे ये डाय उस पैसे के बच्चों के बातें में चलाना चाहिए ना नो. बिल्कुल. सारे कहते कि फंडिंग बद रही है फंडिंग बद रही है पर साडे काम ते जिन्ने भी है घट गए ने मैं याद है गारबेज ते रीसाइकलिंग मेरी हर हफ्ते निकलती सी अज एवरी अदर वीक होगी जो स्नो गिरदी है घर के अगे एडा ढेर कर देंगे वो सानू चकनी पैंती है व्हाट्स हैपनिंग यू नो मैं याद आ बासी साहब जो तुम आ कंट्री च आए थे मेरे मदर इन लॉ जी जानती है सानू दसते होंगे कभी घर ताले नहीं लगाए
ਤੁਹਾਨੂੰ ਸੁਣ ਕੇ ਬੜੀ ਖੁਸ਼ੀ ਜਿਹਨਾਂ ਲੋਕਾਂ ਨੇ ਜਿਹੜਾ ਲੋਨ ਗਵਰਨਮੈਂਟ ਨੇ ਦਿੱਤਾ ਸੀ ਤੁਸੀਂ ਪੇ ਨਹੀਂ ਕਰ ਸਕੇ ਹੁਣ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਉਹ ਤੁਸੀਂ ਆਪਣੀ ਕਾਰਪੋਰੇਸ਼ਨ ਜਿਹੜੀ ਹੈ ਇਹਨਾਂ ਨੂੰ ਡੀਲ ਬਣਾ ਲਓ ਸੋ ਕਾਰਪੋਰੇਸ਼ਨ ਤੇ ਲਿਆ ਹੋਇਆ ਪੈਸਾ ਇਹ ਆਪਣੇ ਆਪ ਪੇ ਕਰਨਗੇ ਅਤੇ ਤੁਹਾਨੂੰ ਬਿਲਕੁਲ ਕਰਜ਼ੇ ਤੋਂ ਮੁਕਤ ਕਰਨਗੇ ਅਹਿਮਦ ਮਲਿਕ ਜੀ ਅੱਗੇ ਚੱਲ ਕੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਸਵੀਟ ਵੈਲ ਦੇ ਸੁੱਖਾ ਜੀ ਕਹਿੰਦੇ ਨੇ ਕਿ ਤੁਸੀਂ ਵਿਆਹ ਸ਼ਾਦੀ ਦੇ ਕੋਈ ਫੰਕਸ਼ਨ ਹੈ ਬੈਠ ਕੇ ਖਾਣਾ ਖਾਣਾ ਘਰ ਮੰਗਾਉਣਾ ਮੋਬਾਈਲ ਟਰੱਕ ਵੀ ਨੇ ਅਤੇ ਨਾਲ ਨਾਲ ਇਹਨਾਂ ਦਾ ਪਾਰਟੀ ਹਾਲ ਵੀ ਹੈ ਸੋ ਸਵੀਟ ਵੈਲ ਦੇ ਸੁੱਖਾ ਨੰਬਰ ਹੈ 4096981 ਤੇ ਕਾਲ ਕਰ ਸਕਦੇ ਹੋ ਨਾਲ ਦੱਸੀਏ ਕਿ ਫਰੋਸਟ ਕੈਟਲਿਕ ਵਾਲੇ ਹਾਈਪਟਨ ਬਵੀਡ ਦੇ ਕੋਲ ਇੱਕ ਬਹੁਤ ਵੱਡਾ ਸ਼ੋਰੂਮ ਹੈ ਜਿਹਨਾਂ ਨੇ ਬ੍ਰਾਂਚ ਆਸ ਪਾਸ ਨੇ ਬ੍ਰੈਂਡ ਨੇ ਤੁਸੀਂ ਐਸਕਲੇਟ ਗੱਡੀਆਂ ਜਾਂ ਫਿਰ ਤੁਸੀਂ ਲੈਣਾ ਚਾਹੁੰਦੇ ਹੋ ਟਰੇਡ ਕਰਕੇ ਕਾਰਾਂ ਜੀ ਐਮ ਸੀ ਦੀਆਂ ਮੋਰਗੇਜ ਰੱਬ ਨਾ ਕਰੇ ਜੇ ਤੁਹਾਡੇ ਪਰਿਵਾਰ ਦਾ ਮੈਂਬਰ ਜਿਹੜੀ ਕਮਾਈ ਕਰਦਾ ਆ ਜਿਹੜੇ ਸਿਰ ਤੇ ਘਰ ਚੱਲਦਾ ਆ ਕੁਝ ਹੋ ਜਾਵੇ ਬਿਮਾਰ ਹੋ ਜਾਵੇ ਡਿਸਬਿਲਟੀ ਚੱਲ ਜਾਵੇ ਤਾਂ ਉਹਦੀ ਜਿਹੜੀ ਮੰਥਲੀ ਇਨਕਮ ਆ ਉਹ ਰੁਕ ਜਾਵੇਗੀ ਪਰ ਜੇ ਤੁਸੀਂ $10-15 ਮਹੀਨੇ ਦੇ ਕੇ ਉਹ ਇੰਸ਼ੋਰੈਂਸ ਕਰਾਈ ਹੋਈ ਆ ਤਾਂ ਤੁਹਾਡੀ ਜਿਹੜੀ ਮੰਥਲੀ ਇਨਕਮ ਸੋਰਸਿਸ ਨੇ 7,000-8,000 ਉਹ ਤੁਹਾਨੂੰ ਮਿਲਣਗੇ ਦਵਾਈਆਂ ਦਾ ਖਰਚਾ ਮਿਲੂਗਾ ਪਲੱਸ ਤੁਹਾਡੀ ਕਾਰ ਦੀ ਕਿਸ਼ਤ ਦਿੱਤੀ ਜਾਵੇਗੀ ਤੁਹਾਡੇ ਬਿੱਲ ਪੇ ਕੀਤੇ ਜਾਣਗੇ ਅਤੇ ਤੁਹਾਨੂੰ ਜ਼ੀਰੋ ਮਤਲਬ ਵੇਟਿੰਗ ਟਾਈਮ ਹੈ ਰਾਈਟ ਵੇ ਇਹ ਪੈਸੇ ਸ਼ੁਰੂ ਹੋ ਜਾਣਗੇ ਸੋ ਇਹ ਇੰਸ਼ੋਰੈਂਸ ਕਾਲ ਨੰਬਰ ਹੈ 4165672268 ਤੇ ਬੰਦਾ ਨੂੰ ਕਾਲ ਕਰੋ ਅੱਜ ਤੁਸੀਂ $10-12 ਦੇ ਕੇ ਇੰਸ਼ੋਰੈਂਸ ਕਰਾਓ ਬਿਮਾਰ ਹੋ ਜਾਵੋ ਸੱਟ ਲੱਗ ਜਾਵੇ ਤੁਹਾਨੂੰ ਸੇਮ ਡੇ ਤੁਹਾਡੀ ਇਨਕਮ ਜੋ ਮਹੀਨੇ ਦੀ ਹੈ $7,000-8,000 ਉਹ ਮਿਲਣੀ ਸ਼ੁਰੂ ਹੋ ਜਾਣੀ ਹੈ ਪਲੱਸ ਜੇ ਕਾਰਾਂ ਲਈਆਂ ਉਹਦੀ ਕਿਸ਼ਤ ਦੇਣ ਲੱਗ ਪੈਣਾ ਪਲੱਸ ਤੁਹਾਡੇ ਹੋਰ ਯੂਟੀਲਿਟੀ ਬਿੱਲ ਉਹਨਾਂ ਨੇ ਪੇ ਕਰਨੇ ਆ ਔਰ ਤੁਹਾਡਾ ਐਂਬੂਲੈਂਸ ਦਾ ਇਹ ਲੈਫਟ ਜਿਹੜਾ ਖਰਚਾ ਹੈ ਉਹ ਵੀ ਪੇ ਕਰਨਾ ਆ ਸੋ ਤੁਸੀਂ ਬਾਹਰ ਗਏ ਬਿਮਾਰ ਹੋ ਗਏ ਹੋ ਤੁਹਾਡੀ ਏਅਰਲਾਈਨ ਜਿਹੜੀ ਹੈ ਤੁਹਾਨੂੰ ਡੇਟ ਚੇਂਜ ਕਰਨੀ ਪੈਂਦੀ ਹੈ ਹੋਸਪਿਟਲ ਰਹਿੰਦੇ ਹੋ ਹੋਟਲ ਰਹਿੰਦੇ ਹੋ ਉਹ ਵੀ ਪੇ ਕਰਦੇ ਇਹ ਇੱਕ ਐਸੀ ਇੰਸ਼ੋਰੈਂਸ ਹੈ ਜਿਹੜੀ ਤੁਹਾਨੂੰ ਕਰਾਉਣ ਲਈ ਬੰਦਰਾਂ ਨੂੰ ਕਾਲ ਕਰਨਾ ਚਾਹੀਦਾ ਹੈ 4165672268 ਸ਼ੇਰ ਆਟਾ ਲਿਆਓ ਪਕਾਓ ਅਤੇ ਖਾਓ ਜੋ ਗੁੰਨਣ ਬੜਾ ਆਸਾਨ ਹੈ ਸ਼ੇਰ ਆਟਾ ਕੈਨੇਡਾ ਅਮਰੀਕਾ ਵਿੱਚ ਲੋਕਾਂ ਦੀ ਪਹਿਲੀ ਪਸੰਦ ਹੈ ਜੋ ਕਿ ਤੁਹਾਨੂੰ ਊਰਜਾ ਤੁਹਾਨੂੰ ਐਨਰਜੀ ਦਿੰਦਾ ਹੈ ਸ਼ੇਰ ਆਟਾ ਮੇਸ਼ੁਰ ਹਰ ਦੁਕਾਨ 'ਤੇ ਤੁਹਾਡੇ ਸਿਰ 'ਚ ਉਪਲਬਧ ਹੈ ਇੱਕ ਤਲਵਿੰਦਰ ਗਿੱਲ ਵਕੀਲ ਨੇ ਬੜੇ ਉੱਘੇ ਵਕੀਲ ਨੇ ਤੁਹਾਡੀ ਭਾਸ਼ਾ ਬੋਲਦੇ ਨੇ ਤੁਸੀਂ ਅੰਟਾਰੀਓ ਸੂਬੇ ਵਿੱਚ ਰਹਿੰਦੇ ਹੋ ਤੁਹਾਡੇ ਇਸ ਕੰਮ 'ਤੇ ਸੱਟ ਲੱਗ ਜਾਂਦੀ ਹੈ ਜਾਂ ਤੁਹਾਡਾ ਐਕਸੀਡੈਂਟ ਹੋ ਜਾਂਦਾ ਬੈਨੀਫਿਟ ਤੁਹਾਨੂੰ ਜੋ ਮਿਲਦੇ ਸੀ ਉਹ ਬੰਦ ਕਰ ਦਿੱਤੇ ਆ ਤੁਹਾਡੇ ਰਾਈਟ ਵੇ ਬੈਨੀਫਿਟ ਸ਼ੁਰੂ ਕਰਾ ਲੈਣਗੇ ਅੱਜ ਅਸੀਂ ਕੋਰਟ ਵਿੱਚ ਜਾ ਕੇ ਕੇਸ ਆਪਣਾ ਲੂਜ਼ ਕਰ ਚੁੱਕੇ ਹੋ ਤੁਹਾਡਾ ਕੇਸ ਰੀਓਪਨ ਕਰਨਗੇ ਆਪਣੀ ਫੀਸ ਬਾਅਦ ਵਿੱਚ ਚਾਰਜ ਕਰਨਗੇ ਪਹਿਲਾਂ ਤੁਹਾਡਾ ਬੈਨੀਫਿਟ ਸ਼ੁਰੂ ਕਰਾਉਣਗੇ ਅਤੇ ਬੈਨੀਫਿਟ ਦਵਾਉਣਗੇ ਇਸ ਲਈ ਤਲਵਿੰਦਰ ਗਿੱਲ ਜੀ ਕਹਿੰਦੇ ਨੇ ਜਦੋਂ ਵੀ ਤੁਹਾਨੂੰ ਵਕੀਲ ਦੀ ਲੋੜ ਹੋਵੇ ਸੱਟ ਲੱਗੀ ਹੋਵੇ ਐਕਸੀਡੈਂਟ ਹੋਇਆ ਹੋਵੇ ਤਾਂ ਤਲਵਿੰਦਰ ਗਿੱਲ ਨੂੰ ਕਾਲ ਕਰੋ 4086427758 ਅਸੀਂ ਦੋ ਸੰਦੇਸ਼ ਬਾਅਦ ਤੁਹਾਨੂੰ 5 ਮਿੰਟ ਹੋਰ ਦੇਵਾਂਗੇ ਪਰ ਤੁਸੀਂ ਲੇਟ ਆਨ ਕੀਤਾ ਬ੍ਰਮਟਨ ਵਿੱਚ ਸਾਡੇ ਸਟੂਡੀਓ ਵਿੱਚ ਹਾਜ਼ਰ ਨੇ ਇਸ ਵੇਲੇ ਬਿਨੇ ਸੈਣੀ ਜੀ ਜਿਨ੍ਹਾਂ ਦੀ ਉਮਰ 40 ਸਾਲ ਹੈ ਦੋ ਬੱਚਿਆਂ ਦੇ ਬਾਪ ਨੇ ਅਤੇ ਇਹਨਾਂ ਦਾ ਜੀਵਨ ਸਾਥੀ ਇਸ ਵੇਲੇ ਸਟ੍ਰੈਸ ਵਿੱਚ ਹੈ ਰਾਤ ਨੂੰ ਨੀਂਦ ਨਹੀਂ ਆ ਰਹੀ ਸੁਭਾਵਿਕ ਹੈ ਕਿ ਘਰ ਦੇ ਵਿੱਚ ਬੰਦੂਕ ਲੈ ਕੇ ਐਂਟਰ ਹੋ ਜਾਣਾ ਡਿਮਾਂਡ ਕਰਨਾ ਵਹੀਕਲ ਦੀ ਛੋਟੇ ਛੋਟੇ ਬੱਚਿਆਂ ਨਾਲ ਜਾਗ ਜਾਣਾ ਬੱਚਿਆਂ 'ਤੇ ਕਿੰਨਾ ਬੈਡ ਇੰਪੈਕਟ ਪਿਆ ਹੋਊਗਾ ਬੱਚਿਆਂ ਦੇ ਦਿਮਾਗ 'ਤੇ ਅਸਰ ਪੈ ਸਕਦਾ ਅਤੇ ਇਹ ਸਾਰੇ ਜ਼ਿੰਮੇਵਾਰੀਆਂ ਤੋਂ ਮੁਨਕਰ ਹੋ ਰਹੇ ਨੇ ਅਤੇ ਢੁਕਵਾਂ ਜਵਾਬ ਨਹੀਂ ਦੇ ਰਹੇ ਸਗੋਂ ਕਿ ਸਲਾਹ ਦੇ ਰਹੇ ਨੇ ਐਡਵਾਈਸ ਔਰ ਰਿਸਪੋਂਸੀਬਿਲਟੀ ਤੋਂ ਭਜਣਾ ਰਿਸਪੋਂਸੀਬਿਲਟੀ ਜਿਹੜੀ ਆ ਇਹ ਸਰਕਾਰਾਂ ਕਿਉਂ ਨਹੀਂ ਲੈ ਰਹੀਆਂ ਇਹ ਤੰਤਰ ਸਰਕਾਰਾਂ ਨੇ ਇੱਕ ਤੁਹਾਡੇ ਮਿਊਂਸੀਪਲ ਹੈ ਦੂਸਰੀ ਤੁਹਾਡੀ ਪ੍ਰੋਵਿੰਸ਼ੀਅਲ ਹੈ ਅਤੇ ਤੀਜੀ ਤੁਹਾਡੀ ਉੱਪਰਲੀ ਸੈਂਟਰ ਦੀ ਸਰਕਾਰ ਹੈ ਲੋਕ ਕਿਹੜੀ ਸਰਕਾਰ ਤੋਂ ਦੁਖੀ ਹੈ ਇਹ ਤੁਸੀਂ ਆਪਣੇ ਆਪ ਨੂੰ ਪੁੱਛੋ ਸਾਨੂੰ ਦੱਸੋ ਕਿ ਇਹ ਵੱਧ ਰਹੀਆਂ ਚੋਰੀਆਂ ਵੱਧ ਰਿਹਾ ਡਾਕੇ ਵੱਧ ਰਹੀਆਂ ਕ੍ਰਾਈਮ ਜਿਹੜਾ ਹੈ ਡੇ ਬਾਏ ਡੇ ਇਹਨੂੰ ਰੋਕਣ ਦੇ ਵਿੱਚ
जिम्मेवारी कहती है कानून में सोध जी है ये लियानी है तो यह सेंटर ने लियानी है फैडरल ने लियानी है पर क्यों नहीं लिया रहे कारण की है यहाँ की वोट बैंक है सो क्योंकि उल्टा ये साढ़े देश भारत से एलीगेशन लाई जाते हैं ये आ करते हैं वो करते हैं जे करते हैं पर हल तक इस कोरे कागज के उपर कोई भी ऐसा एविडेंस नहीं लिखाया गया किसी अखबार के भारत सरकार ने आ किया आ एविडेंस है सो वेयर इज दैट पेपर जे थोड़े कोई ऐसा न्यूज़पेपर है जिस आया आर्टिकल शायद मैं इंडिया वैसे नहीं पढ़ सकिया खबर जाचना ताकि मैं इजाद द्वारा सको तो लोगों दस सका नहीं जी ये एक सच सेगा पर हाल तक ट्रूडो साहब के जो लाए गए एलीगेशन आ कि उन्हें प्रूफ कर दिते आ कि यह सच है सो जिहड़े काम मंत्री दे ने मुख्यमंत्री दे ने जां फिर मेयर दे ने इन्हां नूं ओह काम करने चाहिए आ ना कि इन्हां नूं काम करने चाहिए इनवैसटीगेटिंग दे काम जिहड़े इनवैसटीगेटर दे काम आ इनवैसटीगेट कीता प्रेस रिलीज करना उस डिपार्टमेंट दा काम है जिहड़ी पुलिस दा काम है पुलिस ने करना है एक चोर है चोर करदा चोरी करके भजदा आ इह प्राइम मिनिस्टर ने नहीं फड़ना तो फड़ के लिया के अंदर देना यह पुलिस की जॉब है पुलिस का काम यह नहीं है कि पुलिस अपनी मर्जी के कानून बना रातरा जी कानून बना दो बेल नहीं होनी चाहिए नो गवर्नमेंट जी पोलीटिकल लोग है उन्होंने काम जोड़ा उन्होंने करना चाहिए पुलिस काम जी अपना करती है पर पुलिस काम उतों तक ही कर सकती उन्होंने हथ बन्ने हुए ने कलम जी है उन्होंने रुक जाती है कि आह काम असं कर नहीं सकते सो मैं सल्यूट करता इतों की पुलिस अथॉरिटी कि कानून के मुताबिक काम करते हैं ये गलत है ना तुम मानते हो लिया तो इस कंट्री में चाहे थोड़ा एम पी हो फोन करके दिखा ले कि मैं एम पी हाँ तो मैं आ काम ना करो जी गट से करके दिखा दे कांट डू दैट क्योंकि लॉ है इतों का उन्होंने पता सिंध जेल जावगी तो जे ना ला हो झट अंदर करन थानू भी मैनू भी जिस तरह असं गल कहते निकम्मे नलायक है ये जो मर्जी करा सकते हैं पर कानून आगे दिंदा सो फ्रीडम ऑफ स्पीच है फ्रीडम ऑफ स्पीच के असं गल कर सकते हैं साडा ये देश है चाहे पोलीटिशियन ने साडा देश करके सानू दुख है सानू इस चीज़ का माण है कि प्राइम मिनिस्टर जिहड़े ने देश के क्यों इस गल वल ध्यान नहीं दे रहे देना चाहिए है देश के प्रधानमंत्री दूजे कंट्रे वाल ध्यान घट देन तो इतने वाल देखन उन्होंने इंडिया वाल ध्यान नहीं देना चाहिए वो इंडिया के प्राइम मिनिस्टर नहीं है इंडिया लोगों ने नहीं चुनिया हुआ उन्होंने उन्हें चुने इतों लोगों ने इतने लोग तो खुश नहीं गए इतने लोग दुखी ने जिन्हें जी तो सामने अज असी स्टूडियो विनय जी ने गलबात करें विनय जी मैं दो सीरीज़ के बाद अंत में वापस आ रहा थोड़ा किसी का कोई सवाल है मन के किमें लोग आए किन्ने जाने ये लोग सी बंदूक सी कोई नुकसान होया लेट ऑन की सू कॉल कर लो अस वापस आ रहे बासी शो देख रहे सारे परिवार नु जी एन वेलकम बसाखी सेल 8880900 बेडरूम सेट देख रहे हो एलईडी लाइटा दे नाल टच एलईडी लाइटा टोच हैगियां सो बेड ड्रेसर मेरा नाइट टेबल पूरा बेडरूम सेट बेड ड्रेसर मेरा नाइट टेबल 1500 दा क्यों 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 खरीदना 699 699 $699 ये सारा कुछ बसाखी सेल दे करके है ते फ्रेंड्स फर्नीचर मॉल आ जाओ आ डाइनिंग टेबल 6 चेयरा बसाखी सेल ते ये भी 900 दा क्यों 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 खरीदया फ्रेंड्स फर्नीचर मॉल बसाखी सेल 399 आ डाइनिंग टेबल नाल 6 चेयरा $399 एयरपॉड फ्री आ जाओ वाहेगुरु जी का खालसा वाहेगुरु जी की फतेह हर साल वांग इस वरे भी ओंटेरियो सिख एंड गुरुद्वारा कौंसल वल्लों खालसे दा साजना दिवस डाउनटाउन टोरंटो विखे होवेगा जो सवेरे 9 बजे CNE दे प्रोग्राम तो शुरू होके 1 बजे नगर कीर्तन सिटी हाल नु रवाना होवेगा समुची साध संगत नु हुम हुमा के इस नगर कीर्तन विच शामिल होने दी निम्रता सहित बेनती कीती जांदी है ਇਸ ਸਾਲ ਨਗਰ ਕੀਰਤਨ 28 ਅਪ੍ਰੈਲ ਨੂੰ ਡਾਊਨਟਾਊਨ ਟੋਰਾਂਟੋ ਵਿੱਚ ਸਜਾਏ ਜਾਣਗੇ ਕਿਸੇ ਵੀ ਜਾਣਕਾਰੀ ਵਾਸਤੇ ਤੁਸੀਂ ਆਪਣੇ ਲਾਗਲੇ ਗੁਰਦੁਆਰਾ ਸਾਹਿਬ ਦੇ ਨਾਲ ਸੰਪਰਕ ਕਰ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਲ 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 ਬੈਟ ਬਾਥ ਐਂਡ ਡਿਕੋਰ ਵਿਖੇ ਲੱਗ ਰਹੀ ਹੈ ਪ੍ਰੀ ਵਿੰਟਰ ਸੇਲ ਹੁਣ ਤੁਹਾਨੂੰ ਮਹਿੰਗਾਈ ਤੇ ਇਸ ਦੌਰ ਦੇ ਵਿੱਚ ਫਾਲਤੂ ਪੈਸੇ ਲਗਾਉਣ ਦੀ ਲੋੜ ਨਹੀਂ ਕਿਉਂਕਿ ਬੈਟ ਬਾਥ ਐਂਡ ਡਿਕੋਰ ਵਿਖੇ ਤੁਹਾਨੂੰ ਮਿਲ ਰਹੀ ਹੈ ਇੰਡੀਅਨ ਰਜਾਈ ਤੇ 4 ਤੋਂ 5 ਕਿਲੋ ਵਾਲੀ ਬਲੈਂਕਟ ਬਹੁਤ ਹੀ ਵਾਜਿਬ ਕੀਮਤਾਂ ਤੇ
यही नहीं, दो ब्लैंकेट या फिर दो इंडियन रजाई लैंड ते तीजी बिल्कुल फ्री, यानी के बाय टू गेट वन फ्री। इस तो इलावा किचन दी क्रॉकरी तो लेके वॉशरूम आइटम्स से डेकर आइटम्स सब कुछ मिलेगा एक ही छत हेठ। सो आज ही विजिट करो बेड बाथ एंड डेकोर विखे 6472074644। जय बाबे दी, बाबा जी, माता जी, पूजनीय ब्रह्मलीन पीपी सत्या देवी जी दे आशीर्वाद सदका दासा दे दास, फकीरां दे फकीर, रंगड़ पातशाह जी दी रहनुमाई हेठ बाबा जी दी विशाल तारनहारी चौकी हर एतवार सवेरे ठीक 11 बजे 210 इस्लिंगटन एवेन्यू वाले मंदिर विखे हुंदी है जादू टूना धागे तबीत पखंडा तो रहित बाबा जी दी चौकी विच आके महाराज जी दे यश गाइए आते साडे कर्मा विच जो नहीं भी है ओ भी पाइए। कनाडा विच वसदे भारतीयां दे लई सेवावां लैके हाजिर होया इंडियन वीजा हाउस। तुहानू थां थां खज्जल होण दी बिल्कुल भी लोड़ नहीं। वीजा सर्विसेज, पासपोर्ट सर्विसेज, ओसीआई कार्ड, इस तों इलावा तुहानू इंडियन वीजा हाउस ते होर सेवावां जिवें कि बर्थ सर्टिफिकेट, मैरिज सर्टिफिकेशन, अटेस्टेशन, रिफ्यूजी बोर्ड लैटर, एफिडेविट, पासपोर्ट फोटोग्राफ तों इलावा होर भी बहुत सारीआं सर्विसेज दिंदा है इंडियन वीजा हाउस। इन्हां सारीआं सर्विसेज दे लई डायल करो इंडियन वीजा हाउस, रवदीप कौर 6477408824 647408824 या फिर तुसी जा सकदे हो 16 कनाटा रोड ब्रैमटन। कटारिया टूर्स एंड ट्रैवल हुन अपने सफर नु बनाओ होर भी आसान कटारिया टूर्स एंड ट्रैवल दे नाल। दुनिया दे किसी भी देश विच ट्रैवल करन दे लई हवाई सफर दे प्रबंधन दे नाल पीआर कार्ड, कैनेडियन सिटीजन ओसीआई लई अप्लाई करन दे नाल विजिटर वीजा, टूरिस्ट वीजा अते सुपर वीजा दी इंश्योरेंस करवाना चाहुंदे हो तां इन्हां सारीआं सर्विसेज नु पाओ सिर्फ इक ही छत हेठ। अज ही कांटेक्ट करो कटारिया टूर्स एंड ट्रैवल दे फोन 9056781200, address 2883 Derry Road East, Mississauga, ate unit 12 4550 Ebenezer Road, Brampton. Kataria Tours and Travel hun aap ਅਪ੍ਰੈਲ ਮਹੀਨੇ 5 ਤਰੀਕ ਤਾਂ ਇਸ ਵੇਲੇ ਟੈਂਪਰੇਚਰ ਬਾਰ ਸਮਾਂ 12 ਵਜੇ 28 ਮਿੰਟ ਦੇ 5 ਸੈਕਿੰਡ ਤਾਪਮਾਨ 6 ਡਿਗਰੀ ਅਤੇ ਸ਼ਾਮ ਨੂੰ ਘੱਟ ਕੇ 0 ਡਿਗਰੀ ਦੇ ਆਸ ਪਾਸ ਹੋਵੇਗਾ ਤਾਂ ਆਕਾਸ਼ ਦੀ ਹਲਕੀ ਹਲਕੀ ਬੱਦਲਬਾਈ ਛਾਈ ਹੋਈ ਹੈ ਔਰ ਇਹ ਵੀਕਐਂਡ ਤੁਹਾਡੀ ਠੰਡੀ ਹੈ। ਕੱਲ੍ਹ ਨੂੰ ਸ਼ਨੀਵਾਰ ਹੈ, ਕੱਲ੍ਹ ਨੂੰ ਰੌਲੀ ਪੌਲੀ ਕਾਓ ਅਤੇ ਸੀਓ ਕਾਲਾ ਸਾਹਮਣਗੇ ਤੁਹਾਨੂੰ ਅਸੀਂ ਠੰਡੀ ਆਈਸਕ੍ਰੀਮ ਖਵਾਵਾਂਗੇ ਤਾਂ ਆਈਸਕ੍ਰੀਮ ਦੇ ਵਿੱਚ ਕਈ ਕਿਸਮ ਦੇ ਫਲੇਵਰ ਨੇ ਅਤੇ ਇਹ ਆਈਸਕ੍ਰੀਮ ਦੇ ਨਾਲ ਨਾਲ ਤੁਹਾਡੇ ਜਨਮਦਿਨ ਤੇ ਤੁਹਾਡੀ ਯੂਨੀਵਰਸਿਟੀ ਤੇ ਕੇਕ ਵੀ ਤਿਆਰ ਕਰਨ ਤੇ 2 ਵਜੇ ਤੱਕ ਇਹ ਆਈਸਕ੍ਰੀਮ ਦੇ ਇਹਨਾਂ ਦੇ ਜਿਹੜੇ ਸਟੋਰ ਖੋਲਦੇ ਨੇ। ਸੋ ਤੁਸੀਂ ਜੇ ਘੁੰਮਦੇ ਫਿਰਦੇ ਹੋ ਕਿਹੜੇ ਕਿਹੜੇ ਏਰੀਏ ਨੇ ਜਿੱਥੇ ਕਿ ਆਈਸਕ੍ਰੀਮ ਤੁਸੀਂ ਦਿੰਦੇ ਹੋ, ਰੌਲੀ ਪੌਲੀ ਕਾਓ ਨਾਮ ਦੀ ਆਈਸਕ੍ਰੀਮ ਕਾਓ। ਤੁਸੀਂ ਕਰਜ਼ਾ ਮਾਫ ਕਰਾਉਣਾ ਤਾਂ ਕੈਨੇਡਾ ਚੋਂ ਅਮੈਰੀਕਾ ਚੋਂ ਤਾਂ ਤੁਹਾਡਾ ਜਾਣਿਆ ਪਛਾਣਿਆ ਨਾਮ ਲੰਬੇ ਸਮੇਂ ਤੋਂ ਨਰਮਨ ਮਾਂਝੀ ਦਾ ਹੈ। ਨਰਮਨ ਮਾਂਝੀ ਕਹਿੰਦੇ ਨੇ ਕਰਜ਼ਾ ਮਾਫ ਕਰਾਉਣ ਦੇ ਵਾਸਤੇ ਅਸੀਂ ਹਾਜ਼ਰ ਹਾਂ ਔਰ ਫੀਸ ਅਸੀਂ ਬਾਅਦ ਵਿੱਚ ਚਾਰਜ ਕਰਦੇ ਹਾਂ। ਨੰਬਰ 888-888-9914 'ਤੇ ਫੋਨ ਕਰ ਸਕਦੇ ਹੋ। ਪ੍ਰੋਗਰਾਮ ਵਿੱਚ ਇਸ ਆਖਰੀ ਸੈਗਮੈਂਟ ਹੈ ਵਿਨੇ ਸੈਨੀ ਜੀ, ਜਿਹਨਾਂ ਦੀ ਉਮਰ 40 ਸਾਲ, ਦੋ ਬੱਚਿਆਂ ਦੇ ਬਾਪ ਨੇ, ਇੱਕ ਬੱਚੇ ਗੁੱਡੀ ਦੀ ਧੀ ਰਾਣੀ ਦੀ ਉਮਰ 16 ਮਹੀਨੇ ਦੇ ਆਸ ਪਾਸ ਹੈ, ਦੂਜੇ ਬੱਚੇ ਦੀ 5 ਮਹੀਨੇ ਦੀ ਹੈ। 3:26 'ਤੇ ਘਰ ਦੇ ਵਿੱਚ ਪ੍ਰਵੇਸ਼ ਹੋ ਜਾਣਾ ਉਹਨਾਂ ਲੋਕਾਂ ਦਾ, ਲੁਟੇਰਿਆਂ ਦਾ, ਜਿਹਨਾਂ ਨੇ ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰਨਾ ਸੀ। ਵੀ ਸ਼ੁੱਡ ਥੈਂਕਸ ਗੋਡ ਕਿ ਇਹ ਹੋਸ਼ ਵਿੱਚ ਰਹੇ, ਜੋਸ਼ ਵਿੱਚ ਨਹੀਂ ਰਹੇ, ਇਹ ਕੂਲ ਰਹੇ। ਇਹ ਇਹਨਾਂ ਨੇ ਟੈਂਪਰੇਚਰ ਦੇਖਿਆ ਜਾਵੇ ਕਿ ਅਕਸਰ ਕਈ ਵਾਰੀ ਉਸ ਦੀ ਲਪੇਟ ਵਿੱਚ ਵਿਅਕਤੀ ਆਣ ਕੇ ਹੱਲਾ ਕਰਨ ਲਈ ਕੋਸ਼ਿਸ਼ ਕਰਦਾ ਤਾਂ ਇਹ ਤਾਂ ਲੋਕ ਹੋਸ਼ ਵਿੱਚ ਨਹੀਂ ਹੁੰਦੇ, ਇਹ ਜੋਸ਼ ਵਿੱਚ ਹੁੰਦੇ ਨੇ। ਹਾਂਜੀ, ਇਹ ਧੱਕਾ ਮੁੱਕੀ ਵੀ ਹੋ ਸਕਦਾ ਸੀ, ਨੁਕਸਾਨ ਵੀ ਹੋ ਸਕਦਾ ਸੀ। ਹੁਣ 2-3 ਸਵਾਲ ਨੇ, ਸਟ੍ਰੈਸ ਵਿੱਚ ਆਉਣਾ ਕੁਦਰਤੀ ਗੱਲ ਹੈ ਔਰ ਬਰਦ ਨਾਲੋਂ ਜਿਹੜੀ ਲੇਡੀ ਹੈ ਉਹ ਬਹੁਤ ਜਲਦੀ ਸਟ੍ਰੈਸ ਵਿੱਚ ਆਉਂਦੀ ਹੈ ਔਰ ਘਬਰਾਹਟ ਵਿੱਚ ਵੀ ਆਉਂਦੀ ਹੈ ਅਤੇ ਟੈਂਪਰ ਵੀ ਬਹੁਤ ਜਲਦੀ ਲੇਡੀ ਆਦਮੀ ਨਾਲੋਂ ਛੇਤੀ ਜਿਹੜਾ ਹੈ ਉਹ ਕੈਚ ਕਰਦੀ ਹੈ। ਥੈਂਕਸ ਗੋਡ ਕਿ ਤੁਸੀਂ ਸੇਫ ਰਹੇ ਹੋ। ਥੈਂਕ ਯੂ। ਨੰਬਰ 2, ਡੈਮੇਜ ਕਿੰਨਾ ਕੁ ਤੁਹਾਡਾ ਹੋਇਆ? ਡੈਮੇਜ ਵਾਧੂ ਹੀ ਹੋਇਆ, ਦਰਵਾਜ਼ਾ ਅਗਲਾ ਤੇ ਕੰਪਲੀਟਲੀ ਗੋਨ ਆ। ਜਦੋਂ ਦਰਵਾਜ਼ਾ ਗਿਲਿਆ ਥੱਲੇ ਟਾਈਲਾਂ ਦੇ, ਬੈਕ ਸਾਈਡ ਦਾ ਨਹੀਂ ਨਹੀਂ, ਫਰੰਟ ਡੋਰ, ਫਰੰਟ ਡੋਰ ਡੈਮੇਜ ਕਰ ਗਿਆ। ਡੈਮੇਜ ਕਰ ਗਏ ਟਾਈਲਾਂ ਨੇ, ਤੋੜਿਆ ਉਹਨਾਂ ਨੇ ਦਰਵਾਜ਼ਾ ਫਿਰ। ਉਹ ਇੱਕ ਜਿੱਦਾਂ ਮੈਂ ਤੁਹਾਨੂੰ ਦੱਸਿਆ, ਕੱਚ ਇੱਟ ਮਾਰੀ ਤੇ ਲੱਤਾਂ ਮਾਰ ਕੇ, ਤੁਹਾਨੂੰ ਪਤਾ ਇੱਥੇ ਦੇ ਤੁਹਾਡੇ ਅਲਾਰਮ ਲੱਗਾ ਹੋਇਆ ਸੀ, ਅਲਾਰਮ ਰੋਜਰਸ ਦਾ ਸੀਗਾ, ਪਿਛਲੇ 14 ਸਾਲਾਂ ਤੋਂ $39 ਦੇ ਰਿਹਾ, ਜਦੋਂ ਚੱਲਣਾ ਸੀਗਾ ਚੱਲਿਆ ਹੀ ਨਹੀਂ, ਚੱਲਿਆ ਨਹੀਂ ਗਿਆ। ਨੋ, ਯੂ ਸ਼ੁਡ ਕਲੇਮ ਦੈਟ। ਆਈ ਕਾਲਡ ਰੋਜਰਸ,
मैं उन्होंने कहा कि अलार्म डिंगो उन्होंने टैक ही भेजे कहते वी आर सॉरी और जोड़े अंदर कैमरे से मेरे बाहर कैमरे लगे हुए हैं रॉजर्स ने मैं कैमरे दते तो मैं क्या कि चल बाहर की लगाने अंदर ही रख दो जोड़े बंदा टैक्नीशियन ने कैमरे लगाए उन्हें लाइव स्ट्रीम करता उन्हें रिकॉर्डिंग नहीं की सो बेसिकली आई हैड कैमराज फ्रॉम रॉजर्स दे वर नॉट रिकॉर्डिंग दे वर जस्ट लाइव स्ट्रीम घटनाक्रम तो बहुत कुछ लर्न किया बिल्कुल मैं जो कह रहा कि जो मेरे नाल होया किसी दे नाल ना होवे बासी साहब न्याणे सारिया के है सो इट्स बच्चों के जरा असर पैंदा आ जरा ट्रामा बच्चा दे मेरे बच्चे की उम्र 5 साल आ दिस इज़ द जी उन्होंने फाउंडेशन बनती है हूँ मेरे दिमाग च आई घूमी जाता आ इंपैक्ट बच्चे दे किन्ना होएगा कभी कभी बंदे भुल जाते दरवाजा अपना अगला लॉक करना बड़े खड़ाका होंगे डर जाते होने वो बिल्कुल हूँ तो छोटा जहा टीक होंगी है छोटी जी आवाज़ भी बजती है तो माई वाइफ She's already awake anyways. ਅਸੀਂ ਵੀ ਡਰ ਜਾਂਦੇ ਆ ਕੁਦਰਤੀ ਗੱਲ ਹੈ ਕਿਰਨ ਤੇ ਤੁਹਾਡਾ ਐਡਾ ਨੁਕਸਾਨ ਹੋਇਆ ਤੁਸੀਂ ਪਹਿਲਾਂ ਵੀ ਕਦੇ ਕਲੇਮ ਕੀਤਾ ਇੰਸ਼ੋਰੈਂਸ ਕੰਪਨੀ ਨੂੰ ਕਦੀ ਇੰਸ਼ੋਰੈਂਸ ਕਲੇਮ ਨਹੀਂ ਕੀਤਾ ਵਧੀਆ ਚੀਜ਼ ਤੁਸੀਂ ਇੰਸ਼ੋਰੈਂਸ ਦੀ ਗੱਲ ਕੀਤੀ ਅਬਿਨ ਜਿਹੜੀ ਵੀ ਕੰਪਨੀ ਦੇ ਨਾਲ ਜਦੋਂ ਦੇ ਘਰ ਆਏ ਆ ਉਹਨਾਂ ਦੇ ਨਾਲ ਇੰਸ਼ੋਰੈਂਸ ਸੇਮ ਕੰਪਨੀ ਦੇ ਨਾਲ ਆ ਮੰਥਲੀ ਸਾਡਾ ਉਹਨਾਂ ਨੂੰ ਪ੍ਰੀਮੀਅਮ ਜਾਂਦਾ ਆ ਓਵਰ ਅ ਪੀਰੀਅਡ ਆਫ ਟਾਈਮ ਯੂ ਨੋ ਪ੍ਰੀਮੀਅਮ ਘਟਣਾ ਚਾਹੀਦਾ ਪਰ ਸਾਡਾ ਵਧੀ ਜਾਂਦਾ ਕਹਿੰਦੇ ਕਿ ਬਿਕੋਜ਼ ਦ ਪਲੇਸ ਯੂ ਲਿਵ ਇਨ ਬ੍ਰੈਂਪਟਨ ਤੇ ਹੁਣ ਕਹਿੰਦੇ ਜੇ ਤੂੰ ਕਲੇਮ ਪਾਏਗਾ ਤੇ ਤੇਰਾ 15% ਆਈ ਥਿੰਕ ਆਈ ਹੈਵ ਸਮਥਿੰਗ ਕਾਲਡ ਕਲੇਮਸ ਫਰੀ ਡਿਡਕਟ ਡਿਸਕਾਊਂਟ ਤੇ ਕਹਿੰਦਾ ਜੇ ਤੂੰ ਕਲੇਮ ਪਾਏਗਾ ਯੂ ਕੈਨ ਪੁੱਟ ਅ ਕਲੇਮ ਕਹਿੰਦਾ ਪਰ ਤੁਹਾਡਾ 15% ਦਾ ਡਿਸਕਾਊਂਟ ਚੱਲ ਜਾਣਾ ਤੋ ਮੇਰਾ ਆਹ ਵੀ ਕੁਐਸਚਨ ਹੈ ਕਿ ਕਿਸੇ ਹੋਰ ਦੇ ਕਰਕੇ ਵਾਈ ਸ਼ੁੱਡ ਆਈ ਸਫਰ ਆਈ ਹੈਵ ਇੰਸ਼ੋਰੈਂਸ ਆਮ ਪੇਇੰਗ ਮੰਥਲੀ ਇੰਸ਼ੋਰੈਂਸ ਦਾ ਆਹ ਕੰਮ ਹੁੰਦਾ ਜਿਹੜਾ ਬੰਦਾ ਜਿਹੜੀ ਪੋਜੀਸ਼ਨ 'ਚ ਪਹਿਲਾਂ ਹੁੰਦਾ ਕ੍ਰਾਈਮ ਤੋਂ ਪਹਿਲਾਂ ਇੰਸ਼ੋਰੈਂਸ ਪੁੱਟਸ ਯੂ ਬੈਕ ਇਨ ਟੂ ਦੈਟ ਬਟ ਸਾਡਾ ਇੰਸ਼ੋਰੈਂਸ ਆਹ ਡਰ ਰਿਹਾ ਕਿ ਜੇ ਇਫ ਆਈ ਪੁੱਟ ਮਾਈ ਕਲੇਮ ਇਨ ਮਾਈ ਪ੍ਰੀਮੀਅਮਸ ਆਰ ਗੋਇੰਗ ਟੂ ਗੋ ਅਪ ਇਨਕਰੀਸ ਹੋ ਜਾਣਾ ਤੁਹਾਡਾ ਬਿਲਕੁਲ ਹੁਣ ਨਾਓ ਇਟਸ ਜਸਟ ਇਨਕਰੀਸ ਹੋ ਜਾਣਾ ਹਾਂਜੀ ਦੇਖ ਤੁਹਾਡਾ ਕਸੂਰ ਵੀ ਹੈ ਨਹੀਂਗਾ ਬਿਲਕੁਲ ਇਹ ਵੀ ਇੱਕ ਬਸ ਸਿਸਟਮ ਜਿਹੜਾ ਆ ਮੈਂ ਕਹਿ ਸਕਦਾ ਕਿ ਨਾਸਟੀ ਆ ਬਟ ਦੈਟਸ ਸਾਡਾ ਜਿਹੜਾ ਇੰਸ਼ੋਰੈਂਸ ਪ੍ਰੋਬਲਮ ਸਾਰਿਆਂ ਦੀ ਕੈਨੇਡਾ 'ਚ ਹੈਗੀ ਆ ਤੇ ਅਸੀਂ ਆਹ ਸਾਰਿਆਂ ਨੂੰ ਕਹੀ ਜਾਂਦੇ ਬਟ ਨਥਿੰਗ ਇਜ਼ ਬੀਇੰਗ ਡਨ ਅਬਾਊਟ ਦੈਟ ਈਦਰ ਸਿਕਿਉਰਿਟੀ ਬਾਰੇ ਗੱਲ ਕੀਤੀ ਨਹੀਂ ਤਾਂ ਨਾਰਮਲੀ ਗੁਆਂਢ ਇੱਦਾਂ ਹੁੰਦਾ ਇੱਕ ਬੰਦਾ ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਦਾ ਪਰ ਸਾਡਾ ਤੇ ਪਰਿਵਾਰ ਵਰਗਾ ਲੱਕੀ ਹੈ ਤੁਸੀਂ ਬਹੁਤ ਜ਼ਿਆਦਾ ਬਾਬੇ ਦੀ ਕਿਰਪਾ ਆਈ ਸੀ ਸੋ ਦਿਸ ਇਜ਼ ਵੈਰੀ ਸੈਡ ਐਂਡ ਬੈਡ ਪਾਰਟ ਤੁਸੀਂ ਵੀ ਹਾਂਜੀ ਸਵਾਰੀ ਸਵਾਨ ਦੀ ਜ਼ਿੰਮੇਵਾਰ ਖੁਦ ਹੈ ਮੈਨੂੰ ਤਾਂ ਕਈ ਵਾਰੀ ਇਸ ਤਰ੍ਹਾਂ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਬਾਹਰ ਜਾਂਦੇ ਹੋ ਕਿ ਤੁਹਾਡੇ ਆਉਂਦੇ ਨੂੰ ਤੁਹਾਡਾ ਘਰ ਵੀ ਉੱਥੇ ਰਹਿੰਦਾ ਜਾ ਕੇ ਘਰ ਦੀ ਇੱਟਾਂ ਵੀ ਲਾ ਕੇ ਲਿਜਾ ਸਕਦੇ ਨੇ ਇਹੋ ਜਿਹੇ ਲੋਕ ਨੇ ਇੱਥੇ ਆ ਗਏ ਇਹ ਕਿੱਥੋਂ ਆਏ ਨੇ ਆਈ ਡੋਂਟ ਨੋ ਕਿੱਥੋਂ ਜਹਾਲਤ ਲੈ ਕੇ ਆਏ ਨੇ ਔਰ ਲੋਕ ਸ਼ਾਪਿੰਗ ਕਰਦੇ ਵੀ ਡਰਦੇ ਨੇ ਲੋਕ ਜਿਹੜੇ ਦੁਕਾਨਦਾਰ ਆ ਉਹ ਵੀ ਡਰਦੇ ਨੇ ਜਿਹੜੇ ਲੋਕ ਖਰੀਦਦਾਰੀ ਕਰਨ ਜਾਂਦੇ ਆ ਉਹ ਵੀ ਡਰਦੇ ਨੇ ਪਤਾ ਨਹੀਂ ਕਿਹੜੇ ਵੇਲੇ ਕੀ ਕੁਛ ਹੋ ਜਾਣਾ ਸੋ ਇਹ ਸੇਫਟੀ ਨਾਲ ਚੀਜ਼ ਜਿਹੜੀ ਹੈ ਉਹ ਅਡਾਰੀ ਮਾਰ ਕੇ ਆਕਾਸ਼ 'ਤੇ ਜਾ ਚੁੱਕੀ ਹੈ ਆਓ ਆਪਾਂ ਪ੍ਰਣ ਕਰੀਏ ਜਦੋਂ ਵੀ ਇਲੈਕਸ਼ਨ ਆਉਂਦੀ ਹੈ ਇਲੈਕਸ਼ਨ ਤੋਂ ਪਹਿਲਾਂ ਹੀ ਇਹਨਾਂ ਲੋਕਾਂ ਨੂੰ ਅਸੀਂ ਇਹ ਦੱਸੀਏ ਕਿ ਵੋਟ ਦੇ ਤੁਸੀਂ ਹੱਕਦਾਰ ਹੋ ਜਾਂ ਨਹੀਂ ਸਾਫ਼ ਸਪੱਸ਼ਟ ਇਹਨੂੰ ਦੱਸੋ ਕਿ ਤੁਸੀਂ ਵੋਟ ਦੇ ਹੱਕਦਾਰ ਹੋ ਤਾਂ ਵੋਟ ਇਹਨੂੰ ਦਿਓ ਜੇ ਨਹੀਂ ਤਾਂ ਇਹਨਾਂ ਨੂੰ ਵੋਟ ਬਿਲਕੁਲ ਨਾ ਦਿਓ ਇਹ ਫੈਸਲਾ ਤੁਸੀਂ ਕਰਨਾ ਇਸ ਦੇਸ਼ ਨੂੰ ਚੰਗਾ ਵਧੀਆ ਬਣਾਉਣਾ ਸੇਫਟੀ ਪੱਖੋਂ ਹੈਲਥ ਇਸ਼ੂ ਪੱਖੋਂ ਔਰ ਵੱਖ ਵੱਖ ਪ੍ਰਕੋਸ਼ਨ ਜਿਲੇਗੀ ਤਾਂ ਜ਼ਿੰਮੇਵਾਰ ਜਿਹੜੇ ਪੋਲੀਟੀਸ਼ੀਅਨ ਹੁੰਦੇ ਨੇ ਪਰ ਪੋਲੀਟੀਸ਼ੀਅਨ ਅੱਜ ਕੱਲ੍ਹ ਦੇ ਤੁਸੀਂ ਜਾਣਦੇ ਹੋ ਕਿ ਆਪਣਾ ਧਿਆਨ ਦਿੰਦੇ ਨੇ ਆਪਣੀਆਂ ਸੁਰੱਖਿਆ ਬਿੰਦੀਆਂ ਲਾਉਣ ਦੇ ਵਿੱਚ ਜਾਂ ਫਿਰ ਟਰੈਵਲ ਕਰਨ ਦੇ ਵਿੱਚ ਔਰ ਇਹਨਾਂ ਦਾ ਧਿਆਨ ਹੈ ਹੋਰ ਕੋਈ ਧਿਆਨ ਨਹੀਂ ਗਾ ਪਰ ਕੁਛ ਪੋਲੀਟੀਸ਼ੀਅਨ ਜਿਹੜੇ ਬੜੇ ਰਿਸਪੈਕਟਡ ਨੇ ਜਿਹੜੇ ਕਿ ਧਿਆਨ ਦਿੰਦੇ ਨੇ ਉਹ ਕਹਿੰਦੇ ਕਿ ਅਸੀਂ ਜੇ ਸਾਨੂੰ ਜਿਤਾਇਆ ਤਾਂ ਲੋਕ ਸਾਨੂੰ ਹਰਾ ਵੀ ਸਕਦੇ ਆ ਮੈਂ ਕਹਿ ਸਕਦਾ ਕਿ ਅਮਰਿੰਦਰ ਸਿੱਧੂ ਬੜੀ ਐਕਟਿਵ ਅਗਰੈਸਿਵ ਲੋਕਾਂ ਦੁੱਖ ਸੁਣਦਾ ਪੈਟਰਿਕ ਬਰਾਊਨ ਦੁੱਖ ਸੁੱਖ ਦੇ ਵਿੱਚ ਕਾਲ ਕਰਦੇ ਨੇ ਹਰਦੀਪ ਗਰਵਲ ਕਰਦੇ ਨੇ ਸਾਡੇ ਇੱਥੇ ਸੰਧ ਸਾਹਿਬ ਨੇ ਐਮ ਪੀ ਪੀ ਆਈ ਥਿੰਕ ਪਾਰਲੀਮੈਂਟ ਸੈਕਟਰੀ ਨੇ ਕੁਛ ਹੋਰ ਵੀ ਨੇ ਔਰ ਜਿਸ ਤਰ੍ਹਾਂ ਮੈਨੂੰ ਕੁਲਵਿੰਦਰ ਸਿੰਘ ਧਾਲੀਵਾਲ ਨੇ ਕੁਛ ਹੋਰ ਐਮ ਪੀ ਵੀ ਨੇ ਅਤੇ ਕਈ ਐਮ ਪੀ ਇਹਨਾਂ ਵਿੱਚ ਨਿਕੰਮੇ ਵੀ ਨੇ ਚੰਗੇ ਵੀ ਨੇ ਨਿਕੰਮੇ ਵੀ ਨੇ ਹਰ ਖੇਤਰ ਵਿੱਚ ਹੁੰਦੇ ਆ ਪਰ ਇਹਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਵੀ ਚੰਗੇ ਬਣੋ ਲੋਕਾਂ ਨੂੰ ਦੁੱਖ ਸੁੱਖ ਸੁਣੋ ਪ੍ਰੋਬਲਮ ਜਿਹੜੀਆਂ ਨੇ ਸਮਾਜ ਦੀਆਂ ਹੱਲ ਕਰੋ
ना कि सिर्फ एक टैग वरतों में लियाओ कि मैं एम पी हाँ। सो एम पी एम पी पी ये थोड़े चर का समा हों जो इन चंगा वरतों में लियाओगे दुख सुख सुनोगे लोग थानू याद करे। गवाक सिंह वल्ली साहब न डॉक्टर रूबी डालन लोग क्यों याद करते हैं वो हाले भी हारे हारे भी काम इन्हों तो बद कर जाते हैं। मैंने पता इस चीज़ का मैं गवाह हाँ तुम भी गवाह हो। लोगों ने घर बढ़ जाते वल्ली साहब जिस घर तुम जानते हो कि कोई ऐसा माड़ा समा हों पाते किड़े मैंबर ने आना अंतिम रस्मत की रोज जाते अजक जी वो साढ़े तो एम पी बिजी है जी तो सू गल दसो और के एस सी सैकटरी ने जोड़े कि बहुत रूड ने वो समझ जिम्मे असी मिनिस्टर लगे हुए हैं। मैं देखिए इन्होंने लोगों कहने कुछ ने करते कुछ ने। सो एक मेजरमेंट होना चाहिए जो नॉमीनेशन होंगी है हम नॉमीनेशन में तुम्हें ख्याल रखना चंगे लोगों अगर लेके आना बड़ी मेहरबानी। आई एम वेरी सैड थैंक्स गॉड कि तुम सेफ रहे हो सेफ रखिया। चलो छोटी मोटी चीज़ें नुकसान होना वक्री गल है पर थोड़े बच्चों ने सेफ रहना हौली हौली जोड़ा मैंटली स्ट्रैस आ वो दूर हो जाएगा। ट्राई टू वी कीप वे दोबारा चीज बच्चे ना रिमाइंड कराओ। हाँ जी हाँ जी। सो यू वांट टू से एनीथिंग एल्स सर? नो आई अप्रीशिएट तुहाडा टाइम साडी गल्लां सुनन नू। मेरा कुछ किसी नू पिन पॉइंट नहीं करना जिहड़े मैं तीन सवाल तुहानू किहा मैं उहदे भी आजे भी जवाब मंगदा आ। जे साडे कोई भी चुने हुए लीडर हैगे ने दे हैव एन आंसर फॉर अस प्लीज टेल अस क्योंकि सानू चैन दी नींद सोनी आ। I don't care ki kinne helicopter aa gaya. Safety, yeah. I want my safety. I want my family safety. I want the safety of my neighborhood. And that's all I'm requesting right now. Thank you so much. Thank you, Basi. I hope ke onra samathar le khushi wale ho. All the best. Thank you. Thank you.